हाँ जी दोस्तों, तुहानू सारयां नू प्यार भरी सत श्री अकाल, आदाब, नमस्ते, गुड इवनिंग, सलाम। मैं प्रोफेसर लखवीर सिंह तुहानू सारयां नू दशमेश खालसा कॉलेज मुबारदेआं दे विच तुहानू सारयां नू जी आया आखदा। तुहाडा सारयां दा स्वागत। फेसबुक के उत्ते, यूट्यूब के उत्ते लैक्चर अपने सहकर्मियों के नाल, अपने विद्यार्थियों के नाल साझा कर दें, ताकि बाकी दोस्त भी साढ़े नाल आ जाएं ते आज दे इस लैक्चर नूं असीं शुरू कर सकीए। सो दोस्तों नूं गुजारिश है कि साढ़े नाल जिहड़े दोस्त जुड़े हुए ने वध तों वध इस लैक्चर नूं अपने दोस्तों के नाल, अपने विद्यार्थियों के नाल, अपने सहकर्मियों के नाल साझा कर दें। दोस्तों दशमेश खालसा कॉलेज मुख सर वालों जी पिछले लंबे समय तो असी इस लैक्चर जिहड़ा कि असी विशेष लैक्चर एक प्लैन किया। अज असी पंजाब की बहुपक्षी शख्सियत डॉक्टर महेंद्र सिंह रंधावा जी के 112वें जन्मदिन को समर्पित जिहड़ा लैक्चर है वह कर जा रहे हैं। उन्होंने इस लैक्चर के बहाने असी याद कर जा रहे हैं दोस्तों, क्योंकि पंजाब ते उन्हें जोड़ने का भी मिसाल जा सकता। सानू ये भी बड़ी खुशी हो रही है कि डॉक्टर महेंद्र सिंह रंधावा ने अपनी जिंदगी दे कुछ जिंदगी का कुछ अरसा श्री मुक्तसर साहब विखे भी बताया। दोस्तों जिहड़ी साडी खालसा कॉलेज कौंसल है उहदियां जिहड़ियां तीन संस्थावां मुक्तसर साहब दे विच काम कर रही ने, उन्हां दे विचों एक जिहड़ी संस्था खालसा हाई स्कूल, जिस दे विद्यार्थी डॉक्टर महेंद्र सिंह रंधावा जी रहे ने। इतों उन्होंने अपनी 10वीं की जी प्रीख्या वो इतों पास की, 10वीं तक पढ़ाई उन्होंने इतों जी ग्रहण की है। तो इस संस्था के रहे ने, इस करके मुक्तसर कॉलेज कौंसल तीन संस्थाओं उन्होंने उत्ते माण है कि वो इतों पढ़ के एडे वे वे उच्चे अहद्या के उत्ते रहे, तो पंजाब इन्ना जो उन्होंने काम है जरा किया, एक अजीम शख्सियत तौर जाते हैं। दोस्तों ये भी दसद कि डॉक्टर महेंद्र सिंह रंधावा के 112वें जन्मदिन के उत्ते जो असं उन्होंने याद कर रहे हैं, तो उन्होंने उन्होंने बारे, उन्होंने जिंदगी बारे, उन्होंने जिंदगी के सफर बारे, उन्होंने पंजाब में दिते योगदान बारे साढ़े नाल जिहड़े साढ़े अज गैस्ट स्पीकर जुड़े हुए हैं सारे चीजा बारे जिंदगी के विभिन्न पल बारे सानू दसदे। ये भी खुशी हो रही है कि वह भी खालसा कॉलेज कौंसल की संस्था खालसा कॉलेज ऑफ एजुकेशन के ही विद्यार्थी रहे। सानू यह भी बड़ा माण है कि वह भी साढ़े नाल प्रिंसीपल सरवण सिंह जी हुए ने, जिहड़े कि कौंसल की संस्था खालसा कॉलेज ऑफ विद्यार्थी रहे ने। सो डॉक्टर महेंद्र सिंह रंधावा बारे साढ़े नाल गलबात करनगे, जिहड़ा टॉपिक असी रख्या पंजाब दा सुपन साज डॉक्टर महेंद्र सिंह रंधावा, इस विषय के उत्ते साढ़े नाल गलबात करनगे। डॉक्टर प्रिंसीपल सरवण सिंह जी साढ़े नाल ने, मैं साढ़े कॉलेज के सत्कारयोग प्रिंसीपल डॉक्टर गुरजिंदर सिंह बराड़ जी को बेनती करांगा कि वो साढ़े अज के गैसट स्पीकर साड़ी इस संस्था के प्रिंसीपल सरवण सिंह खालसा कॉलेज मुक्त कह डॉक्टर सर मेरी आवाज आ रही है तुम्हें? भाई टुट टुट के आ रही है थोड़ी आवाज, नहीं आ रही जे तो अही थोड़ी जिम्मे आ रही है, फिर जे ऐ मेरी गई तो सुननी नहीं गई आवाज, थोड़ी टुट टुट के आ रही है, की बात है? कट कट के आवाज आ रही है थोड़ी सर, सही आ रही मेरी आ रही है सर आवाज तुम्हें? आवाज आवाज आ रही है, कट कट के आ रही है, कट कट के आ रही है आवाज थोड़ी, मतलब रावा नहीं है ये कोई बिच है कोई रिकॉर्ड आ रही है। अच्छा अच्छा जी, एक मिनट सर, मेरी आवाज जिस तरह मैं बोल रहा वो थानू बिल्कुल साफ आ रही है, क्लियर आ रही है, लगातार आ रही है, टुट टुट के आ रही है? बिल्कुल बिल्कुल सर जी, ठीक आ रही है। हाँ जी। अच्छा हाँ जी, ये लखवीर सिंह होर की आवाज मैं देख सुनी है, हूं दो मिनट टुट टुट के आई है,
ਇਹਨਾਂ ਦੀ ਜਿਹੜੀ ਤਸਵੀਰ ਵੀ ਧੁੰਦਲੀ ਆ ਰਹੀ ਆ। ਹਾਂਜੀ ਹਾਂ ਹਾਂਜੀ ਸਰ ਸਟੇਬਲ ਨੇ ਕੀ ਹੈਲੋ ਹਾਂਜੀ ਹੈਲੋ ਹੈਲੋ ਹਾਂ ਆ ਰਹੀ ਆਵਾਜ਼ ਆਵਾਜ਼ ਆ ਹਾਂਜੀ ਸਰ ਰਹੀ ਆ ਮੈਂ ਲਖਬੀਰ ਸਿੰਘ ਜੀ ਤੁਹਾਡੀ ਤੁਹਾਡੀ ਜਿਹੜੀ ਹੈਗੀ ਆ ਤਸਵੀਰ ਵੀ ਧੁੰਦਲੀ ਆ ਰਹੀ ਆ ਆਵਾਜ਼ ਤਾਂ ਤੁਹਾਡੀ ਸੁਣਾਈ ਦੇ ਜਾਂਦੀ ਆ ਪਰ ਕੁੱਟ ਨਹੀਂ ਆਉਂਦੀ ਹੈ। ਮੇਰਾ ਖਿਆਲ ਹੈ ਕਿ ਤੁਹਾਡੀ ਇੱਕ ਤਾਂ ਜਿਹੜੀ ਤਸਵੀਰ ਵੀ ਆ ਉਹ ਵੀ ਕਲੀਅਰ ਨਹੀਂ ਹੈਗੀ ਔਰ ਸਾਡੇ ਦੋਨਾਂ ਦੀ ਤਸਵੀਰ ਕਲੀਅਰ ਦਿਸਦੀ ਹੈ ਮੈਨੂੰ ਇੱਥੇ। हेलो अरे आवाज हेलो आवाज थोड़ी हेलो सुन गई है हूँ बोलो हेलो हाँ जी आवाज आ रही है मेरी भी। हाँ जी हाँ जी सर मैं गुजारिश करांगा साडे साडे कॉलेज दे सरकारी डॉक्टर गुरजिंदर ਸਿੰਘ ਬਰਾੜ ਜੀ ਨੂੰ ਕਿ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਦਾ ਉਹ ਕਾਲਜ ਦੇ ਆਨਲਾਈਨ ਵਿਹੜੇ ਦੇ ਵਿੱਚ ਉਹਨਾਂ ਨੂੰ ਜੀ ਆਇਆਂ ਨੂੰ ਸਵਾਗਤ ਸ਼ਬਦ ਕਹਿਣ ਡਾਕਟਰ ਗੁਰਜਿੰਦਰ ਸਿੰਘ ਬਰਾੜ ਜੀ ਦਸ਼ਮੇਸ਼ ਖਾਲਸਾ ਕਾਲਜ ਸ੍ਰੀ ਮੁਕਤਸਰ ਸਾਹਿਬ ਦੇ ਆਨਲਾਈਨ ਵਿਹੜੇ ਵਿੱਚ ਜੁੜੇ ਪਿਆਰੇ ਸਰੋਤਿਓ ਅੱਜ ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਿਛਲੇ 4 ਸਾਢੇ 4 ਮਹੀਨਿਆਂ ਤੋਂ ਲੈਕਚਰ ਲੜੀ ਸ਼ੁਰੂ ਕੀਤੀ ਸੀ ਜੋ ਨਿਰੰਤਰ ਚੱਲ ਰਹੀ ਹੈ ਤੇ ਅੱਜ ਉਹਦੇ ਵਿੱਚੋਂ ਇੱਕ ਵਿਸ਼ੇਸ਼ ਲੈਕਚਰ ਰੱਖਿਆ ਹੋਇਆ ਜੋ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਜਨਮ ਦਿਨ ਨੂੰ ਸਮਰਪਿਤ ਕੀਤਾ ਹੋਇਆ ਸੀ। ਸਾਡੇ ਨਾਲ ਅੱਜ ਪ੍ਰਿੰਸੀਪਲ ਸਰਵਨ ਸਿੰਘ ਜੀ ਜੁੜੇ ਹੋਏ ਨੇ ਜੋ ਬਹੁਤ ਹੀ ਮੇਰੇ ਸਤਿਕਾਰਯੋਗ ਬਜ਼ੁਰਗ ਸਾਡੇ ਪਿਤਾ ਦੇ ਸਮਾਨ ਨੇ ਮੇਰੇ ਗੁਰੂ ਦੇ ਸਮਾਨ ਨੇ ਕਿਉਂਕਿ ਮੈਂ ਜਦੋਂ DAV ਕਾਲਜ ਹਬੋਰ ਦੇ ਵਿੱਚ ਕੁਝ ਸਮਾਂ ਪੜ੍ਹਾਉਂਦਾ ਸੀ ਤਾਂ ਪ੍ਰਿੰਸੀਪਲ ਸਾਹਿਬ ਉੱਥੇ ਮਾਰਕਿੰਗ ਤੇ ਵੀ ਆਉਂਦੇ ਰਹੇ ਨੇ DAV ਕਾਲਜ ਹਬੋਰ ਦੇ ਵਿੱਚ। ਉਸ ਸਮੇਂ ਮੈਂ 85 ਦੇ ਵਿੱਚ ਉੱਥੇ BA ਫਾਈਨਲ ਦਾ ਵਿਦਿਆਰਥੀ ਸੀ। ਅਸੀਂ ਹੋਸਟਲ 'ਚ ਰਹਿੰਦੇ ਸੀ ਇੱਕ ਵਾਰੀ ਪ੍ਰਿੰਸੀਪਲ ਸਰਵਨ ਸਿੰਘ ਨੂੰ ਮੈਂ ਕੁਛ ਪੇਪਰ ਦੇ ਸੰਬੰਧ ਦੇ ਵਿੱਚ ਐਗਜ਼ਾਮ ਦੇ ਨਾਲ ਸੰਬੰਧਿਤ ਕੁਛ ਸਵਾਲ ਵੀ ਪੁੱਛ ਕੇ ਆਏ ਸੀ ਮੈਨੂੰ ਯਾਦ ਹੈ 1985 ਦੀ ਗੱਲ ਹੈ ਤੇ ਮੈਨੂੰ ਬੜਾ ਹੀ ਮਾਣ ਹੈ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਸਾਡੇ ਨਾਲ ਜੁੜੇ ਨੇ। ਮੈਂ ਉਹਨਾਂ ਦਾ ਸਾਡੀ ਕਾਲਜ ਦੇ ਪ੍ਰਧਾਨ ਸਰਦਾਰ ਵੀਰਿੰਦਰ ਸਿੰਘ ਜੀ ਬਰਾੜ ਸਾਡੀ ਕਾਲਜ ਦੇ ਜਨਰਲ ਸਕੱਤਰ ਸਰਦਾਰ ਰੁਪਿੰਦਰਪਾਲ ਸਿੰਘ ਜੀ ਸੰਧੂ ਸਾਡੇ ਕਾਲਜ ਦੇ ਪ੍ਰੋਫੈਸਰ ਸਾਹਿਬਾਨ ਤੇ ਵਿਦਿਆਰਥੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਹੈ ਜੀ ਉਹਨਾਂ ਨੂੰ ਜੀ ਆਇਆਂ। ਇਹ ਸਾਡੇ ਲਈ ਬੜੀ ਹੀ ਮਾਣ ਦੀ ਗੱਲ ਹੈ ਕਿ ਅਸੀਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੋ ਇਸ ਸੰਸਥਾ ਦੇ ਇੱਕ ਅਦਾਰੇ ਦੇ ਵਿੱਚ ਪੜ੍ਹੇ ਹੋਏ ਨੇ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਪ੍ਰਿੰਸੀਪਲ ਸਵਰਨ ਸਿੰਘ ਜੀ ਵੀ ਸਾਡੇ ਇੱਥੇ ਇੱਕ ਸੰਸਥਾ ਦੇ ਵਿੱਚ ਵਿਦਿਆਰਥੀ ਰਹਿ ਚੁੱਕੇ ਨੇ ਤੇ ਸਾਡੇ ਲਈ ਬੜੀ ਹੀ ਮਾਣ ਦੀ ਗੱਲ ਹੈ ਸੰਸਥਾਵਾਂ ਲਈ ਕਿ ਦੋਵੇਂ ਮਹਾਨ ਸ਼ਖਸੀਅਤਾਂ ਨੇ ਤੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਪ੍ਰਿੰਸੀਪਲ ਸਰਵਨ ਸਿੰਘ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਡੇ ਲਈ ਬੜੀ ਹੀ ਖੁਸ਼ੀ ਦੀ ਗੱਲ ਹੈ। ਮੈਂ ਬਹੁਤਾ ਸਮਾਂ ਨਹੀਂ ਰਹਿੰਦਾ ਇਹਦੇ ਵਿਚਕਾਰ ਮੈਂ ਅਗਲੀ ਕਾਰਵਾਈ ਦੇ ਲਈ ਪ੍ਰੋਫੈਸਰ ਲਖਵੀਰ ਸਿੰਘ ਨੂੰ ਬੇਨਤੀ ਕਰਾਂਗਾ ਕਿ ਅੱਗੇ ਅਸੀਂ ਲੇਟ ਹੋ ਚੁੱਕੇ ਹਾਂ ਇਸ ਕਰਕੇ ਉਹ ਜਲਦੀ ਹੀ ਜਿਹੜਾ ਹੈ ਅਗਲੀ ਕਾਰਵਾਈ ਕਰਨ। ਪ੍ਰੋਫੈਸਰ ਲਖਵੀਰ ਸਿੰਘ ਬਹੁਤ ਬਹੁਤ ਸ਼ੁਕਰੀਆ ਡਾਕਟਰ ਗੁਰਜਿੰਦਰ ਸਿੰਘ ਬਰਾੜ ਜੀ। ਦੋਸਤੋ ਕੁਝ ਕੁ ਟੈਕਨੀਕਲ ਦਿੱਕਤ ਆ ਕਰਕੇ ਅੱਜ ਥੋੜ੍ਹੀ ਉਸ ਲਈ ਤੁਹਾਨੂੰ ਅਗਾਊਂ ਅਸੀਂ ਮਾਫ਼ੀ ਮੰਗਦੇ ਹਾਂ ਤੇ ਅਸੀਂ ਅੱਗੇ ਜਿਹੜਾ ਇਸ ਪ੍ਰੋਗਰਾਮ ਨੂੰ ਮੈਂ ਜਿਵੇਂ ਡਾਕਟਰ ਗੁਰਜਿੰਦਰ ਸਿੰਘ ਬਰਾੜ ਜੀ ਨੇ ਦੱਸਿਆ ਕਿ ਅਸੀਂ ਅੱਗੇ ਵੀ ਲੇਟ ਹੋ ਚੁੱਕੇ ਹਾਂ। ਦੋਸਤੋ ਮੈਂ ਸਾਡੇ ਸਰੋਤਿਆਂ ਦੇ ਨਾਲ ਵੈਸੇ ਤਾਂ ਪ੍ਰਿੰਸੀਪਲ ਸਰਵਨ ਸਿੰਘ ਜੀ ਪੰਜਾਬ ਦੇ ਵਿੱਚ ਜਾਂ ਸਮੁੱਚੇ ਜਿੱਥੇ ਪੰਜਾਬੀ ਰਹਿੰਦੇ ਨੇ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ਼ ਨਹੀਂ ਪਰ ਫਿਰ ਵੀ ਮੈਂ ਸੰਖੇਪ ਜਾਂ ਤੌਰਪ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਦਾ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕਰਨਾ ਚਾਹਾਂਗਾ। ਪ੍ਰਿੰਸੀਪਲ ਸਰਵਨ ਸਿੰਘ ਜੀ ਪੰਜਾਬੀ ਵਾਰਤਕ ਦੇ ਵਿੱਚ ਖਾਸ ਤੌਰ ਤੇ ਜਾਣੇ ਪਛਾਣੇ ਲੇਖਕ ਨੇ
खास तौर पर खेड जगत न जुड़िया हुई जिहड़ियां शख्सियतां ने उन्होंने लेख उन्हों की जीवनी बारे उन्होंने जो लेख ने उन्होंने किताबां ने अक्सर छपदियां रहिंदियां ने। प्रिंसिपल सरवण सिंह जी ने जिवें कहा कि बी एड की जिहड़ा दी डिग्री खालसा कॉलेज ऑफ एजुकेशन यूनिवर्सिटी तो एम ए बी दिल्ली यूनिवर्सिटी के उन्होंने एम ए पंजाबी की डिग्री उन्होंने दिल्ली यूनिवर्सिटी तो प्राप्त की। खेडों का जो ओरिएंटेशन कोर्स से एन आई एस पटियाले तो उन्होंने जो पूरा किया। तो इस तो अलावा 1965 तो लैके 2000 जिहड़ियां अध्यापन सेवावां वो दिंदे रहे ने जिन्हां दे विच श्री राम दिल्ली दे करीब मौलिक किताबां लिख चुके ने, दो किताबां दी संपादना कर चुके ने, दो किताबां दा अनुवाद कर चुके ने, ते धारियां बारे लिखी किताबां जिहड़ियां हो चुकिया। इस तों अलावा प्रिंसीपल सरवण सिंह होरी होरां दे जिहड़े पेपर ने, उहनां दे ट्रैक ने, उहनां दीआं जिहड़े रैगूलर कालम ने, उहनां दे सैकड़े आर्टिकल ने जिहड़े वख-वख रसालिआं ते अखबारां दे विच लगातार छपदे रहिंदे ने, ते साडे स्रोते उहनां आर्टिकल नूं उहनां पेपर नूं लगातार पढ़दे वी रहिंदे ने, ते उहनां बारे सार नां दे हेठ निकलदा उहदे मुख संपादक दे रूप दे विच वी कम कर रहे ने। उन्होंने कई संस्थावां दे कई सरकारी ते गैर सरकारी संस्था दे विच वो एज ए मैंबर ते प्रधान दे तौर ते भी अपना जिहड़ा काम आ वह कर चुके ने। उन्होंने देश विदेश दे विच कई इनाम सन्मान प्राप्त हो चुके ने, बहुत सारे खेल अदारियां दे विच वो एज ए सलाहकार दे रूप दे विच भी काम रहे ने। इस सेमिनार साहित्यक मिलनियां रूबरू प्रोग्राम टीवी रेडियो के जो प्रोग्राम ने उन्होंने लगातार हिस्सा लेंदे रहिंदे ने। इस तों अलावा जो खास तौर पर जो उन्होंने असी गल करिए पिंडां दे टूरनामेंट तो लैके वर्ल्ड कप एशियाई खेडां कामनवैल्थ गेम्स ओलंपिक खेडां दी कवरेज कर चुके ने, करदे रहिंदे। अज जो गलबात कर रहे हैं तो जिंदे 81वें वरे दे विच पैर ढाई लिखाई के काम दे विच रुझे रहिंदे ने, पंजाबी साहित बहुत वड्डी देन आ। ते अज साडा प्रिंसीपल सरवण सिंह होरां नाल जुड़न दा सबब डॉक्टर महिंदर सिंह रंधावा दे जन्मदिन ते उत्ते जिहड़ा असीं इक विशेष लैक्चर प्लान कीता जिहदा विशा पंजाब दा सुपन साज डॉक्टर महिंदर सिंह रंधावा, उस विषय बारे साडे स्रोतियां दे नाल साडे नाल वो अपनी गलबात आ जिहड़ी साडा सांझी करनगे। क्योंकि दोस्तों पंजाब दी बहुपक्षी शख्सियत बनस्पति विज्ञानी कुशल प्रशासक लोकधारा खोजी कला साहित्यिक कलाकारां जिन्हां ने एक नवें पंजाब दा सुपना रंग असी अज दे पंजाब देखते हैं, इसे करके उन्होंने एक वड्डा योगदान पंजाब दे विच रहा। इसे करके खुशवंत सिंह उन्हां बारे लिखता कि पंजाब जिन्ना इस बंदे का ऋणी है उन्ना किसी होर पंजाबी का नहीं, किसी होर समकाली भारती नालों रंधावे ने अपने देश के सभ्याचारक पक्षां नूं रचनाउण दा वधेरे उत्तम कीता। पंजाब दा प्रसिद्ध हानिकार कुलवंत सिंह करतार सिंह दुग्गल जिहड़ा हैगा वह कहिंदा महिंदर सिंह रंधावा नूं पंजाब दा छेवां दरिया कहिंदा। पंजाब दा प्रसिद्ध नाटककार जिहड़ा पंजाबी दा करतार सिंह दरिया कहिंदा, ते पंजाबी दे नाटककार कुलवंत सिंह गारगी उहनूं पंजाबी कल्चर दा शाहजहां कह के संबोधित हुंदा। इस करके दोस्तों महिंदर सिंह रंधावा बारे जिहड़ी गलबात आ उहनां दे जन्मदिन ते सानूं करनी जिहड़ी जरूरी लगी, ते महिंदर सिंह रंधावा दा इस शहर दे नाल साडी संस्था दे नाल इक खास जुड़ाव रहा, एक खास जिहड़ा उहनां दा जुड़ाव रहा।
ਤੇ ਉਸ ਪ੍ਰਸੰਗ ਦੇ ਵਿੱਚ ਅਸੀਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਅੱਜ ਯਾਦ ਕਰ ਰਹੇ ਹਾਂ ਤੇ ਹੁਣ ਮੈਂ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦੇ ਵਿਸ਼ੇ ਦੇ ਉੱਤੇ ਪੰਜਾਬ ਦਾ ਸੁਪਨ ਸਾਜ ਮੈਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਇਸ ਵਿਸ਼ੇ ਦੇ ਉੱਤੇ ਸਾਡੇ ਸਰੋਤਿਆਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਉਹਨਾਂ ਨੂੰ ਪੇਸ਼ ਕਰਨ ਤੋਂ ਪਹਿਲਾਂ ਮੈਂ ਸਾਰੇ ਸਰੋਤਿਆਂ ਨੂੰ ਦੋ ਬੇਨਤੀਆਂ ਕਰਾਂਗਾ ਕਿ ਜਿਹੜੇ ਦੋਸਤ ਸਾਨੂੰ ਦੇਖ ਰਹੇ ਨੇ ਉਹ ਪਲੀਜ਼ ਇਸ ਲੈਕਚਰ ਨੂੰ ਸ਼ੇਅਰ ਕਰ ਦੇਣ ਤੇ ਇਸ ਲੈਕਚਰ ਪ੍ਰਤੀ ਜਿਨ੍ਹਾਂ ਦੋਸਤਾਂ ਦੇ ਕੋਈ ਸਵਾਲ ਹੋਣਗੇ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਛੱਡੀ ਜਾਣ ਅਸੀਂ ਅਖੀਰ ਦੇ ਵਿੱਚ ਸਵਾਲ ਜਵਾਬ ਸੈਸ਼ਨ ਦੇ ਵਿੱਚ ਉਹਨਾਂ ਪ੍ਰਿੰਸੀਪਲ ਸਿੰਘ ਹੋਣਗੇ ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਨੂੰ ਕਿ ਉਹ ਪੰਜਾਬ ਦਾ ਸੁਪਨ ਸਾਜ ਡਾਕਟਰ ਮਹਿੰਦਰ ਸਿੰਘ ਰੰਧਾਵਾ ਵਿਸ਼ੇ ਦੇ ਉੱਤੇ ਸਾਡੇ ਸਰੋਤਿਆਂ ਨਾਲ ਅੱਜ ਆਪਣੀ ਗੱਲ ਗੁਰਜਿੰਦਰ ਸਿੰਘ ਜੀ ਪ੍ਰੋਫੈਸਰ ਲਖਬੀਰ ਸਿੰਘ ਜੀ ਕਾਲਜ ਦੀ ਕੌਂਸਲ ਦੇ ਮੈਂਬਰ ਸਾਹਿਬਾਨ ਤੇ ਇਸ ਵੇਲੇ ਸੁਣਨ ਤੇ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸ਼ੁਭੇਸ਼ਾਵਾਂ। ਜਿਸ ਵੇਲੇ ਪ੍ਰੋਫੈਸਰ ਲਖਬੀਰ ਸਿੰਘ ਬੋਲ ਰਹੇ ਸੀ ਮੁਕਤਸਰ ਦਾ ਜ਼ਿਕਰ ਕਰ ਰਹੇ ਸੀ ਤਾਂ ਮੈਂ ਅੱਜ ਤੋਂ 60 ਸਾਲ ਪਹਿਲਾਂ 1961-62 ਦੇ ਸੈਸ਼ਨ ਚ ਜਦੋਂ ਮੁਕਤਸਰ ਦੇ ਖਾਲਸਾ ਐਜੂਕੇਸ਼ਨ ਕਾਲਜ ਦੇ ਵਿੱਚ ਪੜ੍ਹ ਰਿਹਾ ਸੀਗਾ ਉਹ ਮੈਨੂੰ ਯਾਦ ਆ ਰਹੇ ਸੀਗੇ ਦਿਨ, ਕਿਉਂਕਿ ਅੱਜ ਡਾਕਟਰ ਮਹਿੰਦਰ ਸਿੰਘ ਦਾਵਾ ਜੀ ਹੋਰਾਂ ਦਾ ਜਨਮ ਦਿਵਸ ਹੈ। ਉਹਨਾਂ ਦੇ ਜਨਮ ਦਿਵਸ ਦੀਆਂ ਸਾਰੇ ਹੀ ਪੰਜਾਬੀ ਜਗਤ ਨੂੰ ਸਾਰੇ ਹੀ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਇਸ ਗੱਲ ਲਈ ਮੈਂ ਪ੍ਰਸ਼ੰਸਾ ਕਰਦਾ ਦਸ਼ਮੇਸ਼ ਕਾਲਜ ਮੁਕਤਸਰ ਦੀ ਪ੍ਰਬੰਧਕ ਕਮੇਟੀ ਤੇ ਸਟਾਫ ਦਾ ਤੇ ਵਿਦਿਆਰਥੀਆਂ ਦਾ ਕਿ ਉਹ ਇਸ ਦਿਨ ਦੇ ਉੱਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਯਾਦ ਕਰ ਰਹੇ ਆ ਔਰ ਆਪਾਂ ਰਲ ਮਿਲ ਕੇ ਸਾਰੇ ਉਹਨਾਂ ਬਾਰੇ ਗੱਲਾਂ ਕਰਦੇ ਹਾਂ। ਮਹਿੰਦਰ ਸਿੰਘ ਰੰਧਾਵਾ ਕਮਾਲ ਦੀ ਸ਼ਖਸੀਅਤ ਹੋਏ ਨੇ, ਕੋਈ ਉਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਕਹਿੰਦਾ, ਕੋਈ ਕਲਾਕਿਰਤਾਂ ਦਾ ਸ਼ਾਹਜਹਾਨ ਕਹਿੰਦਾ, ਕੋਈ ਪੰਜਾਬ ਦਾ ਧਰਤੀ ਪੁੱਤਰ, ਪੰਜਾਬ ਦਾ ਧੌਲ, ਪੰਜਾਬ ਦਾ ਭਵਿੱਖ, ਪੰਜਾਬ ਨੂੰ ਸਿਰਜਣਹਾਰਾ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਮੇਰਾ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਨਾਲ ਬਹੁਤਾ ਨੇੜਤਾ ਨਹੀਂ ਰਿਹਾ ਪਰ 5-7 ਵਾਰ ਮਿਲਣ ਦਾ ਮੌਕਾ ਜ਼ਰੂਰ ਮਿਲਿਆ ਔਰ ਉਹਨਾਂ ਬਾਰੇ ਗੱਲਾਂ ਬਹੁਤ ਸੁਣੀਆਂ ਨੇ, ਉਹਨਾਂ ਬਾਰੇ ਪੜ੍ਹਿਆ ਕਾਫੀ ਕੁਝ ਹੈ, ਉਹਨਾਂ ਦੀਆਂ ਕਿਤਾਬਾਂ 'ਤੇ ਵੀ ਨਜ਼ਰ ਗਈ ਹੈ ਤੇ ਮੈਂ ਫਿਰ 30-35 ਸਫ਼ੇ ਦਾ ਇੱਕ ਲੇਖ ਵੀ ਲਿਖਿਆ ਪੰਜਾਬ ਦੇ ਕੋਹੇ ਨੂਰ ਕਿਤਾਬ ਦੇ ਵਿੱਚ, ਜਿਹਦੇ 'ਚੋਂ ਮੈਂ ਤੁਹਾਨੂੰ 1-2 ਪਹਿਰੇ ਸੁਣਾਵਾਂਗਾ ਵੀ। ਪਰ ਮੈਂ ਗੱਲ ਇੱਥੋਂ ਤੋੜਦਾ ਕਿ 1924 ਦੇ ਵਿੱਚ 22-23-24 ਦੇ ਵਿੱਚ ਜਦੋਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਉਮਰ 15-16 ਸਾਲਾਂ ਦੀ ਸੀਗੀ, ਜਦੋਂ ਉਹ ਖਾਲਸਾ ਹਾਈ ਸਕੂਲ ਮੁਕਤਸਰ ਦੇ ਵਿੱਚ ਪੜ੍ਹਦੇ ਸੀਗੇ ਤੇ ਉਸ ਵੇਲੇ ਦਾ ਜੇ ਆਪਾਂ ਸਮਾਂ ਦੇਖੀਏ, ਉਹ ਸਮਾਂ ਨਨਕਾਣਾ ਸਾਹਿਬ ਦੇ ਮੋਰਚੇ ਦਾ, ਗੁਰੂ ਕੇ ਬਾਗ ਦੇ ਮੋਰਚੇ ਦਾ, ਜੈਤੋ ਦੇ ਮੋਰਚੇ ਦਾ ਔਰ ਜਲਿਆਂਵਾਲਾ ਬਾਗ ਦਾ ਸਾਕਾ ਹੋ ਚੁੱਕਿਆ ਸੀ 19 ਦੇ ਵਿੱਚ। ਉਹ ਜਿਹੜੀ ਸਾਡੇ ਸਾਹਮਣੇ ਉਹ ਤਸਵੀਰ ਆਉਂਦੀ ਹੈ ਕਿ 1914-18 ਵਾਲੀ ਪਹਿਲੀ ਵਿਸ਼ਵ ਜੰਗ ਉਹ ਵੀ ਲੜੀ ਜਾ ਚੁੱਕੀ ਸੀ। ਤੋ ਡਾਕਟਰ ਮਹਿੰਦਰ ਸਿੰਘ ਰੰਧਾਵਾ ਜਿਨ੍ਹਾਂ ਦਾ ਜਨਮ 2008-09 ਦੇ ਵਿੱਚ ਹੋਇਆ, 8-9 ਮੈਂ ਇਸ ਕਰਕੇ ਕਹਿਣਾ
ਕਿ ਉਹ ਕਹਿੰਦੇ ਕਿ ਵੀ ਅੱਠ ਦੇ ਵਿੱਚ ਹੋਇਆ ਸਰਟੀਫਿਕੇਟਾਂ ਤੇ ਨੌ ਚ ਹੋ ਗਿਆ। ਉਸ ਜਿਹੜੀ ਉਹ ਸਿਨਾਰੀਓ ਹੈਗਾ ਸਾਰਾ ਪੰਜਾਬ ਦਾ, ਜਿਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਲੇਗਾਂ ਵੀ ਪੈ ਰਹੀਆਂ ਸੀ, ਆਰਥਿਕ ਮੰਦਵਾੜਾ ਵੀ ਸੀ, ਉਹਨਾਂ ਦਿਨਾਂ ਦੇ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋਰਾਂ ਦੇ ਪਿਤਾ ਜੀ ਤਹਿਸੀਲਦਾਰ ਸਨ। ਤਹਿਸੀਲਦਾਰ ਹੋਣਾ ਉਹਨਾਂ ਦਿਨਾਂ ਦੇ ਵਿੱਚ ਹੁਣ ਦੇ ਤਹਿਸੀਲਦਾਰ ਨਾਲੋਂ ਕਿਤੇ ਵੱਡਾ ਰੁਤਬਾ ਸੀ। ਤੋ ਉਹ ਜਦੋਂ ਬਦਲੀਆਂ ਹੋਣ ਲੱਗੀਆਂ, ਪਤਾ ਤਹਿਸੀਲਦਾਰਾਂ ਦੀਆਂ ਬਦਲੀਆਂ ਹੁੰਦੀਆਂ ਰਹਿੰਦੀਆਂ, ਉਹ ਤਾਂ ਹੁਣ ਵੀ ਹੁੰਦੀਆਂ, ਉਦੋਂ ਵੀ ਹੁੰਦੀਆਂ ਸੀ। ਜਦੋਂ ਉਹਨਾਂ ਦੀ ਬਦਲੀ ਜ਼ੀਰੇ ਦੀ ਹੋਈ ਆ, ਇੱਕ ਤਾਂ ਉਸ ਜ਼ਮਾਨੇ ਦੇ ਵਿੱਚ ਕਿਸੇ ਕਿਸਾਨ ਦਾ ਪੁੱਤਰ ਪੜ੍ਹਿਆ ਲਿਖਿਆ ਹੋਵੇ ਤਹਿਸੀਲਦਾਰ ਬਣ ਗਿਆ ਹੋਵੇ, ਤੇ ਤਹਿਸੀਲਦਾਰ ਬਣ ਕੇ ਕਦੇ ਕਿਸੇ ਸ਼ਹਿਰ ਕਦੇ ਕਿਸੇ ਤਹਿਸੀਲ ਦੇ ਵਿੱਚ ਤੇ ਜ਼ੀਰੇ ਦੇ ਵਿੱਚ ਉਹਨਾਂ ਦੀ ਜਿਸ ਵੇਲੇ ਤਹਿਸੀਲਦਾਰੀ ਚੱਲਦੀ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਮਹਿੰਦਰ ਸਿੰਘ ਰੰਧਾਵੇ ਦਾ ਜਨਮ ਹੋਇਆ ਸੀ। ਜਨਮ ਸਥਾਨ ਜ਼ੀਰਾ, ਜੱਦੀ ਪਿੰਡ ਬੋਦਲਾ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਕਰਮ ਖੇਤਰ ਤਾਂ ਫਿਰ ਸਾਰੇ ਥਾਵਾਂ ਤੇ ਹੀ ਆ। ਪੜ੍ਹਾਈ ਦੀ ਗੱਲ ਹੈ ਕਿ ਜਿੱਥੇ ਜਿੱਥੇ ਤਹਿਸੀਲਦਾਰ ਸਾਹਿਬ ਦੀ ਬਦਲੀ ਹੁੰਦੀ ਰਹੀ, ਉੱਥੇ ਉੱਥੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲਦਾ। ਜ਼ਿਲ੍ਹੇ ਤੋਂ ਬਦਲੀ ਫਿਰ ਕਦੇ ਕਰਤਾਰਪੁਰ ਦੀ ਹੋਈ, ਤਾਂ ਕਰਤਾਰਪੁਰ ਦੇ ਵਿੱਚ ਪ੍ਰਾਇਮਰੀ ਜਮਾਤਾਂ ਦੇ ਵਿੱਚ ਪੜ੍ਹਨ ਦਾ ਮੌਕਾ ਮਿਲ ਗਿਆ। ਉਹਨੇ ਦੀ ਹੋਈ ਗਾਂ ਹਾਈ ਸਕੂਲ 'ਚ ਪੜ੍ਹਨ ਦਾ ਮੌਕਾ ਮਿਲ ਗਿਆ। ਫਿਰ ਕੁਛ ਚਿਰ ਪਿੰਡ ਰਹਿ ਕੇ ਬਲੱਗਣ ਪੜ੍ਹਨ ਦਾ ਮੌਕਾ ਮਿਲ ਗਿਆ। ਫਿਰ ਜਦੋਂ 1922 ਦੇ ਵਿੱਚ ਸਰਦਾਰ ਸ਼ੇਰ ਸਿੰਘ ਤਹਿਸੀਲਦਾਰ ਸਾਹਿਬ ਮੁਕਤਸਰ ਆਏ, ਜਿਸ ਮੁਕਤਸਰ ਨੂੰ ਅੱਜ ਕੱਲ੍ਹ ਆਪਾਂ ਸ੍ਰੀ ਮੁਕਤਸਰ ਸਾਹਿਬ ਕਹਿੰਦੇ ਹਾਂ, ਉੱਥੇ ਆਏ ਤਾਂ ਉਸ ਵੇਲੇ ਉਡਾਰ ਹੋ ਚੁੱਕੇ ਸੀ, 3-4 ਸਕੂਲਾਂ 'ਚ ਪੜ੍ਹ ਚੁੱਕੇ ਸੀ, ਔਰ ਇੱਥੇ ਇਹਨਾਂ ਨੇ ਆ ਕੇ 9ਵੀਂ 10ਵੀਂ ਜਮਾਤ ਕੀਤੀ। 10ਵੀਂ ਜਮਾਤ ਦੇ ਵਿੱਚ ਇਹਨਾਂ ਨੇ ਤੇ ਇਹਨਾਂ ਦੇ ਭਰਾ ਰਜਿੰਦਰ ਸਿੰਘ ਨੇ, ਕਿਉਂਕਿ ਜੋੜੇ ਭਰਾ ਨੇ ਦੋਨੇ, ਜੋੜੇ ਭਰਾ, ਇਕੱਠੇ ਪੜ੍ਹਦੇ ਰਹੇ, ਇਕੱਠੇ ਖੇਡਦੇ ਰਹੇ, ਇਕੱਠੇ ਖਾਂਦੇ ਪੀਂਦੇ ਰਹੇ, ਇਕੱਠੇ ਹੀ ਇੱਥੇ ਮੁਕਤਸਰ ਰਹੇ। ਤੋ ਜਦੋਂ ਮੈਂ 1961-62 ਦੇ ਵਿੱਚ ਪੜ੍ਹਨ ਲੱਗਿਆ ਨਾ ਇੱਥੇ ਮੁਕਤਸਰ, ਤਾਂ ਮੈਨੂੰ ਇਸ ਗੱਲ ਦਾ ਪਤਾ ਸੀ ਕਿ ਬਈ ਇਸ ਸਕੂਲ ਦੇ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਵੀ ਪੜ੍ਹ ਕੇ ਗਏ ਨੇ, ਜਿਹੜਾ ਕੰਧ ਦੇ ਦੂਜੇ ਪਾਸੇ ਨਾਲ ਲੱਗਵਾਂ ਸਕੂਲ ਸੀ। ਮੈਂ ਉਹ ਤੁਹਾਡਾ ਸਾਰਾ ਸੀਨ ਸਾਹਮਣੇ ਲਿਆਉਣਾ। ਹੁਣ ਤਾਂ ਮੈਨੂੰ ਕਾਫੀ ਦੇਰ ਹੋ ਗਈ ਇੱਥੇ ਆਇਆ, ਮੈਨੂੰ ਨਹੀਂ ਪਤਾ ਕਿ ਇੱਥੇ ਕੀ ਅਦਲਾ ਬਦਲੀਆਂ ਹੋਈਆਂ ਨੇ। ਗੱਲ ਤਾਂ ਬਹੁਤੀ ਲੰਮੀ ਹੋ ਜਾਣੀ ਆ, ਪਰ ਥੋੜ੍ਹੀ ਜਿਹੀ ਉਹਦੇ ਵਿੱਚ ਜਿਹੜੀਆਂ ਨਿੱਜੀ ਸ਼ੋਹਾਂ ਦੇ ਨਾਲ ਦਿਲਚਸਪ ਵੀ ਬਣ ਜਾਂਦੀ ਆ, ਆਪਾਂ ਗੱਲਾਂ ਖੁੱਲ੍ਹ ਕੇ ਕਰਨੀਆਂ, ਹੋ ਸਕਦਾ ਆਪਾਂ ਨੂੰ 1 ਘੰਟਾ ਪੂਰਾ ਹੀ ਲੱਗ ਜਾਵੇ। ਮੈਂ ਫਾਜ਼ਿਲਕਾ ਤੋਂ BA ਕਰਕੇ ਚੱਲਿਆ ਸੀਗਾ ਮਹਿੰਦਰਾ ਕਾਲਜ ਪਟਿਆਲੇ ਪੜ੍ਹਨ ਵਾਸਤੇ, MA ਕਰਨ ਵਾਸਤੇ। ਮੇਰੇ ਨਾਲ ਦੇ ਜਿਹੜੇ ਮੇਰੇ ਜਮਾਤੀ ਸਨ, ਉਹ ਮੈਥੋਂ ਪਹਿਲਾਂ ਇੱਥੇ ਮੁਕਤਸਰ ਦਾਖਲਾ ਲੈ ਚੁੱਕੇ ਸੀ BED ਕਾਲਜ ਦੇ ਵਿੱਚ। ਉਹਨਾਂ ਨੇ ਹੀ ਇਕੱਠੇ ਅਸੀਂ ਚੜ੍ਹੇ ਉੱਥੋਂ ਗੱਡੀ, ਔਰ ਫਾਜ਼ਿਲਕਾ ਤੋਂ ਛੋਟੀ ਲਾਈਨ ਵੱਜਦੀ ਸੀ ਉਹਨਾਂ ਦਿਨਾਂ ਦੇ ਵਿੱਚ, ਹੁਣ ਵੀ ਪਤਾ ਨਹੀਂ ਛੋਟੀ ਹੈ ਕਿ ਵੱਡੀ ਆ। ਮੁਕਤਸਰ ਆ ਕੇ ਉਤਰ ਗਏ ਤੇ ਨਾ ਮੁਕਤਸਰ, ਮੈਂ ਕਿਹਾ ਮੈਂ ਤੇ ਅੱਗੇ ਜਾਣਾ। ਉਹ ਕਹਿੰਦੇ ਤੂੰ ਅਸਾਂ ਦੇ ਕੋਲੇ ਰਹਿ ਰਾਤ, ਤੇ ਕੱਲ੍ਹ ਨੂੰ ਜਾਂਦਾ ਰਹੀ। ਮੈਂ ਕਿਹਾ ਚਲੋ ਠੀਕ ਆ। ਉਹ ਉੱਥੇ ਆ ਕੇ ਤੇ ਮੈਨੂੰ ਕਹਿਣ ਲੱਗੇ ਕਿ ਬਈ ਤੂੰ ਵੀ ਇੱਥੇ ਦਾਖਲ ਹੋ ਜਾ, BED ਕਰ ਲੈ। BED ਕਰਨ ਵਾਲੇ ਨੂੰ ਕਰਨ ਸਾਰ ਹੀ 166 ਰੁਪਈਏ ਦੀ ਨੌਕਰੀ ਪੱਕੀ ਮਿਲ ਜਾਂਦੀ ਹੈ। MA ਕਰਨ ਵਾਲੇ ਨੂੰ ਪਤਾ ਨਹੀਂ ਪ੍ਰੋਫੈਸਰੀ ਕਦੋਂ ਮਿਲੂ ਕਦੋਂ ਨਹੀਂ ਮਿਲੂ, ਨਾਲੇ ਉਹ 2 ਸਾਲ ਦੀ ਹੈ। ਦਾਖਲਾ ਮੇਰੀ ਜੇਬ ਸੀਗਾ ਜੀ, ਉਹਨੇ ਮੈਥੋਂ ਦਾਖਲਾ ਇੱਥੇ ਭਰਵਾ ਦਿੱਤਾ ਤੇ ਮੈਂ ਖਾਲਸਾ ਕਾਲਜ ਮੁਕਤਸਰ ਦਾ ਐਜੂਕੇਸ਼ਨ ਕਾਲਜ ਦਾ ਵਿਦਿਆਰਥੀ ਬਣ ਗਿਆ। ਉਦੋਂ ਕੋਈ ਬਹੁਤੇ ਦਰਖਤ ਨਹੀਂ ਸੀਗੇ, ਉਦੋਂ ਸੁੰਨਾ ਜਿਹਾ ਸੀ ਚਾਰ ਚੁਫੇਰਾ। ਉਹਦੇ ਸਾਹਮਣੇ ਹੋਸਟਲ ਦੇ ਤੌਰ ਦੇ ਉੱਤੇ ਕੁਛ ਕਮਰੇ ਬਣਾਏ ਹੋਏ ਸੀਗੇ,
ਜਿਹਨਾਂ ਦੇ ਵਿੱਚ ਅਸੀਂ ਰਹਿੰਦੇ ਰਹੇ ਤੇ ਮੈਂ ਹਾਸੇ ਦੀ ਗੱਲ ਦੱਸਦਾ ਇੱਥੇ ਇੱਕ ਕਿ ਸਾਡਾ ਟੈਸਟ ਸੀਗਾ ਅਸੀਂ ਤਿਆਰੀ ਕਰ ਰਹੇ ਸੀਗੇ ਕਿਉਂਕਿ ਖੇਤਾਂ ਦੇ ਵਿੱਚ ਹੀ ਕਾਲਜ ਸੀ ਆਲੇ ਦੁਆਲੇ ਖੇਤ ਸੀਗੇ ਤੇ ਉਹ ਹੋਸਟਲ ਦੇ ਪਿਛਲੇ ਪਾਸੇ ਖੇਤ ਦੇ ਵਿੱਚ ਕਿਸੇ ਕਿਸਾਨ ਨੇ ਹਲ ਜੋੜਿਆ ਤੜਕੇ ਆ ਕੇ ਤੇ ਹਲ ਵੀ ਵਾਹੁਣ ਲੱਗ ਪਿਆ ਉਹਦੇ ਨਾਲ ਬੋਲੀਆਂ ਪਾਉਣ ਲੱਗ ਪਿਆ ਉਹ ਸਾਡਾ ਧਿਆਨ ਪੜ੍ਹਾਈ ਤੋਂ ਉੱਖੜ ਕੇ ਉਹਦੀਆਂ ਬੋਲੀਆਂ ਵੱਲ ਹੋ ਗਿਆ ਉਹ ਹਟਿਆ ਬੋਲੀਆਂ ਪਾਉਣ ਆਖਰ ਉਹਨੂੰ ਜਾ ਕੇ ਬੇਨਤੀ ਕੀਤੀ ਭਰਾਵਾ ਜੇ ਤੂੰ ਬੋਲੀਆਂ ਨਾ ਪਾਵੇਂ ਹਾਲੀ ਵਾਹੀ ਜਾਵੇ ਤੇ ਅਸੀਂ ਆਪਦੇ ਟੈਸਟ ਦੀ ਤਿਆਰੀ ਕਰ ਲਈਏ ਉਹ ਕਹਿੰਦਾ ਅੱਛਾ ਟੈਸਟ ਦੀ ਤਿਆਰੀ ਕਰਨ ਵਾਸਤੇ ਤੁਹਾਨੂੰ ਫਿਰ ਇਕਾਂਤ ਚਾਹੀਦੀ ਹੈ ਮੈਂ ਕਿਹਾ ਹਾਂ ਕਹਿੰਦਾ ਚਲੋ ਠੀਕ ਹੈ ਮੈਂ ਅੱਜ ਹਲ ਨਹੀਂ ਵਾਹੁੰਦਾ ਤੇ ਮੈਂ ਫਿਰ ਕੱਲ ਨੂੰ ਹਲ ਵਾਹ ਲੂ ਅਸੀਂ ਕਿਹਾ ਵੀ ਹਲ ਤਾਂ ਤੂੰ ਵਾਹ ਲੈ ਬੋਲੀਆਂ ਨਾ ਪਾ ਚੁੱਪ ਕਰਕੇ ਹਲ ਵਾਹੀ ਜਾ ਕਹਿੰਦਾ ਮੈਥੋਂ ਚੁੱਪ ਕਰਕੇ ਨਹੀਂ ਹਲ ਵਹਿੰਦਾ ਬੋਲੀਆਂ ਪਾਏ ਬਿਨਾਂ ਰਿਹਾ ਨਹੀਂ ਜਾਂਦਾ ਚਲੋ ਤੁਸੀਂ ਪੜ੍ਹੋ ਆਪਦੀ ਟੈਸਟ ਦੀ ਤਿਆਰੀ ਕਰੋ ਤੇ ਮੈਂ ਫਿਰ ਕੱਲ ਨੂੰ ਹਲ ਵਾਹ ਲੂ ਇੱਕ ਤਾਂ ਇਹ ਮੇਰੇ ਮਨ ਦੇ ਵਿੱਚੋਂ ਕਦੇ ਘਟਨਾ ਨਹੀਂ ਗਈ ਕਿ ਵੀ ਮੁਕਤਸਰ ਯਾਰ ਇਹੋ ਜਿਹਾ ਹਾਲੀ ਮਿਲਿਆ ਕਹਿੰਦਾ ਬੋਲੀਆਂ ਪਾਏ ਬਿਨਾਂ ਹਲ ਨਹੀਂ ਵਹਿੰਦਾ ਹੁਣ ਤਾਂ ਪਤਾ ਨਹੀਂ ਉੱਥੇ ਬਿਲਡਿੰਗਾਂ ਉਸਰ ਗਈਆਂ ਹੋਣਗੀਆਂ ਉਹਦਾ ਨਕਸ਼ੇ ਬਦਲ ਗਿਆ ਹੋਊਗਾ ਉਦੋਂ ਤਾਂ ਮੁਕਤਸਰ ਸਟੇਸ਼ਨ ਤੋਂ ਉਤਰਨਾ ਪਰ ਆ ਜਿਹੜਾ ਉਹ ਚੌਕ ਹੈਗਾ ਉਦੋਂ ਅੱਗੇ ਜਾ ਕੇ ਜਿਹਦੇ ਨੂੰ ਅਜੀਤ ਸਿਨੇਮਾ ਉਹਦੇ ਨੇੜੇ ਦੇ ਕਰਕੇ ਜਿੱਥੇ ਸੜਕ ਮੁੜਦੀ ਸੀ ਇੱਧਰ ਨੂੰ ਉੱਥੇ ਇੱਕ ਢਾਬਾ ਹੁੰਦਾ ਸੀ ਉੱਥੇ ਚਾਹ ਪਾਣੀ ਪੀ ਲੈਂਦੇ ਸੀਗੇ ਤੇ ਆਲੇ ਦੁਆਲੇ ਕੋਈ ਵਸੋਂ ਨਹੀਂ ਸੀ ਹੁੰਦੀ ਮੇਲੇ ਵੇਲੇ ਉੱਥੇ ਮੰਡੂਏ ਲੱਗਦੇ ਹੁੰਦੇ ਸੀਗੇ ਜਿੰਦਾ ਨਾਚ ਦਾਨ ਪਾਰਟੀਆਂ ਵਾਲੇ ਤੇ ਹੋਰ ਇਹੋ ਜਿਹੇ ਜਿਹੜੇ ਆਉਂਦੇ ਹੁੰਦੇ ਸੀ ਰੰਗ ਤਮਾਸ਼ਿਆਂ ਵਾਲੇ ਤੇ ਜਿਹੜਾ ਗਰਾਊਂਡ ਹੈ ਨਾ ਆਪਣਾ ਖਾਲਸਾ ਹਾਈ ਸਕੂਲ ਦਾ ਹੁਣ ਤਾਂ ਉਹ ਹਾਇਰ ਸੈਕੰਡਰੀ ਸਕੂਲ ਹੋਏਗਾ ਪਲੱਸ ਟੂ ਦਾ ਹੋ ਗਿਆ ਹੋਏਗਾ ਉਹਦੇ ਵਿੱਚ ਇੱਕ ਗਰਾਊਂਡ ਹੈ ਕਾਫੀ ਵੱਡਾ ਗਰਾਊਂਡ ਆ ਉਹਦੇ 'ਚ ਅਸੀਂ ਦੌੜਦੇ ਰਹੇ ਮੈਂ ਉਹਦੇ 'ਚ ਦੌੜ ਦੌੜ ਕੇ ਆਪਦੀ ਪ੍ਰੈਕਟਿਸ ਕਰਦਾ ਰਹੇ ਔਰ ਇੱਕ ਵਾਲੀਬਾਲ ਦਾ ਗਰਾਊਂਡ ਆ ਉੱਥੇ ਖੇਡਦੇ ਵੀ ਰਹੇ ਤੇ ਕਾਲਜ ਦੇ ਤੇ ਹਾਈ ਸਕੂਲ ਦੇ ਦਰਮਿਆਨ 'ਚ ਇੱਕ ਕੱਚੀ ਕੰਧ ਸੀ ਛੋਟੀ ਕੰਧ ਸੀਗੀ ਬਹੁਤੀ ਉੱਚੀ ਨਹੀਂ ਸੀ ਉਹ 3-4 ਫੁੱਟ ਉੱਚੀ ਹੋਣੀ ਆ ਉੱਥੇ ਟੱਕ ਸ਼ਾਪ ਸੀਗੀ ਕੰਟੀਨ ਸੀਗੀ ਉੱਥੇ ਚਾਹ ਪਾਣੀ ਪੀਣੀ ਤੋ ਉੱਥੇ ਕਈ ਵਾਰੀ ਖਿਆਲ ਆਉਣਾ ਬਈ ਅੱਜ ਤੋਂ ਲਗਭਗ 40 ਸਾਲ ਪਹਿਲਾਂ ਮਹਿੰਦਰ ਸਿੰਘ ਤੇ ਰਜਿੰਦਰ ਸਿੰਘ ਇੱਥੇ ਪੜ੍ਹਦੇ ਸੀ ਐਸੇ ਗਰਾਊਂਡ 'ਚ ਤੁਰਦੇ ਫਿਰਦੇ ਰਹੇ ਹੋਣਗੇ ਐਸੇ ਆਲੇ ਦੁਆਲੇ ਦੇ ਵਿੱਚ ਇੱਥੋਂ ਦੇ ਬੈਂਚਾਂ ਦੇ ਉੱਤੇ ਇੱਥੋਂ ਦੇ ਕਮਰਿਆਂ ਦੇ ਵਿੱਚ ਉਹ ਮਹਿੰਦਰ ਸਿੰਘ ਰੰਧਾਵਾ ਜਿਹਨੇ ਬਾਅਦ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਨਾ ਸੀ ਉਹਦੀਆਂ ਪੈੜਾਂ 1923-24 ਦੇ ਵਿੱਚ ਆਪਣੇ ਇਸ ਹਾਈ ਸਕੂਲ ਦੇ ਵਿੱਚ ਹੋਈਆਂ ਹੋਈਆਂ ਨੇ ਤੇ ਉਹ ਸ਼ਹਿਰ ਦੇ ਵਿੱਚੋਂ ਜਦੋਂ ਉਹ ਪੜ੍ਹਨ ਜਾਂਦੇ ਹੋਣਗੇ ਤਾਂ ਵੀ ਉਹਨਾਂ ਰਾਹਾਂ ਤੇ ਉਹਨਾਂ ਡੰਡੀਆਂ ਥਾਣੀ ਉੱਥੋਂ ਦੀ ਜਾਂਦੇ ਹੋਣਗੇ ਜਿੱਥੋਂ ਦੀ 40 ਸਾਲ ਬਾਅਦ ਫਿਰ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ ਤੇ ਹੁਣ ਉਦੋਂ ਵੀ ਅਗਾਂਹ 60 ਸਾਲ ਬਾਅਦ ਪ੍ਰੋਫੈਸਰ ਲਖਵੀਰ ਸਿੰਘ ਹੋਣੀ ਆ ਔਰ ਕਿੰਨੇ ਵਿਦਿਆਰਥੀ ਨੇ ਉਹਨਾਂ ਨੂੰ ਮੌਕਾ ਮਿਲ ਰਿਹਾ ਤੋ ਮੈਂ ਇਸ ਗੱਲੋਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਉਹ ਪੁਰਾਣੇ ਦਿਨ ਉਹ ਮੇਰੀ ਚੜ੍ਹਦੀ ਜਵਾਨੀ ਦੇ ਦਿਨ ਵੀ ਯਾਦ ਕਰਵਾ ਦਿੱਤੇ ਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਮੁਕਤਸਰ ਦੇ ਉੱਤੇ ਬੈਠੇ ਹੋਏ ਤੁਸੀਂ ਗੱਲਾਂ ਕਰ ਰਹੇ ਤੁਸੀਂ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਔਰ ਮੈਂ ਮਹਿਸੂਸ ਕਰ ਰਿਹਾ ਕਿ ਉਹ ਫਾਜ਼ਿਲਕਾ ਜਿੱਥੇ ਮੈਂ 6-7 ਸਾਲ ਪੜ੍ਹਿਆ ਉਹ ਮੁਕਤਸਰ ਜਿੱਥੇ ਮੈਂ 1 ਸਾਲ ਪੜ੍ਹਿਆ ਉਹ ਮੇਰੇ ਜਿਹੜੇ ਉਸ ਵੇਲੇ ਦੇ ਕਲਾਸ ਫੈਲੋ ਨੇ ਉਹ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਹੈਗੇ ਨੇ ਮੁਕਤਸਰ ਦੇ ਹੈਗੇ ਨੇ ਜਾਂ ਫਾਜ਼ਿਲਕਾ ਦੇ ਹੈਗੇ ਨੇ ਉਹ ਮੈਨੂੰ ਸਾਰੇ ਚੇਤੇ ਆ ਰਹੇ ਆ ਤੇ ਮੈਂ ਗੱਲ ਕਰ ਰਿਹਾ ਹੁਣ ਡਾਕਟਰ ਮਹਿੰਦਰ ਸਿੰਘ ਰੰਧਾਵੇ ਦੀ ਇੱਥੇ ਲਿਆ ਕੇ ਕਿ ਜਦੋਂ ਉਹ ਮੁਕਤਸਰ ਦਾ ਵਿਦਿਆਰਥੀ ਬਣਿਆ ਉਸ ਤੋਂ ਪਹਿਲਾਂ ਉਹਨੇ 3-4 ਸਕੂਲਾਂ ਦਾ ਜਿਹੜਾ ਪ੍ਰਭਾਵ ਲੈ ਲਿਆ ਸੀ ਉਹਦੇ ਵਿੱਚ DAV ਸਕੂਲ ਵੀ ਸੀ ਸਨਾਤਨ ਧਰਮ ਦਾ ਸਕੂਲ ਵੀ ਸੀ ਸਰਕਾਰੀ ਸਕੂਲ ਵੀ ਸੀ ਔਰ ਫਿਰ ਇੱਥੇ ਆ ਕੇ ਖਾਲਸਾ ਸਕੂਲ ਤੋ ਇਹ ਜਿਹੜੀ ਸਕੂਲਾਂ ਦੀ ਮੁੱਢਲੀ ਵਿੱਦਿਆ ਹੁੰਦੀ ਹੈ ਪ੍ਰਾਇਮਰੀ ਤੋਂ ਲੈ ਕੇ ਹਾਈ ਤੱਕ ਇਹ ਬੜੀ ਅਸਰਅੰਦਾਜ਼ ਹੁੰਦੀ ਹੈ ਕਿਸੇ ਦੀ ਸ਼ਖਸੀਅਤ ਬਣਾਉਣ ਦੇ ਵਿੱਚ ਹੁਣ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ
ਸ਼ਖਸੀਅਤ ਬਣਾਉਣ ਦੇ ਵਿੱਚ ਬੋਦਲਾਂ ਦਾ ਉਹਦਾ ਜੱਦੀ ਪਿੰਡ ਔਰ ਵੱਖ ਵੱਖ ਥਾਵਾਂ ਦੇ ਉੱਤੇ ਜਿਹੜੇ ਸਕੂਲ ਉਹਨਾਂ ਦੇ ਵਿੱਚ ਉਹਨਾਂ ਦੀ ਪੜ੍ਹਾਈ ਕਿਸੇ ਥਾਂ ਤੇ ਹਵਨ ਹੁੰਦੇ ਨੇ, ਕਿਸੇ ਥਾਵਾਂ ਤੇ ਜਿਹੜਾ ਹੈਗਾ ਗੁਰਬਾਣੀ ਦਾ ਪਾਠ ਹੁੰਦਾ, ਕਿਸੇ ਥਾਵਾਂ ਤੇ ਖੇਡਾਂ ਦਾ ਮਾਹੌਲ ਹੈ, ਕਿਸੇ ਥਾਵਾਂ ਤੇ ਸਟੇਜ ਦੇ ਉੱਤੇ ਜਿਹੜੀਆਂ ਸਰਗਰਮੀਆਂ ਕਰਨ ਦਾ ਮਾਹੌਲ ਆ, ਉਹ ਸਾਰੀਆਂ ਰਲ ਮਿਲ ਕੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸ਼ਖਸੀਅਤ ਦੇ ਵਿੱਚ ਘੁਲ ਮਿਲ ਗਈਆਂ ਔਰ ਉਹਦਾ ਹੀ ਪ੍ਰਗਟਾ ਉਹਨਾਂ ਨੇ ਸਾਰੀ ਉਮਰ ਕੰਮ ਕਰਦਿਆਂ, ਭਾਵੇਂ ਉਹ DC ਰਹੇ, ਭਾਵੇਂ ਉਹ ਰਿਹੈਬਿਲੀਟੇਸ਼ਨ ਦੇ ਡਾਇਰੈਕਟਰ ਰਹੇ, ਭਾਵੇਂ ਉਹ ਚੱਕਬੰਦੀ ਦੇ ਕਮਿਸ਼ਨਰ ਰਹੇ, ਭਾਵੇਂ ਉਹ ਚੰਡੀਗੜ੍ਹ ਦੇ ਕਮਿਸ਼ਨਰ ਰਹੇ, ਭਾਵੇਂ ਉਹ ਉਸ ਤੋਂ ਬਾਅਦ ਕਿੰਨੇ ਹੀ ਅਹੁਦਿਆਂ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੇ ਫਿਰ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਰਹੇ, ਉਹਨਾਂ ਦੀ ਉਹ ਸ਼ਖਸੀਅਤ ਕਿ ਉਹ ਧਰਮ ਨਿਰਪੱਖ ਸੀਗੇ, ਉਹਨਾਂ ਨੇ ਹਰ ਤਰ੍ਹਾਂ ਦਾ ਪ੍ਰਭਾਵ ਲਿਆ ਹੋਇਆ ਸੀ ਤੇ ਉਹਦੇ ਨਾਲ ਹੀ ਉਹ ਜੋ ਕੁਛ ਬਣ ਸਕੇ ਬਾਅਦ ਦੇ ਵਿੱਚ ਉਹਦੇ ਬਾਰੇ ਮੈਂ ਇੱਕ ਪਹਿਰਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਡਾਕਟਰ ਮਹਿੰਦਰ ਸਿੰਘ ਰੰਧਾਵਾ ਕਰਨੀ ਵਾਲਾ ਮਹਾਂਪੁਰਸ਼ ਸੀ, ਪੰਜਾਬ ਦੀ ਮਹਾਨ ਰਾਜ ਹਸਤੀ, ਉਹ ਸੱਚਮੁੱਚ ਪੰਜਾਬ ਦਾ ਛੇਵਾਂ ਦਰਿਆ ਸੀ, ਨਵੇਂ ਪੰਜਾਬ ਦਾ ਨਿਰਮਾਤਾ। ਉਹ ਚੋਟੀ ਦਾ ਬਨਸਪਤੀ ਵਿਗਿਆਨੀ ਸੀ, ਕਲਾ ਪ੍ਰੇਮੀ, ਸਾਹਿਤਕਾਰ, ਇਤਿਹਾਸਕਾਰ, ਭਵਨ ਕਲਾ ਦਾ ਮਾਹਰ, ਅਣਥੱਕ ਖੋਜੀ, ਸੁੰਦਰਤਾ ਦਾ ਪੁਜਾਰੀ, ਬਾਗਵਾਨ, ਵਿਦਵਾਨ ਤੇ ਸਫਲ ਪ੍ਰਸ਼ਾਸਕ ਸੀ। ਤੋ ਇਹਨੇ ਗੁਣ ਸਨ ਆਪਣੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਵਿੱਚ ਕਿ ਉਹ ਸਾਇੰਸ, ਸਾਹਿਤ ਤੇ ਕਲਾ ਦੀ ਤ੍ਰੈ ਮੂਰਤੀ ਸੀ। ਪੰਜਾਬੀ ਲੋਕ ਗੀਤਾਂ, ਭਾਰਤੀ ਚਿੱਤਰਾਂ ਤੇ ਖਾਸ ਕਰਕੇ ਕਾਂਗੜਾ ਸ਼ੈਲੀ ਦੇ ਚਿੱਤਰਾਂ ਦਾ ਸੰਗ੍ਰਹਿਕ ਸੀ। ਖੇਤੀ ਤੇ ਪੇਂਡੂ ਵਿਕਾਸ ਦਾ ਮਸੀਹਾ ਸੀ, ਵਿਗਿਆਨਕ ਸੋਚ ਦਾ ਮਾਲਕ ਸੀ। ਕਦੇ ਉਹ ਡਿਪਟੀ ਕਮਿਸ਼ਨਰ, ਕਦੇ ਖੇਤੀਬਾੜੀ ਤੇ ਪੇਂਡੂ ਵਿਕਾਸ ਦਾ ਕੇਂਦਰੀ ਸਕੱਤਰ, ਕਦੇ ਸ਼ਰਨਾਰਥੀਆਂ ਦੇ ਮੁੜ ਵਸਾਊ ਮਹਿਕਮੇ ਦਾ ਡਾਇਰੈਕਟਰ, ਕਦੇ ਪਿੰਡਾਂ ਦਾ ਵਿਕਾਸ ਕਮਿਸ਼ਨਰ, ਕਦੇ ਚੰਡੀਗੜ੍ਹ ਦਾ ਚੀਫ ਕਮਿਸ਼ਨਰ ਤੇ ਕਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਣਿਆ। ਉਹਨੇ ਦਰਜਨਾਂ ਕਿਤਾਬਾਂ ਤੇ ਖੋਜ ਪੱਤਰ ਲਿਖੇ। ਉਹ 3-in-1 ਨਹੀਂ, ਉਹ 10-in-1 ਸੀ। ਸੋ ਇਸ ਤਰ੍ਹਾਂ ਦੇ ਮਹਾਨ ਵਿਅਕਤੀ ਬਾਰੇ ਜਦ ਅਸੀਂ ਗੱਲਾਂ ਕਰਦੇ ਹਾਂ ਤਾਂ ਗੱਲਾਂ ਦਾ ਇਹ ਮੁੱਕਣ ਵਿੱਚ ਨਹੀਂ ਆਉਣੀਆਂ, ਗੱਲ ਤੋੜਦੇ ਹਾਂ ਕਿ ਪੰਜਾਬ ਦੇ ਛੇਵਾਂ ਦਰਿਆ ਬਣ ਗਏ, ਉਹਨਾਂ ਦੇ ਸੰਘਰਸ਼ ਦੀ। ਇੱਥੋਂ 10ਵੀਂ ਪੜ੍ਹਨ ਤੋਂ ਬਾਅਦ, ਬਹੁਤ ਅੱਛੇ ਨੰਬਰ ਲੈਣ ਤੋਂ ਬਾਅਦ, ਔਰ ਇੱਥੇ ਇੱਕ ਅੰਗਰੇਜ਼ੀ ਦਾ ਛੋਟਾ ਜਿਹਾ ਪਰਚਾ ਵੀ ਚਲਾਇਆ ਸੀ ਉਹਨਾਂ ਨੇ ਵਿਦਿਆਰਥੀ ਹੁੰਦਿਆਂ, ਮੁਕਤਸਰ ਹਾਈ ਸਕੂਲ ਦੇ ਵਿਦਿਆਰਥੀ ਹੁੰਦਿਆਂ। ਔਰ ਇੱਥੋਂ ਦੀ ਜਿਹੜੀ ਬਿਲਡਿੰਗ ਬਣੀ ਆ ਉਹਦੇ ਲਈ ਫੰਡ ਵੀ ਇਕੱਠਾ ਕਰਕੇ ਦਿੱਤਾ ਸੀ। ਫੰਡ ਪਤਾ ਕਿੰਨਾ ਇਕੱਠਾ ਕਰਕੇ ਦਿੱਤਾ ਸੀ? ਉਹਨਾਂ ਦਿਨਾਂ ਦੇ ਵਿੱਚ ਪਹਿਲੀ ਵਰਲਡ ਵਾਰ ਦੇ ਵਿੱਚ ਇੱਕ ਫੌਜੀ ਦੀ ਤਨਖਾਹ 6 ਰੁਪਏ ਮਹੀਨਾ ਹੁੰਦੀ ਸੀ। ਇਹਨਾਂ ਦੀ ਆਪ ਬੀਤੀ ਦੇ ਵਿੱਚ ਜ਼ਿਕਰ ਹੈ ਔਰ ਇਹਨਾਂ ਦੀ ਵੱਡੀ ਭੈਣ ਨੇ ਦੱਸਿਆ ਹੋਇਆ, ਹਰਬੰਸ ਕੌਰ ਨੇ, ਕਿ 300 ਰੁਪਇਆ ਇਹ ਮਹਿੰਦਰ ਸਿੰਘ, ਰਜਿੰਦਰ ਸਿੰਘ ਹੋਰਾਂ ਨੇ ਇਕੱਠਾ ਕਰਕੇ ਖਾਲਸਾ ਹਾਈ ਸਕੂਲ ਦੀ ਬਿਲਡਿੰਗ ਵਾਸਤੇ ਦਿੱਤਾ। ਜੇ ਉਹ 300 ਰੁਪਇਆ, ਮੇਰਾ ਖਿਆਲ ਉਹਦਾ ਜਿਹੜਾ ਕਿੱਲਾ ਖਰੀਦਣ ਦਾ ਭਾਅ ਵੀ ਜਿਹੜਾ ਹੋਊਗਾ ਨਾ, ਉਹ ਵੀ 100 ਰੁਪਇਆ ਹੋਣਾ ਮਸਾ। ਤੋ ਏਡਾ ਵੱਡਾ ਯੋਗਦਾਨ ਬਤੌਰ ਵਿਦਿਆਰਥੀ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਦਸ਼ਮੇਸ਼ ਕੌਂਸਲ ਵਾਲੇ, ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਇਸ ਵਿਦਿਆਰਥੀ ਨੇ ਤੁਹਾਡੀਆਂ ਬਿਲਡਿੰਗਾਂ ਦੇ ਵਿੱਚ, ਤੁਹਾਡੀਆਂ ਬਿਲਡਿੰਗਾਂ ਦੀਆਂ ਨੀਹਾਂ ਭਰਨ ਦੇ ਵਿੱਚ
ਆਪਣੇ ਕੋਲੋਂ ਆਪਣੇ ਜੇਬ ਖਰਚੋਂ ਤੇ ਹੋਰਨਾਂ ਮਿੱਤਰਾਂ ਦੋਸਤਾਂ ਤੋਂ ਇਕੱਠੇ ਕਰਕੇ ਇਹ 300 ਰੁਪਈਆ, ਉਹਨਾਂ ਦਿਨਾਂ ਦਾ 300 ਰੁਪਈਆ ਉਹ ਇਸ ਨੂੰ ਉਹਨਾਂ ਨੇ ਭੇਟ ਕੀਤਾ ਸੀ। ਤੋ ਫਿਰ ਉਸ ਤੋਂ ਬਾਅਦ ਨੰਬਰ ਹਾਈ ਫਸਟ ਡਿਵੀਜ਼ਨ ਦੇ ਵਿੱਚ ਦੋਨੇ ਭਰਾ ਇੱਕ ਦੇ 519, ਇੱਕ ਦੇ 520। ਤੋ ਫਿਰ ਉਸ ਤੋਂ ਬਾਅਦ ਇਹ ਪੜ੍ਹੇ ਜਾ ਕੇ ਲਾਹੌਰ, ਲਾਹੌਰ ਦੇ ਵਿੱਚ ਉੱਥੇ ਐਫ ਐਸ ਸੀ ਕੀਤੀ, ਉੱਥੇ ਬੀ ਐਸ ਸੀ ਕੀਤੀ, ਉੱਥੇ ਐਮ ਐਸ ਸੀ ਕੀਤੀ, ਫਿਰ ਪੀ ਐਚ ਡੀ ਕੀਤੀ। ਫਿਰ ਆਪਣੇ ਪਹਿਲਾਂ ਦਿਨ ਇਹਨੇ ਮਨ ਦੇ ਵਿੱਚ ਆਈ ਕਿ ਚਲੋ ਬਈ ਆਪਾਂ ਕਿਸੇ ਕਾਲਜ ਦੇ ਵਿੱਚ ਲੈਕਚਰ ਲਾ ਕੇ ਵੇਖਦੇ ਹਾਂ। ਬੋਟਨੀ ਦੀ ਇਹਨਾਂ ਦੀ ਐਮ ਐਸ ਸੀ ਸੀ, ਬਾਇਓਲੋਜੀ ਦੀ ਮੁੱਢਲੀ ਪੜ੍ਹਾਈ, ਪੀ ਐਚ ਡੀ। ਇਹ ਚਲੇ ਗਏ ਖਾਲਸਾ ਕਾਲਜ ਅੰਮ੍ਰਿਤਸਰ, ਉੱਥੇ ਪੋਸਟਿੰਗ ਸੀ ਲੈਕਚਰਾਰ ਦੀ। ਮੈਂ ਜ਼ਿਕਰ ਕੀਤਾ ਕਿ ਪਹਿਲਾਂ ਇਹਨਾਂ ਨੇ ਜਿਹੜੀਆਂ ਪੜ੍ਹਾਈਆਂ ਕੀਤੀਆਂ ਸੀ ਉਹਦੇ ਮੁਤਾਬਕ ਇਹਨਾਂ ਦਾ ਇਹ ਸੈਕੂਲਰ ਸੁਭਾਅ ਦੇ ਸੀ। ਇਹਨਾਂ ਦੇ ਪੱਗ ਤਾਂ ਜ਼ਰੂਰ ਬੰਨੀ ਹੋਈ ਸੀ, ਨੌਜਵਾਨ ਸੀ, ਦਾੜੀ ਵਿਰਲੀ ਜਿਹੀ ਸੀ। ਤੇ ਕਾਲਜ ਕਮੇਟੀ ਦੇ ਪ੍ਰਧਾਨ ਨੇ, ਕਾਲਜ ਦੀ ਕੌਂਸਲ ਦੇ ਪ੍ਰਧਾਨ ਨੇ ਪੁੱਛ ਲਿਆ ਇਸ ਨੌਜਵਾਨ ਨੂੰ ਕਿ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੁੰਦੇ ਹੋ। ਤਾਂ ਮਹਿੰਦਰ ਸਿੰਘ ਰੰਧਾਵਾ ਹੋਰਾਂ ਦਾ ਜਵਾਬ ਇਹ ਸੀ ਕਿ ਮੈਂ ਤਾਂ ਸਮਝਿਆ ਸੀ ਕਿ ਤੁਸੀਂ ਮੈਨੂੰ ਬਾਟਨੀ ਦਾ ਲੈਕਚਰਰ ਰੱਖਣ ਵਾਸਤੇ ਬੁਲਾਇਆ ਤੇ ਮੈਂ ਤਾਂ ਉਸ ਵਾਸਤੇ ਆਇਆ ਸੀ। ਤੇ ਨਾਲ ਹੀ ਉਹ ਆਪਦੀ ਬੀਤੀ ਚ ਲਿਖਦੇ ਆ ਕਿ ਵੀ ਮੇਰੇ ਮਨ ਚ ਉਸ ਵੇਲੇ ਖਿਆਲ ਆਇਆ ਕਿ ਇਹ ਤੇਰੇ ਕੰਮ ਕਰਨ ਦੀ ਜਗ੍ਹਾ ਨਹੀਂ, ਇਹ ਨਾ ਤੈਨੂੰ ਪਸੰਦ ਨਹੀਂ ਕਰਨਾ। ਤੇ ਕਹਿੰਦਾ ਅੰਦਰੋਂ ਮਨੋ ਮਨੀ ਮੈਂ ਵੀ ਪਸੰਦ ਨਹੀਂ ਕੀਤਾ। ਤੇ ਮੈਂ ਕਿਹਾ ਵੀ ਚਲੋ ਇੱਥੇ ਹੁਣ ਮੈਂ ਲੈਕਚਰ ਨਹੀਂ ਲੱਗਣਾ। ਉਹ ਵਾਪਸ ਆ ਗਏ ਤੇ ਫਿਰ ਆਈ ਸੀ ਐਸ ਦੀ ਤਿਆਰੀ ਕਰ ਲਾਂਗੇ। ਉਹ ਸੰਘਰਸ਼ ਬਹੁਤ ਉਹਨਾਂ ਦਾ ਡਾਢਾ ਸੰਘਰਸ਼ ਸੀ, ਬੜੀਆਂ ਕਿਤਾਬਾਂ ਪੜ੍ਹੀਆਂ। ਉਹਨਾਂ ਦੇ ਪਿਤਾ ਜੀ ਨੇ ਕੋਈ ਜ਼ਮੀਨ ਲਈ ਸੀ ਗੰਗਾਨਗਰ ਵੱਲ, ਉੱਥੇ ਜਾ ਕੇ ਖਾਲ ਦੇ ਉੱਤੇ ਵਾਣ ਦੀ ਮੰਜੀ ਰੱਖ ਕੇ, ਜਿੱਥੇ ਦਰਖਤ ਲੱਗਿਆ ਹੋਇਆ ਸੀ ਹੇਠਾਂ ਦੀ ਖਾਲ ਵੱਗਦਾ ਸੀ, ਵਾਣ ਦੀ ਮੰਜੀ ਰੱਖ ਲਈ ਉਹਦੇ ਤੇ, ਇੱਕ ਢੋਲ ਲਾਉਣ ਵਾਸਤੇ ਮੋਟਾ ਖੱਦਰ ਦਾ ਸਰਾਣਾ ਲਾ ਲਿਆ ਔਰ ਘੰਟਿਆਂ ਬੱਧੀ ਉੱਥੇ ਫਿਰ ਆਈ ਸੀ ਐਸ ਦੇ ਟੈਸਟ ਦੀ ਤਿਆਰੀ ਕਰਨੀ ਸ਼ੁਰੂ ਕਰ ਲਈ। ਉਹ ਤਿਆਰੀ ਫੜ ਲਿਆਈ, ਉਹਦੇ ਵਿੱਚ ਉਹ ਸਿਲੈਕਟ ਹੋ ਗਏ ਔਰ ਉਸ ਤੋਂ ਬਾਅਦ ਉਹ ਜਿਵੇਂ ਕਿ ਇਸ ਪਾਸੇ ਦੀ ਪਹਿਲਾਂ ਥੋੜ੍ਹਾ ਜਿਹਾ ਤਜਰਬਾ ਦਵਾਉਂਦੇ ਆ ਕਿਸੇ ਡਿਪਟੀ ਕਮਿਸ਼ਨਰ ਦੇ ਨਾਲ ਲਾ ਕੇ, ਫਿਰ ਡਿਪਟੀ ਕਮਿਸ਼ਨਰ, ਤੇ ਪਹਿਲੀ ਪਹਿਲੀ ਡਿਪਟੀ ਕਮਿਸ਼ਨਰੀ ਜਿਹੜੀ ਉਹਨਾਂ ਨੇ ਕੀਤੀ ਉਹ ਜ਼ਿਆਦਾ ਯੂਪੀ ਦੇ ਜ਼ਿਲ੍ਹਿਆਂ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਜ਼ਿਲ੍ਹਿਆਂ ਦੇ ਵਿੱਚ ਕੀਤੀ ਔਰ ਉਹਦੇ ਵਿੱਚ ਲਾਇਬ੍ਰੇਰੀਆਂ ਬਣਾਈਆਂ, ਪਿੰਡਾਂ ਦੇ ਵਿੱਚ ਕਾਫੀ ਸਾਰਾ ਸੁਧਾਰ ਲਿਆਂਦਾ, ਜਾਗਰਤ ਕੀਤਾ, ਚੰਗਾ ਪ੍ਰਬੰਧ ਦਿੱਤਾ, ਨਾਮਨਾ ਖੱਟਿਆ। ਔਰ ਉਸ ਤੋਂ ਬਾਅਦ 1946 ਦੇ ਵਿੱਚ ਸਰਦਾਰ ਵੱਲਭ ਭਾਈ ਪਟੇਲ ਨੇ ਇਹ ਦੇਖਿਆ ਕਿ ਵੀ ਦੇਸ਼ ਨੂੰ ਆਜ਼ਾਦੀ ਮਿਲਣ ਲੱਗੀ ਆ ਔਰ ਉੱਧਰ ਪੋਠੋਹਾਰ ਵੱਲ ਰੌਲੇ ਪੈ ਚੁੱਕੇ ਹੋਏ ਆ ਤੇ ਉੱਥੇ ਹਿੰਦੂ ਸਿੱਖਾਂ ਨੂੰ ਮਾਰਿਆ ਜਾ ਰਿਹਾ ਤੇ ਉਹ ਉੱਥੋਂ ਉੱਜੜ ਪੁੱਜੜ ਕੇ ਆਉਣਗੇ 1947 'ਚ ਤੇ ਉਹਨਾਂ ਨੂੰ ਵੀ ਸੰਭਾਲਣਾ ਤੇ ਜੇ ਕੋਈ ਇਸ ਤਰ੍ਹਾਂ ਦੇ ਦੰਗੇ ਹੁੰਦੇ ਨੇ ਉਹਨਾਂ ਨੂੰ ਕੰਟਰੋਲ ਵੀ ਕਰਨਾ। ਤਾਂ ਉਹਨਾਂ ਦੇ ਮਨ 'ਚ ਆਈ ਕਿ ਵੀ ਇੱਥੇ ਜਿਹੜਾ ਡਿਪਟੀ ਕਮਿਸ਼ਨਰ ਹੋਣਾ ਚਾਹੀਦਾ ਦਿੱਲੀ ਦਾ ਉਹ ਇੱਕ ਤਾਂ ਧਰਮ ਨਿਰਪੱਖ ਹੋਵੇ, ਦੂਜਾ ਉਹ ਜਿਗਰੇ ਵਾਲਾ ਹੋਵੇ, ਤਕੜਾ ਹੋ ਕੇ ਫੈਸਲੇ ਲੈਣ ਵਾਲਾ ਹੋਵੇ। ਤਾਂ ਉਹਨਾਂ ਨੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋਰਾਂ ਨੂੰ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦਿੱਲੀ ਦੇ ਵਿੱਚ ਆ ਕੇ ਡਿਪਟੀ ਕਮਿਸ਼ਨਰ ਬਣੋ। ਉਦੋਂ ਤੱਕ ਦਿੱਲੀ ਦੇ ਵਿੱਚ ਦੰਗੇ ਸ਼ੁਰੂ ਹੋ ਗਏ ਸਨ, ਛੁਰੇਬਾਜ਼ੀ ਚੱਲ ਪਈ ਸੀਗੀ। ਤਾਂ ਲਿਖਦੇ ਆਪਦੀ ਆਪ ਬੀਤੀ ਦੇ ਵਿੱਚ ਕਿ ਮੈਂ ਜਿਸ ਵੇਲੇ ਆਇਆ ਤਾਂ ਖਜ਼ਾਨਾ ਗਿਣਿਆ,
मैं खजाना गिणवा रहा सीगा, खबर मिली कि फलाने थान से दंगे हो गए ने, फलाने थान फलाना बंदा कोई फटड़ कर दिता गया, कोई मार दिता गया। ये कहते भी पहला हूं मैं ये खजाने वाला काम नबेड़ लैन दो, काम मैं वह भी सारे नबेड़ लवाना, कल ही दंगे बंद करवा दें। तो फिर यह घोड़े से सवार होके जिगरे वाले से तकड़े से पिछोकड़ से पंजाब का पेंडू, तो इन्होंने अपने आप को इस तरह पेश किया कि जिहड़े जिहड़े दंगाकारी सी उन्हां नूं गिरफ्तार किया, उन्हां नूं दबकाया समझाया ते कंट्रोल च कर ली सारी स्थिति। और 1947 दे दिन जदों कहिंदे कि किसे तों कतलोगारत किसे अफसर तों रोकणी, हिंसा रोकणी बहुत ही वड्डा मुश्किल काम गिणिया जांदा सीगा, ਉਹ ਵੀ ਕੰਟਰੋਲ ਕਰਕੇ ਵਿਖਾਈ। ਡਾਕਟਰ ਮਹਿੰਦਰ ਸਿੰਘ ਦਾਵਾ ਨੇ ਬਤੌਰ ਡੀਸੀ ਦਿੱਲੀ ਦੇ, ਤੇ ਹੁਣ ਤੁਸੀਂ ਆਪਾਂ ਦੇਖ ਹੀ ਰਹੇ ਹਾਂ ਕਿਸਾਨ ਅੰਦੋਲਨ ਦੇ ਵਿੱਚ ਕਿ ਹੁਣ ਜਿਹੜੀ ਹਿੰਸਾ ਹੈਗੀ ਆ, ਕਿੰਨੇ ਹੀ ਅਫਸਰ ਨੇ, ਕਿੰਨਾ ਕੁਛ ਹੀ ਹੈਗਾ, ਹੁਣ ਵੀ ਵਿੱਚੇ ਆਪ ਖੁਦਰਾਪਣ, ਵਿੱਚੇ ਪੱਥਰਬਾਜ਼ੀ, ਵਿੱਚੇ ਚੈਲੰਜਬਾਜ਼ੀ ਤੇ ਹਿੰਸਕ ਘਟਨਾਵਾਂ ਹੋ ਹੀ ਜਾਂਦੀਆਂ ਨੇ। ਤਾਂ ਧੰਨ ਹੈ ਡਾਕਟਰ ਮਹਿੰਦਰ ਸਿੰਘ ਅੰਦਾਵਾ ਜਿਹਨ ਉਹ ਦਿੱਲੀ ਦੇ ਵਿੱਚ ਘਟਨਾਵਾਂ ਉਦੋਂ ਰੋਕੀਆਂ। ਇਹ ਵੱਖਰੀ ਗੱਲ ਹੈ ਕਿ ਉਹਦੀ ਗੱਲ ਨਾ ਮੰਨੀ ਗਈ ਕਰਕੇ ਮਹਾਤਮਾ ਗਾਂਧੀ ਜੀ ਦਾ ਮਹਾਤਮਾ ਗਾਂਧੀ ਜੀ ਦੀ ਹੱਤਿਆ ਹੋਈ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਮਹਾਤਮਾ ਗਾਂਧੀ ਜੀ ਜਿਹੜੀਆਂ ਸਭਾਵਾਂ ਕਰਦੇ ਨੇ ਉਹਦੇ ਤੇ ਪਹਿਰਾ ਲੱਗਣਾ ਚਾਹੀਦਾ, ਸਕਿਉਰਿਟੀ ਲੱਗਣੀ ਚਾਹੀਦੀ। ਪਰ ਮਹਾਤਮਾ ਗਾਂਧੀ ਜੀ ਕਹਿੰਦੇ ਸਨ ਕਿ ਮੈਨੂੰ ਕਿਸੇ ਤਰ੍ਹਾਂ ਦੀ ਸਕਿਉਰਿਟੀ ਦੀ ਲੋੜ ਨਹੀਂ। ਉਸ ਦਿਨ ਦਾ ਉਹ ਵਰਣਨ ਕਰਦੇ ਆ ਆਪਣੀ ਕਿਤਾਬ ਦੇ ਵਿੱਚ ਕਿ ਵੀ ਮੈਂ ਉਸ ਦਿਨ ਮੈਨੂੰ ਤਾਪ ਚੜਿਆ ਹੋਇਆ ਸੀ, ਢਿੱਲਾ ਮੱਠਾ ਸੀ, ਮੈਂ ਆਪਣੇ ਘਰ ਦੇ ਵਿੱਚ ਹੀ ਆਰਾਮ ਕਰ ਰਿਹਾ ਸੀਗਾ ਕਿ ਖਬਰ ਮਿਲੀ ਕਿ ਮਹਾਤਮਾ ਗਾਂਧੀ ਜੀ ਦੀ ਹੱਤਿਆ ਹੋ ਗਈ। ਮੈਂ ਉਸ ਵੇਲੇ ਉੱਠਿਆ, ਪਹੁੰਚਿਆ, ਬਹੁਤ ਸੋਗ, ਬਹੁਤ ਦੁੱਖ। ਤੇ ਫਿਰ ਮੈਂ ਉਸ ਤੋਂ ਬਾਅਦ ਕਹਿੰਦੇ ਗਿਆ ਉਸ ਥਾਣੇ ਜਿੱਥੇ ਉਹ ਹੱਤਿਆ ਕਰਨ ਵਾਲਾ ਨੱਥੂ ਰਾਮ ਗਾਡਸੇ ਜਿਹਨੂੰ ਉੱਥੇ ਗ੍ਰਿਫਤਾਰ ਕਰਕੇ ਲੈ ਗਏ ਸੀਗੇ। ਤੇ ਕਹਿੰਦੇ ਮੈਂ ਜਿਸ ਵੇਲੇ ਉਸ ਬੰਦੇ ਨੂੰ ਦੇਖਿਆ, ਉਹ ਬੰਦਾ ਆਪ ਹਰੇ ਹੀ ਗੱਲਾਂ ਕਰੀ ਜਾ ਰਿਹਾ ਸੀ, ਬੋਲੋਂ ਹਟ ਨਹੀਂ ਸੀ ਰਿਹਾ। ਪਤਾ ਨਹੀਂ ਉਹਦੇ ਅੰਦਰ ਜਿਹੜੀ ਕੀ ਸੀਗੀ ਕਿ ਉਹ ਮੈਨੂੰ ਐਂ ਲੱਗਿਆ ਕਿ ਜਿਵੇਂ ਇਹਦਾ ਦਿਮਾਗ ਹਿੱਲਿਆ ਹੋਵੇ। ਤੋ ਸਾਰੀ ਸਥਿਤੀ ਕੰਟਰੋਲ ਕੀਤੀ, ਅਗਲੇ ਦਿਨ ਖੁਦ ਘੋੜੇ ਤੇ ਚੜ੍ਹ ਕੇ ਉਹ ਰਾਜਘਾਟ ਤੇ ਜਿੱਥੇ ਮਹਾਤਮਾ ਗਾਂਧੀ ਜੀ ਦਾ ਸੰਸਕਾਰ ਕੀਤਾ ਜਾਣਾ ਸੀ ਉਹਦੇ ਸਾਰੇ ਪ੍ਰਬੰਧ ਕੀਤੇ। ਉਹਦੇ ਵਿੱਚ ਉਹ ਜਿਹੜੀਆਂ ਭੀੜਾਂ ਸੀ ਕੰਟਰੋਲ ਕਰਨ ਦੇ ਵਿੱਚ, ਫਿਰ ਉਸ ਤੋਂ ਬਾਅਦ 15 ਅਗਸਤ ਨੂੰ ਜਿਸ ਵੇਲੇ ਦਿੱਲੀ ਲਾਲ ਕਿਲ੍ਹੇ ਦੇ ਉੱਤੇ ਤਿਰੰਗਾ ਝੰਡਾ ਲਹਿਰਾਇਆ ਗਿਆ, ਉਹਦੀ ਸਾਰੀ ਨਿਗਰਾਨੀ, ਉਹਦਾ ਸਾਰਾ ਪ੍ਰਬੰਧ ਜਵਾਹਰ ਲਾਲ ਨਹਿਰੂ ਜੀ ਦੇ ਕੋਲ ਖੜ ਕੇ ਉਹ ਤਿਰੰਗੇ ਨੂੰ ਲਹਿਰਾਉਣਾ, ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਆਪਣੀ ਉਸ ਜਿਹੜੀ ਉਹਨਾਂ ਦੀ ਸਵੈ ਜੀਵਨੀ ਆ ਉਹਦੇ 'ਚ ਕੀਤੀਆਂ ਨੇ। ਅਤੇ ਉੱਥੇ ਨਾਮਨਾ ਖੱਟਣ ਤੋਂ ਬਾਅਦ ਬਤੌਰ ਡਿਪਟੀ ਕਮਿਸ਼ਨਰ ਫਿਰ ਡਾਕਟਰ ਗੋਪੀ ਚੰਦ ਭਾਰਗਵ ਹੋਣਾ ਨੇ ਉਹਨਾਂ ਨੂੰ ਬੁਲਾ ਲਿਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੇ ਕਿ ਤੁਸੀਂ ਜ਼ਿਲ੍ਹਾ ਅੰਬਾਲਾ ਦੇ ਡਿਪਟੀ ਕਮਿਸ਼ਨਰ ਬਣੋ। ਅੰਬਾਲੇ ਦੇ ਵਿੱਚ ਡਿਪਟੀ ਕਮਿਸ਼ਨਰ ਬਣ ਕੇ ਬਹੁਤ ਪਿੰਡਾਂ ਦਾ ਵਿਕਾਸ ਕੀਤਾ, ਸ਼ਹਿਰਾਂ ਦਾ ਵਿਕਾਸ ਕੀਤਾ, ਕੰਮ ਕੀਤੇ। ਫਿਰ ਉਸ ਵੇਲੇ ਸਭ ਤੋਂ ਵੱਡਾ ਮਸਲਾ ਸੀ ਜਿਹੜੇ ਉਜੜੇ ਪੁਜੜੇ ਲੋਕ ਨੇ, ਕਿਉਂਕਿ 1947 ਦੇ ਵਿੱਚ ਜਿਹੜੀ ਆਜ਼ਾਦੀ ਮਿਲੀ ਹੈ ਉਹਦੇ ਲਈ ਸਭ ਤੋਂ ਵੱਧ ਕੁਰਬਾਨੀਆਂ, ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਪੰਜਾਬੀਆਂ ਨੇ। ਇਹ ਆਨ ਰਿਕਾਰਡ ਹੈ ਕਿ ਸੁਤੰਤਰਤਾ ਸੰਗਰਾਮ ਦੇ ਵਿੱਚ ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ,
ਸਭ ਤੋਂ ਵੱਧ ਫਾਂਸੀਆਂ ਉਮਰ ਕੈਦਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਇਹ ਸਭ ਚੱਲੀਆਂ। ਉਹਦੇ ਵਿੱਚ ਹਿੰਦੂ ਵੀ ਸਨ ਸਿੱਖ ਵੀ ਸਨ, ਉਹਦੇ ਵਿੱਚ ਸੀ ਤਾਂ ਸਾਰੇ ਹੀ, ਪਰ ਜਦੋਂ ਦੇਖਿਆ ਜਾਂਦਾ ਕਿ ਕਿਹੜੇ ਲੋਕ ਜ਼ਿਆਦਾ ਸੀਗੇ ਤਾਂ ਉਹ ਪੰਜਾਬੀ ਸੀ ਸਿੱਖ ਸੀਗੇ। ਪਰ ਸਭ ਤੋਂ ਵੱਧ ਵੱਡਾ ਸ਼ੇਖ ਜਿਹੜਾ ਸੀਗਾ 1947 ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਸਭ ਤੋਂ ਜ਼ਿਆਦਾ ਸ਼ੇਖ ਪਹਿਲੇ ਨੰਬਰ ਤੇ ਪੰਜਾਬ ਨੂੰ ਹੀ ਲੱਗਾ, ਜਿੱਥੋਂ ਸੁਤੰਤਰਤਾ ਸੰਗਰਾਮ ਲਈ ਇਹਨਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸੀ। ਦੂਜਾ ਵੱਡਾ ਸ਼ੇਖ ਲੱਗਿਆ ਬੰਗਾਲ ਨੂੰ, ਉਹਨਾਂ ਨੇ ਵੀ ਬਹੁਤ ਕੁਰਬਾਨੀਆਂ ਦਿੱਤੀਆਂ ਸੀ। ਤੋਂ ਪੰਜਾਬ ਦੀ ਹਾਲਤ ਇਹ ਸੀ ਕਿ ਜਿਹੜਾ ਜਿੱਥੋਂ ਦੀ ਇਹ ਰੈੱਡ ਕਲਿਫ ਲਾਈਨ ਲੰਘੀ, ਜਿੱਥੋਂ ਦੀ ਪੰਜਾਬ ਵੰਡਿਆ ਗਿਆ, ਡਾਕਟਰ ਮਹਿੰਦਰ ਸਿੰਘ ਰੰਧਾਵਾ ਬੜੇ ਵਿਸਥਾਰ ਨਾਲ ਦੱਸਦੇ ਆ ਕਿ ਮੇਰੀ ਬੜੀ ਕੋਸ਼ਿਸ਼ ਰਹੀ, ਮੈਂ ਗਿਆਨੀ ਕਰਤਾਰ ਸਿੰਘ ਹੋਰਾਂ ਨੂੰ, ਬਲਦੇਵ ਸਿੰਘ ਹੋਰਾਂ ਨੂੰ ਮੈਂ ਦੱਸਦਾ ਵੀ ਰਿਹਾ ਕਿ ਜੇ ਆਪਾਂ ਇਸ ਤਰ੍ਹਾਂ ਕਰੀਏ, ਜੇ ਤੁਸੀਂ ਇਸ ਤਰ੍ਹਾਂ ਕਰੋ, ਜੇ ਤੁਸੀਂ ਗੋਲਡ ਮੈਰਿਜ ਕਾਨਫਰੰਸਾਂ ਦੇ ਉੱਤੇ ਕਰੋ, ਰਾਵੀ ਨੂੰ ਹੱਦ ਬਣਾ ਲਓ, ਤਾਂ ਉਹਦੇ ਨਾਲ ਆਪਾਂ ਨੂੰ ਮਿੰਟ ਗੁਮਰੀ ਦੀ ਵਾਰ ਜਿਹੜੀ ਹੈਗੀ ਆ ਉਹ ਸੁਰੱਖਿਅਤ ਰਹਿ ਜਾਊਗੀ, ਜਿੱਥੇ ਕਿ ਸਿੱਖ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਸਿੱਖਾਂ ਦੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਨਨਕਾਣਾ ਸਾਹਿਬ ਵੀ ਰਹਿ ਜਾਊ, ਲਾਹੌਰ ਬੇਸ਼ੱਕ ਦੇਣਾ ਪਿਆ ਤਾਂ ਦੇ ਦਿਓ, ਪਰ ਜਿਵੇਂ ਕਹਿੰਦੇ ਆ ਕਿ ਜੋ ਭਾਣਾ ਵਰਤਣਾ ਸੀ ਵਰਤਿਆ, ਲਾਹੌਰ ਵੀ ਚਲਿਆ ਗਿਆ, ਸਾਰੀ ਸੰਦਲਵਾਰ, ਲੈਲਪੁਰ, ਮਿੰਟ ਗੁਮਰੀ ਸਾਰੇ ਇਲਾਕੇ ਚਲੇ ਗਏ, ਜਿੱਥੇ ਨਵੀਆਂ ਨਹਿਰਾਂ ਗਈਆਂ ਸਨ, ਜਿੱਥੇ ਨਵੀਆਂ ਨਹਿਰੀ ਕਲੋਨੀਆਂ ਵਸੀਆਂ, ਔਰ ਜਿੱਥੇ ਕਿਸਾਨਾਂ ਨੇ ਉਹ ਬਾੜਾਂ ਆਬਾਦ ਕੀਤੀਆਂ, ਮੁਰੱਬੇ ਜਿਹੜੇ ਸੀ ਉੱਥੇ ਆਪਣੇ ਬਣਾਏ, ਆਲੀਸ਼ਾਨ ਘਰ ਬਣਾਏ, ਖੁਸ਼ਹਾਲ ਜੀਵਨ ਜਿਉਂਦੇ ਸੀਗੇ, ਉਹਨਾਂ ਸਾਰਿਆਂ ਨੂੰ 1947 ਦੇ ਵਿੱਚ ਸਭ ਕੁਝ ਛੱਡ ਕੇ ਆਪਣੇ ਮੁਰੱਬੇ, ਆਪਣੇ ਬਾਗ ਬਗੀਚੇ, ਆਪਣੀਆਂ ਹਵੇਲੀਆਂ ਉਹ ਛੱਡ ਕੇ ਨੱਠਣਾ ਭੱਜਣਾ ਪਿਆ। ਗੱਡਿਆਂ ਦੇ ਉੱਤੇ ਜੋ ਕੋਈ ਮਾੜਾ ਮੋਟਾ ਸਮਾਨ ਲੱਭ ਸਕਦਾ ਸੀ ਲੱਦਿਆ, ਪਸ਼ੂ ਡੰਗਰ ਜੋ ਲਿਆ ਸਕਦਾ ਸੀ ਲਿਆਇਆ, ਰਾਹ ਦੇ ਵਿੱਚ ਮਰਦੇ ਆਏ, ਖਪਦੇ ਆਏ, ਤੇ ਜਿਸ ਵੇਲੇ ਉਹ ਪੂਰਬੀ ਪੰਜਾਬ ਦੇ ਵਿੱਚ ਆਏ, ਪੂਰਬੀ ਪੰਜਾਬ ਦਾ ਬੁਰਾ ਹਾਲ ਸੀ। ਪੂਰਬੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ 29 ਜ਼ਿਲ੍ਹੇ ਸਾਰੇ ਵੱਡੇ ਪੰਜਾਬ ਦੇ, 13 ਜ਼ਿਲ੍ਹੇ ਇੱਧਰ ਪੂਰਬੀ ਪੰਜਾਬ 'ਚ ਰਹਿ ਗਏ, ਉਹ ਜਿਹੜੇ ਕਿ ਆਪਣੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਦੀਆਂ ਨਿਆਣੀਆਂ ਤੱਕ ਸਨ। ਉਹਦੇ ਵਿੱਚ ਇੰਨੇ ਵੀ ਦਾਣੇ ਨਹੀਂ ਸੀ ਹੁੰਦੇ ਜਿਹੜੇ ਉਸ ਵੇਲੇ ਦੀ ਆਬਾਦੀ ਦੇ ਮੁਤਾਬਕ ਚੜ੍ਹਦੇ ਪੰਜਾਬ 'ਚ ਰਹਿੰਦੇ ਲੋਕਾਂ ਦਾ ਢਿੱਡ ਭਰ ਸਕਣ। ਉਹਦੇ ਲਈ ਫਿਰ ਸਕੀਮਾਂ ਲਾਈਆਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ, ਖੇਤੀਬਾੜੀ ਦੀਆਂ, ਔਰ ਉਹ ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉੱਜੜ ਕੇ ਆਏ ਸੀ, 57 ਲੱਖ ਏਕੜ ਬਹੁਤ ਹੀ ਉਪਜਾਊ ਜ਼ਮੀਨ ਛੱਡ ਕੇ ਆਏ ਸੀ, 40,000 ਕਿਸਾਨ, 4 ਲੱਖ ਕਿਸਾਨ, ਔਰ ਇੱਥੇ ਜ਼ਮੀਨ ਉਦੋਂ ਕਿਤੇ ਘੱਟ ਸੀ ਪੰਜਾਬ ਦੇ ਵਿੱਚ ਜਿਹੜੀ ਮੁਸਲਮਾਨ ਛੱਡ ਕੇ ਗਏ ਸੀ, ਉਹ ਜ਼ਮੀਨ 45 ਲੱਖ ਕਿੱਲੇ ਸੀਗੇ, 12 ਲੱਖ ਕਿੱਲੇ ਕੱਟ। ਤੋਂ ਫਿਰ ਜ਼ਮੀਨਾਂ 'ਤੇ ਕਾਟ ਵੀ ਲੱਗੀ, ਜ਼ਮੀਨਾਂ ਵੀ ਮਾੜੀਆਂ, ਉਹ ਫਿਰ ਰਿਹੈਬਲੀਟੇਸ਼ਨ ਦਾ ਕੰਮ ਸੰਭਾਲਣ ਦੇ ਵਿੱਚ ਮਹਿੰਦਰ ਸਿੰਘ ਰੰਧਾਵਾ ਜੀ ਆਏ, ਅਤੇ ਇਹ ਦੁਨੀਆ ਭਰ 'ਚ ਇੱਕ ਰਿਕਾਰਡ ਹੈ ਕਿ ਉਸ ਦੀ ਅਗਵਾਈ ਦੇ ਵਿੱਚ 7,000 ਪਟਵਾਰੀ ਵੀ ਲੱਗੇ ਰਹੇ, ਹੋਰ ਕਿੰਨੇ ਹੀ ਅਫੀਸਰ ਲੱਗੇ ਰਹੇ, ਔਰ ਉਹਨਾਂ ਨੇ ਉਹ ਜਿਹੜੀਆਂ ਜ਼ਮੀਨਾਂ ਸੀ ਉਹਨਾਂ ਲੋਕਾਂ ਨੂੰ, ਉਜੜੇ ਪੁਜੜੇ ਕਿਸਾਨਾਂ ਨੂੰ ਅਲਾਟ ਕੀਤੀਆਂ। ਇਹ ਕੰਮ ਕਰਨ ਤੋਂ ਬਾਅਦ ਇਹਦੇ ਮੁਕਾਬਲੇ ਤੁਸੀਂ ਦੇਖੋ ਪੱਛਮੀ ਪੰਜਾਬ ਦੇ ਵਿੱਚ ਜਿਹੜੇ ਇੱਧਰੋਂ ਮੁਸਲਮਾਨ ਜ਼ਿਮੀਂਦਾਰ ਗਏ ਸੀ ਉਹ ਵਿਚਾਰੇ 15-20 ਸਾਲ ਰੋਂਦੇ ਰਹੇ ਨਵੀਆਂ ਜ਼ਮੀਨਾਂ ਆਪਣੇ ਨਾਂ ਅਲਾਟ ਕਰਾਉਣ ਲਈ। ਬੰਗਾਲ ਦੇ ਵਿੱਚ ਵੀ ਲੋਕ ਰੋਲਦੇ ਰਹੇ, ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਅਫਸਰ ਸੀਗਾ ਜਿਹਨੇ ਪੰਜਾਬ ਦੇ ਉਜੜੇ ਕਿਸਾਨਾਂ ਨੂੰ, ਪੱਛਮੀ ਪੰਜਾਬ ਦੇ ਕਿਸਾਨਾਂ ਨੂੰ, ਜ਼ਮੀਨਾਂ ਛੱਡੇ ਕਿਸਾਨਾਂ ਨੂੰ ਵਸਾਉਣ ਦੇ ਵਿੱਚ 2-4 ਸਾਲਾਂ ਦੇ ਵਿੱਚ ਹੀ ਜਿਹੜੀ ਹੈਗੀ ਆ ਇਹ
ਜਿਹੜਾ ਕਾਰਜਾਂ ਨੇਪਰੇ ਚਾੜ ਲਿਆ। ਉਸ ਤੋਂ ਬਾਅਦ ਫਿਰ ਅਗਲੀ ਗੱਲ ਆਈ ਕਿ ਬਈ ਜਿਸ ਤਰ੍ਹਾਂ ਦਾ ਸਾਡਾ ਮੁੱਢ ਕਦੀਮ ਤੋਂ ਤੁਰਿਆ ਆਉਂਦਾ ਬਾਬਾ ਬੰਦਾ ਬਹਾਦਰ ਜੀ ਨੇ ਜ਼ਮੀਨਾਂ ਦੇ ਮਾਲਕ ਦਾ ਬਣਾ ਦਿੱਤਾ ਸੀਗਾ ਮੁਜ਼ਾਹਰਿਆਂ ਨੂੰ, ਜਿੰਨੀਆਂ ਜ਼ਮੀਨਾਂ ਕਿਸੇ ਤੋਂ ਬਲੀਆਂ ਜਾਂਦੀਆਂ ਸੀ, ਵਹਿ ਸਕਦੀਆਂ ਸੀ, ਉਹ ਜ਼ਮੀਨਾਂ ਦੇ ਮਾਲਕ ਬਣ ਗਏ ਸਾਡੇ ਕਈ ਪੀੜ੍ਹੀਆਂ ਪਹਿਲਾਂ ਦੇ ਵੱਡ ਵਡੇਰੇ। ਫਿਰ ਇੱਥੇ ਜਿਹੜਾ ਰਿਵਾਜ ਸਾਡੇ ਇਸ ਤਰ੍ਹਾਂ ਦਾ ਸੀ ਜ਼ਮੀਨਾਂ ਦੇ ਮਾਲਕਾਂ ਦਾ ਕਿ ਉਹਦੇ ਅਗਾਂਹ ਜਿੰਨੇ ਪੁੱਤਰ ਹੁੰਦੇ ਸੀ ਉਹਨਾਂ 'ਚ ਜ਼ਮੀਨ ਵੰਡੀ ਜਾਂਦੀ ਸੀ। ਔਰ ਪਹਿਲਾਂ ਪਹਿਲਾਂ ਤਾਂ ਇਹ ਸੀ ਕਿ ਸੰਤਾਨ ਸਮਝਣ ਤਾਂ ਹੈ ਨਹੀਂ ਸੀਗੀ, ਕਿਸੇ ਦੇ 5 ਪੁੱਤਰ ਨੇ, ਕਿਸੇ ਦੇ 7 ਪੁੱਤਰ ਨੇ, ਬਲਕਿ ਅੰਗਰੇਜ਼ ਤਾਂ ਕਹਿੰਦੇ ਸੀਗੇ ਕਿ ਜਿਹਦੇ ਵਧੇਰੇ ਪੁੱਤਰ ਹੋਣਗੇ ਉਹਨਾਂ ਨੂੰ ਅਸੀਂ ਬਾਹਰ ਦੇ ਵਿੱਚ ਜ਼ਮੀਨਾਂ ਅਲਾਟ ਕਰਾਂਗੇ। ਲੜਕੀਆਂ ਜਿਹੜੀਆਂ ਸੀਗੀਆਂ ਕਾਫੀ ਸਾਰੀਆਂ ਲੜਕੀਆਂ ਜੰਮਣ ਸਾਰ ਮਾਰ ਦਿੱਤੀਆਂ ਜਾਂਦੀਆਂ ਸੀ, ਸਾਰਿਆਂ ਦੇ ਵਿਆਹ ਨਹੀਂ ਸੀ ਹੁੰਦੇ ਸਾਰੇ ਕਿਸਾਨਾਂ ਦੇ। 5-6 ਭਰਾਵਾਂ ਚੋਂ 2-3 ਛੜੇ ਰਹਿ ਜਾਂਦੇ ਸੀਗੇ, ਜਿਹਨਾਂ ਦੇ ਅਗਾਂਹ ਬੱਚੇ ਹੁੰਦੇ ਸੀਗੇ ਉਹਨਾਂ ਬੱਚਿਆਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਂਦੀਆਂ ਸੀ, ਪੀੜ੍ਹੀ ਦਰ ਪੀੜ੍ਹੀ ਜ਼ਮੀਨਾਂ ਵੰਡੀਆਂ, ਫਿਰ ਥੋੜ੍ਹੀਆਂ ਤੋਂ ਥੋੜ੍ਹੀਆਂ ਹੁੰਦੀਆਂ ਗਈਆਂ ਅਤੇ ਟੋਟਿਆਂ 'ਚ ਵੰਡੀਆਂ ਗਈਆਂ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਬਚਪਨ 'ਚ ਅਸੀਂ ਟਾਕੀ ਕਹਿੰਦੇ ਹੁੰਦੇ ਸੀ, ਸਾਡੀ ਇੱਕ ਟਾਕੀ ਉੱਧਰ ਆ, ਇੱਕ ਟਾਕੀ ਉੱਧਰ ਆ। ਮੈਂ ਹੁਣ ਕਿਹਾ ਸੀ ਮੈਂ ਸਾਲ 'ਚ ਹਾਂ, ਅਤੇ ਨਿੱਕੇ ਹੁੰਦੇ ਪੱਠੇ ਪੁੱਠੇ ਲੈਣ ਜਾਣੇ, ਡੰਗਰ ਚਾਰਨ ਜਾਣੇ, ਅਤੇ ਵੀ ਆਹ ਜਿਹੜਾ ਹੈਗਾ ਬੋੜੇ ਬੋੜੇ ਖੂਹ ਵਾਲਾ ਪਾਸਾ ਹੈਗਾ, ਆਹ ਬਿਗਿਆਂ ਵਾਲਾ ਹੈਗਾ, ਆਹ ਮਹਿਰਾ, ਆਹ ਚੀਮਿਆਂ, ਆਹ ਬੱਲੂ ਵਾਲਾ, ਆਹ ਰੋਹੀ ਆ, ਆਹ ਬਾਬਾ ਵਾਲੀ ਰੋਹੀ ਆ, ਆਹ ਢਾਬ ਵਾਲਾ ਖੇਤ ਆ। ਤੋ ਜਿਹੜੀਆਂ ਟਾਕੀਆਂ ਸੀਗੀਆਂ, ਜ਼ਮੀਨ ਭਾਵੇਂ ਕਿਸੇ ਕਿਸਾਨ ਦੀ 10 ਕਿੱਲੇ ਸੀ, 10 ਘੁਮਾ ਸੀ, 5 ਘੁਮਾ ਸੀ, 20 ਘੁਮਾ ਸੀ, ਪਰ ਉਹ ਖਿਲਰੀ ਗਈ ਥਾਵਾਂ 'ਤੇ ਸੀ। ਸਾਡੀਆਂ ਜ਼ਮੀਨਾਂ, ਸਾਡੇ ਬਾਬੇ ਦੀਆਂ ਜ਼ਮੀਨਾਂ, ਉਹ ਭਾਵੇਂ ਥੋੜ੍ਹੀਆਂ ਸੀਗੀਆਂ ਪਰ ਉਹ ਖਿਲਰੀਆਂ 15-20 ਥਾਈ ਸੀ। ਉਹਦੇ ਲਈ ਫਿਰ ਚੱਕਬੰਦੀ ਕੀਤੀ ਗਈ, ਮਰਬੇਬੰਦੀ ਕੀਤੀ ਗਈ। ਉਹ ਮਰਬੇਬੰਦੀ ਦੇ ਵਿੱਚ ਡਾਕਟਰ ਰਮਿੰਦਰ ਸਿੰਘ ਹੁੰਦਾ ਦਾ ਬਹੁਤ ਵੱਡਾ ਰੋਲ ਸੀ। ਉਹ ਕਹਿੰਦੇ ਕਿ ਥਾਂ ਥਾਂ 'ਤੇ ਜਿਹੜੇ ਖਿਲਰੇ ਟੋਟੇ ਨੇ ਜ਼ਮੀਨਾਂ ਦੇ ਕਿਸਾਨ ਦੇ, ਉਹਦੇ ਤੋਂ ਉਹ ਪੂਰੀ ਉਪਜ ਨਹੀਂ ਲੈ ਸਕਦਾ, ਉਹਦਾ ਸਮਾਂ ਵਿਅਰਥ ਜਾਂਦਾ, ਉਹ ਕਦੇ ਬਲਦ ਕਦੇ ਆਪਦੀ ਜੋਗ ਲੈ ਕੇ ਇੱਕ ਖੇਤ ਜਾਂਦਾ, ਕਦੇ ਦੂਜੇ ਖੇਤ ਜਾਂਦਾ, ਹਰ ਖੇਤ ਨੂੰ ਚੰਗੀ ਤਰ੍ਹਾਂ ਪਾਣੀ ਨਹੀਂ ਮਿਲ ਸਕਦਾ, ਤੋ ਹਰ ਖੇਤ ਦੀ ਚੰਗੀ ਤਰ੍ਹਾਂ ਰਾਖੀ ਨਹੀਂ ਹੋ ਸਕਦੀ। ਤੋ ਮਰਬੇਬੰਦੀ ਦੇ ਵਿੱਚ ਅਸੂਲ ਇਹ ਬਣਾਇਆ ਗਿਆ, ਸਾਡੀਆਂ ਅੱਖਾਂ ਸਾਹਮਣੇ ਸਾਰੀ ਮਰਬੇਬੰਦੀ ਹੋਈ ਹੈ। ਇਹ ਠੀਕ ਆ ਕਿ ਕਿਸਾਨ ਦਾ ਜ਼ਮੀਨ ਦੇ ਨਾਲ ਇੰਨਾ ਮੋਹ ਹੋ ਜਾਂਦਾ ਕਿ ਉਹ ਆਪਣਾ ਕੋਈ ਵੀ ਖੇਤ ਛੱਡਣਾ ਨਹੀਂ ਚਾਹੁੰਦਾ, ਭਾਵੇਂ ਵੀ ਟਾਕੀ ਹੋਵੇ। ਪਰ ਉਹਨਾਂ ਨੂੰ ਜਾਗਰਤ ਕਰਨਾ ਕਿ ਭਾਈ ਇਹਦੇ 'ਚ ਤੁਹਾਡਾ ਫਾਇਦਾ, ਤੁਹਾਡਾ ਭਵਿੱਖ, ਤੁਹਾਡੇ ਬੱਚਿਆਂ ਦਾ ਭਵਿੱਖ ਹੈ, ਉਹ ਮੰਨ ਕੇ ਵੀ ਠੀਕ ਹੈ। 2-2 ਖੁਰੇ ਬਣਾਉਣ ਵਾਸਤੇ ਕਹਿਤਾ ਗਿਆ ਕਿ ਇੱਕ ਸੇਂਜੂ ਅਤੇ ਇੱਕ ਮਾਲੀ, ਇੱਕ ਉਹ ਜਿਹੜਾ ਖੇਤਾਂ ਨੂੰ ਪਾਣੀ ਲੱਗਦਾ, ਇੱਕ ਉਹ ਜਿਹੜੇ ਬਰਾਨੀ ਨੇ ਬਾਰਿਸ਼ ਦੇ ਪੌਦੇ। ਉਹ ਜਿਹੜੇ ਬਰਾਨੀ ਖੇਤ ਸੀ ਉਹਨਾਂ ਦੀਆਂ ਜ਼ਮੀਨਾਂ ਦੀਆਂ ਕੀਮਤਾਂ ਘੱਟ ਪਾਈਆਂ ਗਈਆਂ, ਸੇਂਜੂ ਜਿਹੜੇ ਸੀ ਉਹਨਾਂ ਦੀਆਂ ਵੱਧ ਪਾਈਆਂ ਗਈਆਂ। ਉਹ ਬੜਾ ਲੰਬਾ ਚੌੜਾ ਕੰਮ ਆ, ਮੈਂ ਡਿਟੇਲ ਦੇ ਵਿੱਚ ਨਹੀਂ ਜਾਂਦਾ, ਉਹ ਏਡਾ ਵੱਡਾ ਕੰਮ ਆ ਕਿ ਲੋਕਾਂ ਨੂੰ ਆਪਦੇ ਪੁਰਾਣੇ ਖੇਤਾਂ 'ਚੋਂ ਉਠਾ ਕੇ ਨਵੇਂ ਖੇਤਾਂ ਦੇ ਵਿੱਚ, ਇੱਕ ਥਾਂ ਕੀਤੇ ਜਾਂ 2 ਥਾਂ ਕੀਤੇ ਖੇਤਾਂ ਦੇ ਵਿੱਚ ਲਿਆਉਣਾ, ਇਹ ਇੱਕ ਬਹੁਤ ਇਮੈਜਨਰੀ ਕੰਮ ਸੀਗਾ ਡਾਕਟਰ ਮਹਿੰਦਰ ਸਿੰਘ ਦਾ ਦਾਵਾ ਨੇ ਕੀਤਾ। ਔਰ ਹੁਣ ਫਿਰ ਮੈਨੂੰ ਲੱਗਦਾ ਕਿ ਮਰਬੇਬੰਦੀ ਦੀ ਲੋੜ ਪੈਂਦੀ ਜਾ ਰਹੀ ਆ, ਕਿਉਂਕਿ ਉਦੋਂ ਬਾਅਦ ਵੀ ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਜ਼ਮੀਨਾਂ ਬਣੀਆਂ ਗਈਆਂ ਨੇ ਫਿਰ ਖਿਲਰ ਗਈਆਂ ਨੇ, ਫਿਰ ਟਾਕੀਆਂ ਜਾ ਗਈਆਂ। ਤੋ ਉਹ ਕੰਮ ਕਰਕੇ ਉਹਦੇ ਨਾਲ ਕੀ ਹੋਇਆ ਕਿ ਇਕੱਠੀਆਂ ਜ਼ਮੀਨਾਂ ਹੋ ਗਈਆਂ, ਉੱਥੇ ਫਿਰ ਟਿਊਬਵੈੱਲ ਲਾਉਣ ਦੀ ਪਿਰਤ ਪਾਈ ਗਈ, ਮਸ਼ੀਨਰੀ ਦੇ ਨਾਲ ਜੋੜਿਆ ਗਿਆ, ਟਰੈਕਟਰ ਦੇ ਨਾਲ, ਇੰਜਣਾਂ ਦੇ ਨਾਲ, ਫਿਰ ਜਿਹਦੇ ਨਾਲ ਫਿਰ ਹਰੇ ਇਨਕਲਾਬ ਦਾ ਮੁੱਢ ਭੱਜਿਆ। ਤੋ ਉਹਦੇ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਬਹੁਤ ਹੀ ਵੱਡਾ ਰੋਲ ਹੈ। ਅਤੇ ਫਿਰ ਅੱਗੇ ਵੱਧਦਾ ਵੱਧਦਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਣਾਉਣੀ ਔਰ ਉਹਦੀਆਂ ਸਕੀਮਾਂ ਚਲਾਉਣੀਆਂ, ਉਹਦਾ ਲੋਕ ਸੰਪਰਕ ਬਣਾਉਣਾ, ਉੱਥੇ ਜੋ ਖੋਜਾਂ ਹੁੰਦੀਆਂ ਉਹਨਾਂ ਨੂੰ ਪਿੰਡਾਂ ਤੱਕ ਪਹੁੰਚਾਉਣਾ,
और नवे बीज लियाने, फिर वो नवे बीजा के नाल कि किवें जिहड़ी पुरानी खेती है साडी उहदे च झाड़ बड़े थोड़े हुंदे आ, दाने बड़े थोड़े हुंदे आ, फिर तो लोड़ां ही बन गईआं देश दीआं कि पहला तो अनाज घाटा से भी ठूठा लैके मंगने जाओ अमरीका तो, फिर पंजाब के किसानों को सहूलत दित्तियां गई, सबसिडियां दित्तियां गई, MSP दित्ती गई कि लो तुसी लाओ जोर असीं तुहाडी पिट्ठ ते खड़े हाँ कि तुसी जिहड़ा अनाज पैदा करो देश का जिहड़ा हैगा ढिड भरो। वो ढिड भरिया सालां बदी भरिया, ये करदे आ तां कई वारी अज दे किसान अंदोलन च असीं महसूस करदे हाँ कि असीं भी अड्डियां चक के फाह लैण वाली फिर गल कीती है। ठीक है कि जो डॉक्टर महेंद्र सिंह बाबा ने जिथे तक सानूं लड़ लाया सी कि तुसीं आधुनिक खेती करो और खुशहाल हो, उहदे च बहुत वड्डा योगदान सी, पर असीं तो उदों गांह फिर लंघ गए, फिर तो असीं खादां दी इन्नी ज़्यादा वरतों करनी, पैसट जिहड़ी सी जां पैसटीसाइड दी इन्नी ज़्यादा वरतों करनी, फिर असीं ट्यूबवैल दा जिहड़ा अगे साडा 3 हॉर्स पावर दी मोटर पानी चुक लेंदी सी ते सानूं हेठां जाण दी लोड़ नहीं सी, सबमर्सिबल पंप तां किसे दे खाब ख्याल नहीं सी, असीं साडे ते जिहड़ी झोना लाउण दी सानूं झोने दे जाल विच फिर बाद विच ऐसा फसाया कि झोने दे जाल विच फस के पंजाब ने आपदी सारी दी सारी आपदी सेहत आपदा वातावरण आपदा पानी आपदी धरती सब कुछ ही गवा लिया, सब कुछ ही कदरा लिया। मैं उस पासे नहीं खर जाता क्योंकि वह होर विशा है, क्योंकि अज ये कहा जा रहा है कि भी जिहड़ियां कुरबानियां पंजाबी किसानां ने 1947 दे विच अपने जमीना छड़ के कीतियां, नवे खेत पदरे करके मरबेबंदी राही फिर उस बाद उस दे विच फसलां बीज के वो सारा कुछ किया, अज उन्हां खेतां दे उत्ते डाके पैण दीआं गल्लां शुरू हो गईआं। अज जे कि डॉक्टर महेंद्र सिंह बाबा जींदे होंगे तो कद बर्दाश्त कर सकते सीगे कि अजिहा हो गए, खेतां दे पुत खेतां च पसीना बहाउण वाले, खेतां दी उपज नूं हर लोड़वंद तक पहुँचाउण वाले, हर दा ढिड भरन वाले, वह इन्हां हालां नूं पहुँचणगे। मैं मुड़ के फिर डॉक्टर महेंद्र सिंह अलावा दोस्तों अगले दौर से आना कि ये वड्डे महान काम करने तो बाद फिर वह चंडीगढ़ के कमिश्नर बने, जिहड़ा चंडीगढ़ का सौपण है वह नवे चंडीगढ़ के निर्माता एक तरह कहे जा सकते हैं। उत्थे रोज़ गार्डन बनाया, उत्थे कला केंद्र बनाए, उत्थे नुमाइशां लाइया, उन्हें सुंदर रूप दिता, आप ही उहदे गुआंढ खंड दे विच आपदे प्रोविडेंट फंड दे नाल जिहड़े पैसे जोड़े सी उत्थे 15-16 किले जमीन लैके ते उत्थे बाग लाया, उत्थे अपनी रहायश कीती, खेती कीती और कामे रख के कामे दे नाल बराबर दा वर्ताओ कीता। उन्हां दी पत्नी माता इकबाल कौर जी जो हुण नहीं है, उन्हां दा पेका पिंड नारंगवाल सी, उन्हां दे पिता जी डॉक्टर सन, उन्हां दे नाल अपने महेंद्र सिंह खुरां दा इंग्लैंड जाण तो पहलां विआह हो गया सी। इन्हां दी उम्र तां उदों अजे 22-24 साल सी ते इकबाल कौर जी दी उम्र उस वेले 17 साल सी। उह सारा विआह दा नक्शा पेश कीता उन्हां ने अपनियां लिखतां दे विच, ये भी दस्या कि भी एक बार नवा शहर लगे से साडे पिता जी तहसीलदार ते संधवा फराला का कोई जिमीदार बरमा दे विचों चोखे पैसे कमा के लिया सी, साडे पिता जी नूं मिलिया, ये तो निके निके सी उदों, तो उन्हें कहा भी ये तहसीलदार ने बच्चे बड़े होनहार होंगे ते अपनी लड़की का रिश्ता मैं इन्हां नूं कर दिया। तो वह सरदार शेर सिंह होरां नूं उन्होंने कहा कि भी मैं अपनी लड़की का रिश्ता करना चाहना, दो मुंडे हैगे ने तुहाडे ते, इन्हां चों दसो तुसीं किहदे नाल कर दीए।
बड़े हासे की गल है कि महेंद्र सिंह राजेंद्र सिंह अजे चार चार पांच पांच साल इन्हों की लाटरी पाई गई। वो लाटरी निकलिया राजेंद्र सिंह की, राजेंद्र सिंह का उत्थे रिश्ता हो गया। इन्हों बाद कई थावां ते फिर रिश्ते आए क्योंकि मेरा वाह खेडां दे खिडारियां नाल बड़ा लंबे चिर दा 50-60 सालों का लिखा उन्हां बारे पढ़िया। मैं उहदे थां इक थां ते लिखिया कि मुहम्मद अली जिहड़ा दुनिया का मुक्केबाज का शहनशाह गिणिया जांदा, उहदे तीन विआह कामयाब नहीं हुए, चौथा विआह करवाया, चौथा विआह करवा के फिर उस तों बाद उहदी मौत हुई। बलबीर सिंह हाकी वाले जिहड़े कि दुनिया के नंबर एक हाकी खिडारी गिने गए, उन्होंने भी तीन मंगणियां हुई पर उन्हां दा विआह चौथी मंगनी वाला सुशील कौर दे नाल संधू परिवार दे विच उसरे चढ़िया। इवें जिवें ही तीन मंगनियां हुईयां अपने महेंद्र सिंह नावा दियां, विआह ते जोर पैण लगा तां इन्हां ने कहना कि भी कुड़ी भी पढ़ लवे मैं भी पढ़ी जां। ਉਹ ਮੰਗਣੀਆਂ ਉਹ ਕਹਿੰਦੇ ਵੀ ਇਹਦਾ ਪਤਾ ਨਹੀਂ ਕੋਈ ਕਦੋਂ ਵਿਆਹ ਕਰਾਵੇ, ਤੇ ਉਹ ਮੰਗਣੀਆਂ ਵੀ ਜਿਹੜੀਆਂ ਹੈਗੀਆਂ ਇੱਕ ਤਰ੍ਹਾਂ ਨਾਲ ਪਿੱਛੇ ਪੈਂਦੀਆਂ ਗਈਆਂ ਤੇ ਅਖੀਰ ਡਾਕਟਰ ਭਜਨ ਸਿੰਘ ਹੋਰਾਂ ਦੀ ਲੜਕੀ ਇਕਬਾਲ ਕੌਰ ਉਹਦੇ ਨਾਲ ਵਿਆਹ ਹੋਇਆ। ਔਰ ਇਹਨੂੰ ਗੱਲ ਨੂੰ ਮੈਂ ਇੱਥੇ ਛੱਡਦਾ ਕਿ ਇਕਬਾਲ ਕੌਰ ਹੋਰਾਂ ਨੇ ਵੀ ਉਹਨਾਂ ਦੇ ਜੀਵਨ ਬਾਰੇ ਬਹੁਤ ਕੁਛ ਲਿਖਿਆ ਤੇ ਉਹ ਉੱਥੇ ਖਰੜ ਦੇ ਫਾਰਮ ਦੇ ਵਿੱਚ ਰਹਿ ਕੇ ਪਸ਼ੂ ਪਾਲਦੇ, ਖੁਦ ਦੁੱਧ ਰਿੜਕਦੇ, ਖੁਦ ਕਿਸਾਨਾਂ ਨੂੰ ਕੰਮ ਕਰਨ ਵਾਲਿਆਂ ਨੂੰ ਜਿਹੜੇ ਉਹਨਾਂ ਦੇ ਉੱਥੇ ਕਾਮੇ ਹੁੰਦੇ ਸੀਗੇ ਆਏ ਗਏ ਨੂੰ ਰੋਟੀਆਂ ਖਿਲਾਉਂਦੇ, ਲੰਗਰ ਚਲਾਉਂਦੇ। ਇਹ ਦਿਨ ਵੀ ਡਾਕਟਰ ਮਹਿੰਦਰ ਸਿੰਘ ਦੇ ਜੀਵਨ ਦੇ ਵਿੱਚ ਰਹੇ। ਫਿਰ ਉੱਥੋਂ ਹੀ ਉਹਨਾਂ ਨੇ ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੀ ਵਾਈਸ ਚਾਂਸਲਰ ਵੀ ਕੀਤੀ, ਉੱਥੇ ਬਹੁਤ ਵੱਡਾ ਯੋਗਦਾਨ ਪਾਇਆ, ਅਜਾਇਬ ਘਰ ਸਾਰਿਆ ਪੰਜਾਬੀ ਸੱਭਿਆਚਾਰ। ਡਾਕਟਰ ਸਰਦਾਰਾ ਸਿੰਘ ਜੌਹਲ ਉਹ ਵੀ ਬੜੇ ਮਹਾਨ ਨੇ, ਮੇਰਾ ਉਹਨਾਂ ਨਾਲ ਬਹੁਤ ਨੇੜ ਹੈ ਕਿਉਂਕਿ ਜਿਹੜੇ ਕਾਲਜ ਵਿੱਚ ਮੈਂ ਪ੍ਰਿੰਸੀਪਲ ਰਿਹਾ ਅਮਰਦੀਪ ਮੈਮੋਰੀਅਲ ਕਾਲਜ ਮੁਕੰਦਪੁਰ, ਉਹ ਡਾਕਟਰ ਜੌਹਲ ਦਾ ਕਾਲਜ ਕਿਹਾ ਜਾਂਦਾ, ਉਹਨਾਂ ਕਰਕੇ ਹੀ ਮੈਂ ਉੱਥੇ ਪ੍ਰਿੰਸੀਪਲ ਸੀ। ਤੇ ਡਾਕਟਰ ਜੌਹਲ ਪ੍ਰੋਫੈਸਰ ਸੀਗੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ, ਤੇ ਇਹਨਾਂ ਦੇ ਵਾਈਸ ਚਾਂਸਲਰ ਸੀਗੇ ਡਾਕਟਰ ਮਹਿੰਦਰ ਸਿੰਘ ਦਾਵਾ। ਡਾਕਟਰ ਜੌਹਲ ਓਹਾਈਓ ਯੂਨੀਵਰਸਿਟੀ ਦੇ ਵਿੱਚ ਚਲੇ ਗਏ ਵਿਜ਼ਟਿੰਗ ਪ੍ਰੋਫੈਸਰ ਬਣ ਕੇ, ਛੁੱਟੀ ਲੈ ਕੇ 3 ਸਾਲਾਂ ਦੀ। ਤਾਂ 1971 ਦੇ ਵਿੱਚ ਡਾਕਟਰ ਮਹਿੰਦਰ ਸਿੰਘ ਦਾਵਾ ਨੇ ਉਹਨਾਂ ਨੂੰ ਵਾਪਸ ਬੁਲਾਇਆ ਕਿ ਵੀ ਤੁਸੀਂ ਵਾਪਸ ਆਓ, ਤੁਹਾਨੂੰ ਇੱਕ ਰਿਪੋਰਟ ਤਿਆਰ ਕਰਵਾਉਣੀ ਹੈ। ਡਾਕਟਰ ਜੌਹਲ ਨੇ ਕਿਹਾ ਕਿ ਵੀ ਮੈਂ ਜੇ 5 ਸਾਲ ਇੱਧਰ ਲਾ ਲਵਾਂ ਤਾਂ ਜਿਹੜੀ UNO ਦੀ 5 ਸਾਲ ਦੀ ਪੈਨਸ਼ਨ ਹੈ ਮੈਂ ਉਹਦੇ ਯੋਗ ਹੋ ਜਾਵਾਂਗਾ, ਮੈਨੂੰ ਕੋਈ ਮਾਲੀ ਘਾਟਾ ਨਹੀਂ ਪਊਗਾ, ਤੇ ਮੈਂ ਫਿਰ ਜਾਂ ਫਿਰ ਜੋ ਤੁਹਾਡਾ ਹੁਕਮ ਹੈ ਜਾਂ ਫਿਰ ਮੈਂ ਰਿਜ਼ਾਈਨ ਕਰੂੰਗਾ ਇੱਥੋਂ PHU ਤੋਂ। ਉਹ ਕਹਿੰਦੇ ਬਿਲਕੁਲ ਨਾ ਤੂੰ ਰਿਜ਼ਾਈਨ ਕਰਨਾ, ਨਾ ਤੈਨੂੰ ਅਸੀਂ ਕੋਈ ਘਾਟਾ ਪੈਣ ਦੇਣਾ, ਪਰ ਤੂੰ ਤੁਰਤ ਜਿਹੜਾ ਹੈਗਾ ਆਪਣੀ ਪੋਸਟ ਆ ਕੇ ਜੁਆਇਨ ਕਰ, ਮੈਂ ਤੇਰੇ ਜਿਵੇਂ ਇੱਕ ਖਾਸ ਡਿਊਟੀ ਲਾ ਰਿਹਾ। ਤੋ ਡਿਊਟੀ ਲਾਈ ਕਿ ਇੱਕ ਖੇਤੀਬਾੜੀ ਦਾ ਵਾਇਬਲ ਫਾਰਮ ਕਿੱਡਾ ਕੁ ਹੋਣਾ ਚਾਹੀਦਾ। ਡਾਕਟਰ ਜੌਹਲ ਹੋਰੀ ਮੈਨੂੰ ਦੱਸਦੇ ਕਿਉਂਕਿ ਉਹਨਾਂ ਦੀ ਜੀਵਨੀ ਲਿਖੀ ਹੈ ਮੈਂ, ਉਹ ਕਹਿੰਦੇ ਕਿ ਮੈਂ ਸਟੱਡੀ ਕਰਕੇ ਸਾਰੇ ਸੂਬਿਆਂ ਦੀ ਹੋਰ ਇਹ ਸਭ 30 ਸਟੈਂਡਰਡ ਏਕੜ ਦਾ ਫਾਰਮ ਜਿਹੜਾ ਸੀਗਾ ਕਿ ਇਹ ਵਾਇਬਲ ਆ ਖੇਤੀਬਾੜੀ ਲਈ, ਜਿਹਦੇ 'ਤੇ ਟਰੈਕਟਰ ਰੱਖਿਆ ਜਾ ਸਕਦਾ, ਟਰਾਲੀ ਰੱਖੀ ਜਾ ਸਕਦੀ ਆ, ਸੰਦ ਰੱਖੇ ਜਾ ਸਕਦੇ ਆ, ਉਹਦੇ 'ਤੇ ਉਹਦੇ 'ਚੋਂ ਵੱਧ ਤੋਂ ਵੱਧ ਪ੍ਰੋਡਕਸ਼ਨ ਕੀਤੀ ਜਾ ਸਕਦੀ ਹੈ। ਤਾਂ ਡਾਕਟਰ ਰੰਧਾਵਾ ਕਹਿੰਦਾ ਵੀ ਵਾਕਈ ਜਿਹੜੀ ਰਿਪੋਰਟ ਆ ਇਹ ਇਹ ਮੇਰੇ ਮਨ ਨੂੰ ਲੱਗੀ। ਉਸ ਰਿਪੋਰਟ ਦੀਆਂ 5,000 ਕਾਪੀਆਂ ਛਾਪ ਕੇ ਸਾਰੇ MPs ਨੂੰ, ਸਾਰੇ MLAs ਨੂੰ ਉਹ ਇੰਡੀਆ 'ਚ ਭੇਜੀਆਂ ਗਈਆਂ। ਇਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਗਿਆਨੀ ਜੈਲ ਸਿੰਘ ਦੀ ਚੀਫ ਮਿਨਿਸਟਰੀ ਵੇਲੇ ਪੰਜਾਬ ਦੇ ਵਿੱਚ 30 ਸਟੈਂਡਰਡ ਏਕੜ ਦੀ ਥਾਂ ਤੇ
7 हेक्टेयर सेंजू जमीन यानी 17.5 एकड़ वो जमीन सेंजू या फिर 20 हेक्टेयर वो एकड़ मारू जमीन बरानी जमीन यदा बिल पास कर दिता यदा कानून बना उधर फिर गां पीढ़िया च मंडी जी है अगे किसी दो पुत्र ने चार पुत्र ने वह फिर हूँ इस वे बहुते किसान को जमीन जी है एक दो एकड़ 3 एकड़ 5 एकड़ 5 एकड़ तो घट ही ने 80-90 फीसदी 5 एकड़ तो उपर तो बहुत घट ने तो ये जरा उन्होंने मुरब्बेबंदी का काम किया पीएचयू के नवी फसल ज्यादा झाड़ देने वाली फसल एक यादगारी रोल रहा उन्हों का और उस तो बाद फिर जरा जरा चंडीगढ़ किया काम वह भी उन्हों का कमाल था चंडीगढ़ में सुंदर बनाने का सुखना लेक का और उत्थे पंजाबी दिया देश में असीस साड़ी गरीबां दी पूर्ण सिंह दी जां डाली नाल तोड़ना सानू असा हट महक दी लाई वो अपने गुलाब रोज गार्डन के उत्ते बड़ा बड़ी अंदर कुट कुट के पंजाबी तो पड़ी सी वेले तो कहते बहिंदे ही नहीं उन्होंने मेरा नहीं ख्याल के जीवन का एक घंटा भी अजाई कितने गवाया और जो कहते तुरत फुरत करने हक से रेड टेपिज्म कितने नहीं जो गल करनी तुरत फुरत कर देनी उस वे एकदम कर देनी अपना जो इन्होंने रिटायरमेंट तो बाद फिर पंजाबी साहित्य अकादमी के प्रधान की पदवी दी गई तो उसके विच भी इन्होंने कई यादगारी काम किए ओपन एयर थिएटर की बिल्डिंग च होर चीजा के भी साहित्यकार जो उन्होंने कलम चलती सी डिप्टी कमिश्नर से दिल्ली के तां गुरबख्श सिंह प्रीतलड़ी उत्थे बसाने जिदे नाल होर भी बहुत सारे वस गए पापा प्रीतम सिंह होरी नवजोग पब्लिशर्स अमृता प्रीतम होरी प्यारा सिंह सहराई होर जिन्हें भी सन तेरा सिंह चंद ते होर अपने सत्यार्थी होरी ते होर जिन्हें भी करतार सिंह दुग्गल होरी किन्ने ही साहित्यकार जी सवली नगर नजर पई उन्होंने टिकाने देने उन्होंने स्थापित करने और पंजाबी साहित के बढ़ावे वास्ते बहुत सारा को कंबड़े करवाए दविंदर सत्यार्थी तो लोग गीत कट्ठे करवाए और कांगड़ा की चित्रकला जां पहाड़ी क्षेत्र की होर चित्रकला चित्र कट्ठे करवाए ये सारिया गल्लां कीतियां बहुत सारा प्रेरणा दी कुछ करन दी मैनू याद है कि मेरी किताब पंजाबी खिडारी जिहड़ी एशियन खेडां दिल्ली दी एशियन खेडां 1982 दे विच रिलीज कीती जाणी सी पंजाबी यूनिवर्सिटी पटियाला वल्लों उदों सरदार बूटा सिंह खेड मंत्री सीगे ऑर्गेनाइजिंग सैकटरी सीगे उन्हां गेमां दे सरदार तरलोचन सिंह उत्थे पब्लिक रिलेशन ऑफिसर सीगे इन्हां एशियन खेडां दे राजा भुलेंद्र सिंह चेयरमैन सीगे ते पंजाबी यूनिवर्सिटी पटियाला ने सोच रखा सीगा कि भी ये जिहड़ी किताब आ पंजाबी खिडारी जिहदे च 50 पंजाबी खिडारियों के रेखा चित्र ने जिन्हां ने इंडिया लई ओलंपिक खेडां दे विचों एशियन खेडां दे विचों कामनवैल्थ खेडां दे विचों भारत लई मैडल जीते ने एक किताब उत्थे एशियन खेडां दे विच रिलीज करवाई जाए पर बाद दे विच यह सलाह बनी कि उत्थे दे भीड़ भड़के नालों ये डॉक्टर महेंद्र सिंह रंधावा के हथे रिलीज करवाई है ये फिर समागम उत्थे गुरु तेग बहादुर हाल के किया गया पंजाबी यूनिवर्सिटी पटियाले और वो मेरी किताब लिखी पंजाबी यूनिवर्सिटी की प्रकाश की हुई डॉक्टर महेंद्र सिंह रंधावा ने रिलीज की उत्थे मैं पहली बारी उन्होंने सामर तक दर्शन किए पहली बारी उन्होंने मैं थापड़ा दिता पहली बारी हाथ मिलाया मेरी एक होर किताब सी खेड संसार वो जदों जान लगे
ਗੱਡੀ 'ਚ ਬਹਿਣ ਲੱਗੇ ਤਾਂ ਮੈਂ ਫਿਰ ਉਹ ਕਿਤਾਬ ਉਹਨਾਂ ਨੂੰ ਭੇਟ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜੀਆਂ ਗੱਲਾਂ ਤੁਸੀਂ ਖੇਡਾਂ ਖਿਡਾਰੀਆਂ ਬਾਰੇ ਇਹਨਾਂ ਕਿਤਾਬਾਂ ਦੇ ਵਿੱਚ ਕਰ ਰਹੇ ਹੋ ਮੈਂ ਚਾਹੁੰਦਾ ਕਿ ਤੁਸੀਂ ਟੀਵੀ ਤੋਂ ਕਰੋ ਜਿਹਦੀ ਪਹੁੰਚ ਬੜੀ ਦੂਰ ਤੱਕ ਆ ਮੈਂ ਟੀਵੀ ਵਾਲਿਆਂ ਨੂੰ ਕਹਿ ਦਾਂਗਾ ਕਿ ਵੀ ਉਹ ਤੁਹਾਡੀਆਂ ਇਹ ਗੱਲਾਂ ਜਿਹੜੀਆਂ ਹੈਗੀਆਂ ਦੂਰ ਨੇੜੇ ਪਹੁੰਚਾਉਣ ਪਰ ਨਾ ਤਾਂ ਮੇਰਾ ਹੀ ਉਦੋਂ ਇਮੈਜੀਨੇਸ਼ਨ ਇਹੋ ਜਿਹਾ ਸੀਗਾ ਮੈਂ ਢੁੱਡੀ ਕੇ ਉਸ ਵੇਲੇ ਲੈਕਚਰਰ ਸੀ ਪਿੰਡ 'ਚ ਬੈਠਾ ਸੀ ਦਿੱਲੀ ਛੱਡ ਆਇਆ ਸੀ ਮੈਂ ਉਸ ਪਾਸੇ ਨਹੀਂ ਗਿਆ ਕਿ ਚਲੋ ਇੱਥੇ ਮੈਂ ਆਪਣੀ ਕਲਪਨਾ ਜਿੰਨਾ ਹੁੰਦਾ ਉਹ ਕਰੀ ਜਾਂ ਦੂਜੀ ਵਾਰੀ ਮੇਲ ਮੁਲਾਕਾਤ ਹੋਈ ਜਦੋਂ ਉਹ ਵੀਸੀ ਸੀਗੇ ਪੀਐਚਯੂ ਦੇ ਵਿੱਚ WL 711 ਦਾ ਨਵਾਂ ਬੀਜ ਨਿਕਲਿਆ ਸਾਡੇ ਪਿਤਾ ਜੀ ਅਗਾਂਹ ਵਧੂ ਕਿਸਾਨ ਜਿਹੜਾ ਪਲਾਟ ਵਜਾਉਂਦੇ ਹੁੰਦੇ ਸੀ ਜਿਹੜੇ ਕਿ ਯੂਨੀਵਰਸਿਟੀ ਵਾਲੇ ਜਾਂ ਖੇਤੀ ਵਿਭਾਗ ਵਾਲੇ ਅਸੀਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦਿੰਦੇ ਹੁੰਦੇ ਸੀ ਵੀ ਇੱਥੇ ਤਜਰਬਾ ਕਰੋ ਆਪਣੇ ਪਿੰਡ 'ਚ ਕਰ ਉਹ ਤਜਰਬਾ ਕਰਦੇ ਸੀ ਨਵੇਂ ਬੀਜ ਦਾ ਕਿੰਨੀ ਖਾਦ ਪਾਉਣੀ ਆ ਕਿਸ ਤਰ੍ਹਾਂ ਦਵਾਈ ਪਾਉਣੀ ਆ ਕੀ ਕਰਨਾ ਅਤੇ ਉਹਦਾ ਝਾੜ ਜਿਹੜਾ ਹੁੰਦਾ ਸੀਗਾ ਹੁੰਦਾ ਹੁੰਦਾ ਸੀ ਉਹ ਫਿਰ ਸਾਰੇ ਪਿੰਡ ਨੂੰ ਦਿਖਾਉਂਦੇ ਹੁੰਦੇ ਸੀਗੇ ਤਾਂ ਉਹ ਫਿਰ ਜਿਹੜੇ ਨਵੇਂ ਬੀਜ ਆਏ ਪਹਿਲਾਂ PV 18 ਦਾ ਬੀਜ ਤਾਂ 1966 ਦੇ ਵਿੱਚ ਮੈਂ ਡਾਕਟਰ ਹਰਬੰਸ ਸਿੰਘ ਦਾ ਕਹਿੰਦੇ ਸੀਗੇ ਖਾਲਸਾ ਕਾਲਜ ਅੰਮ੍ਰਿਤਸਰ ਦੀ ਪ੍ਰਿੰਸੀਪਲ ਜੀ ਤੋਂ ਉਹ ਪੰਜਾਬੀ ਸੂਬੇ ਵੇਲੇ ਕੱਢ ਦਿੱਤੇ ਗਏ ਸੀ ਪੰਜਾਬੀ ਸੂਬਾ ਮੋਰਚੇ ਵੇਲੇ ਫਿਰ ਇੱਧਰ ਤਲਵੰਡੀ ਸਾਬੋ 'ਚ ਪ੍ਰਿੰਸੀਪਲ ਬਣ ਕੇ ਉੱਥੇ ਜ਼ਮੀਨ ਸੀਗੀ SGPC ਦੀ ਉਸ ਫਾਰਮ ਦੇ ਵਿੱਚ ਜਿਹੜੀ ਉਹਨਾਂ ਨੇ PV 18 ਦੇ ਕਲਿਆਣ ਬੀਜੀ ਹੋਈ ਸੀਗੀ ਮੈਨੂੰ ਉਹਨਾਂ ਨੇ ਕਿਹਾ ਹੋਇਆ ਸੀਗਾ ਜਦੋਂ ਦਿੱਲੀ ਮਿਲੇ ਅਸੀਂ ਮੈਂ ਉਦੋਂ ਦਿੱਲੀ ਹੁੰਦਾ ਸੀ ਕਿ ਵੀ ਸਰਵਨ ਸਿੰਘ ਤੂੰ ਆ ਜਾਈ ਮੇਰੇ ਕੋਲ ਮੈਂ ਤੈਨੂੰ 5 ਕਿਲੋ ਬੀਜ ਦੇ ਦੂੰਗਾ ਕਲਿਆਣ ਦਾ ਤੇ 20 ਕਿਲੋ ਬੀਜ ਦੇ ਦੂੰਗਾ PV 18 ਦਾ ਮੈਂ ਗਿਆ ਤੇ ਉਹ ਕਹਿੰਦੇ ਵੀ ਕਲਿਆਣ ਦਾ ਬੀਜ ਤਾਂ ਮੁੱਕ ਗਿਆ ਮੈਂ ਕਿਹਾ ਤੁਸੀਂ ਕਿਹਾ ਸੀਗਾ ਮੈਂ ਤਾਂ ਘਰ ਕਹਿ ਕੇ ਆਇਆ ਉਹ ਕਹਿੰਦਾ ਵੀ ਤੂੰ ਐਂ ਕਰ ਹੁਣ PV 18 ਦਾ ਵੱਧ ਲੈ ਜਾ ਮੈਂ ਕਿਹਾ ਚੰਗਾ ਜੀ ਮੈਂ ਇੱਥੇ ਇੱਕ ਰਿਸ਼ਤੇਦਾਰੀ 'ਚ ਜਾ ਵਾਂ ਮੈਂ ਵੱਧ ਲੈ ਜਾਊਂਗਾ ਮੈਂ ਮੁੜ ਕੇ ਪਿੰਡ ਆ ਗਿਆ ਮੈਂ ਕਿਹਾ ਜਦ ਉਹਨਾਂ ਨੇ ਕਹਿਤਾ ਵੱਧ ਲੈ ਜਾ ਹੁਣ ਫਿਰ ਵੱਧ ਹੀ ਲੈ ਕੇ ਜਾਵਾਂਗੇ ਉਦੋਂ ਅਸੀਂ 15 ਕਿੱਲਿਆਂ ਦੀ ਖੇਤੀ ਕਰਦੇ ਸੀਗੇ ਤੇ ਮੈਂ ਕਿਹਾ ਵੀ ਆਪਾਂ 20 ਕਿੱਲੋ ਦੇ ਹਿਸਾਬ ਨਾਲ ਜੇ ਬੀਜ ਪਾਈ ਆਪਾਂ 3 ਕੁ ਕੁਇੰਟਲ ਨਾਲ ਸਰਜੂਗਾ ਉਹ ਕਹਿਣ 4 ਕੁਇੰਟਲ ਨਾਲ ਸਰੂ ਮੈਂ ਕਿਹਾ ਚਲੋ ਮੈਂ ਮੰਗਦਾ ਜਾ ਮੈਂ ਕਿਹਾ ਜੀ ਸਾਡੇ ਆਂਢ ਗੁਆਂਢ ਦੇ ਸਾਡੇ ਰਿਸ਼ਤੇਦਾਰ ਦੋਸਤ ਮਿੱਤਰ ਉਹ ਵੀ ਬੀਜ ਚਾਹੁੰਦੇ ਆ ਤੇ ਤੁਸੀਂ 4 ਕੁਇੰਟਲ ਦੇ ਦਿਓ ਉਹ ਕਹਿੰਦੇ 4 ਕੁਇੰਟਲ ਮੈਂ ਕਿਹਾ ਜੀ ਦੇਖੋ ਇਹ ਕਿੰਨੇ ਥਾਈਂ ਬੀਜੀ ਜਾਣੀ ਆ ਇਹਦੇ ਨਾਲ 15-20 ਕਿੱਲੇ ਬੀਜਣੇ ਤੁਸੀਂ ਕਲਿਆਣ ਤਾਂ ਹੁਣ ਕਹਿੰਦੇ ਆ ਵੀ ਮੁੱਕ ਗਈ ਉਹ ਕਹਿੰਦੇ ਚੱਲ ਤੂੰ ਐਂ ਕਰ ਥੋੜ੍ਹੀ ਜਿਹੀ ਘੱਟ ਲੈ ਜਾ ਮੈਂ ਘੱਟ ਚਲੋ ਮੈਂ ਫਿਰ ਮੈਂ ਕਿਹਾ 7 ਕੱਟੂ ਲਿਆ ਜੀ ਮੈਂ 50-50 ਕਿੱਲੋ ਪਵਾ ਦਿਓ ਇਹਨਾਂ ਇਹਦੇ ਵਿੱਚ ਉਹਨਾਂ ਨੇ ਜੀ ਮੈਨੂੰ 7 ਗੱਟੂਆਂ ਦੇ ਵਿੱਚ 3.5 ਕੁਇੰਟਲ ਬੀਜ ਉੱਥੇ ਤੁਲਵਾ ਦਿੱਤਾ ਪੈਸੇ ਦਿੱਤੇ ਅਤੇ ਮੈਂ ਉੱਥੇ ਆਹਣੀ ਆ ਜੀ ਮੇਰੀ ਭਾਰ ਉਹਦੇ 'ਚ ਵੇਰਵਾ ਖੈਰ ਉਹਦੇ ਨਾਲ ਜੀ ਸਾਡੀ ਫਸਲ ਬਹੁਤ ਹੋ ਗਈ ਬਹੁਤ ਝੜ ਵੱਧ ਗਿਆ ਫਿਰ ਜਦੋਂ ਇਹ ਆਈ ਨਾ WL 711 ਇਹਦੀ ਮੈਂ ਇੱਧਰੋਂ ਉੱਧਰੋਂ ਪਤਾ ਕੀਤਾ ਕਿ ਜੇ ਉਹੋ ਜਿਹਾ ਦਾਅ ਲੱਗ ਜਾਏ ਜਿਹੋ ਜਿਹਾ ਡਾਕਟਰ ਹਰਬੰਸ ਸਿੰਘ ਕੋਲ ਲੱਗਿਆ ਸੀ ਉਹ ਕਹਿਣ ਲੱਗੇ ਵੀ ਇਹਦੇ 'ਚ ਤਾਂ ਇੱਕ ਜਣੇ ਨੂੰ ਇੱਕ ਥੈਲੀ ਮਿਲਣੀ ਆ ਇੱਕ ਕਿਸਾਨ ਨੂੰ ਬਾਕੀ ਇੱਥੇ ਡਾਕਟਰ ਰੰਧਾਵਾ ਸਾਹਿਬ ਹੈਗੇ ਆ ਜੇ ਤੁਸੀਂ ਉਹਨਾਂ ਨੂੰ ਮਿਲ ਕੇ ਕੁਛ ਕਰ ਲਓ ਮੈਂ ਕਿਹਾ ਵੀ ਦੇਖ ਲੈਂਦੇ ਹਾਂ ਮੈਂ ਕਮਲ ਸਾਹਿਬ ਕੋਲ ਗੱਲ ਕੀਤੀ ਜਸਵੰਤ ਸਿੰਘ ਕਮਲ ਉਹ ਕਹਿੰਦੇ ਵੀ ਮੇਰਾ ਰੁੱਖਾ ਲੈ ਜਾ ਮੈਂ ਉਹਨਾਂ ਨੂੰ ਦਫ਼ਤਰ 'ਚ ਮਿਲਿਆ ਤੇ ਬੋਲਦੇ ਬੜਾ ਇਹ ਸਿੱਧਾ ਐਨ ਪੱਧਰਾ ਪੇਂਡੂਆਂ ਵਾਂਗ ਉਹ ਕਹਿੰਦੇ ਵੀ ਤੂੰ ਹੈ ਕੌਣ ਮੈਂ ਕਿਹਾ ਜੀ ਮੈਂ ਇੱਥੇ ਲੈਕਚਰਾਂ ਲੱਗਿਆ ਢੁੱਡੀ ਕੇ ਕਾਲਜ 'ਚ ਮਾੜਾ ਮੋਟਾ ਪੰਜਾਬੀ ਦਾ ਲੇਖਕ ਹਾਂ ਅਤੇ ਅਸੀਂ ਅਗਾਂਹ ਵਧੂ ਖੇਤੀ ਕਰਦੇ ਹਾਂ ਪਲਾਟ ਬੀਜਦੇ ਹੁੰਦੇ ਹਾਂ ਤੁਹਾਡੀ ਯੂਨੀਵਰਸਿਟੀ ਬਿਜਵਾਉਂਦੀ ਹੁੰਦੀ ਆ ਅਤੇ WL 711 ਦਾ ਬੀਜ ਜੇ ਤੁਸੀਂ ਰਤਾ ਸਾਨੂੰ ਵੱਧ ਦੇ ਰਹੇ ਹੋ ਤਾਂ ਬੜੀ ਮਿਹਰਬਾਨੀ ਹੋਊਗੀ ਉਹ ਕਹਿੰਦੇ ਗੱਲ ਸੁਣ ਤੂੰ ਆ ਜਿਹੜੀਆਂ ਗੱਲਾਂ ਕਰਦਾ ਫਿਰ ਜੇ ਤੂੰ ਮੈਨੂੰ ਮਿਲਣ ਆਉਣਾ ਸੀ ਤਾਂ ਤੈਨੂੰ ਰੋਕਾ ਲਿਆਉਣ ਦੀ ਕੀ ਲੋੜ ਸੀ ਕਿਸੇ ਦੀ
ਮੈਂ ਕਿਹਾ ਜੀ ਇਸ ਕਰਕੇ ਕਿ ਅੱਜ ਕੱਲ੍ਹ ਸਵਾਰਸ ਤੋਂ ਬਿਨਾਂ ਕੁਛ ਹੁੰਦਾ ਨਹੀਂ। ਉਹ ਕਹਿੰਦੇ ਨਹੀਂ ਨਹੀਂ ਤੈਨੂੰ ਮੈਂ ਦੱਸ ਦਿਆਂ ਕਿ ਬੀਜ ਤੁਹਾਨੂੰ ਜ਼ਰੂਰ ਚਾਹੀਦਾ, ਪਰ ਸਾਡਾ ਅਸੂਲ ਹੈ ਕਿ ਅਸੀਂ ਇੱਕ ਕਿਸਾਨ ਨੂੰ ਇੱਕ ਥੈਲੀ ਦੇਣੀ ਹੈ 4 ਕਿਲੋ ਦੀ। ਮੈਂ ਕਿਹਾ ਜੀ ਫੇਰ ਉਹ ਕਹਿੰਦੇ ਤੁਸੀਂ ਘਰ ਦੇ ਕਿੰਨੇ ਜੀ ਆ, ਲੈ ਆਓ ਲਾਈਨ 'ਚ ਲਾ ਲਿਓ ਦੇਖ ਲਿਓ। ਉਹ ਜੀ ਮੈਂ ਉਹਨਾਂ ਦਾ ਸਮਝ ਗਿਆ ਗੱਲ। ਮੈਂ ਫਿਰ ਆਪਦੇ ਸਾਰੇ ਭਰਾ ਨੂੰ ਕਿਹਾ, ਆਂਢ ਗੁਆਂਢ ਨੂੰ ਵੀ, ਅਸੀਂ ਤਾਂ ਜੀ ਟਰਾਲੀ ਭਰ ਕੇ ਲੈ ਕੇ ਉੱਥੇ ਲਾਈਨ ਲਾ ਤੀ। ਖੈਰ ਉਹਦੇ ਨਾਲ ਸਾਨੂੰ ਜਿਹੜੀਆਂ ਸੀਗੀਆਂ 17-18 ਥੈਲੀਆਂ WL 711 ਦੀਆਂ ਮਿਲ ਗਈਆਂ। ਉਹ ਅਸੀਂ ਵੰਡੀਆਂ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ, ਸਾਰੀਆਂ ਨਹੀਂ ਪਰ ਉਹਦੇ ਨਾਲ ਚਾਰ ਬਹੁਤ ਵਧਿਆ। ਤੋ ਇਹੋ ਜਿਹੇ ਬੰਦੇ ਦੇਖੇ ਮੈਂ। ਉਸ ਤੋਂ ਬਾਅਦ ਫਿਰ ਇੱਕ ਵਾਰੀ ਸਾਹਿਤ ਅਕਾਡਮੀ ਲੁਧਿਆਣੇ ਮੀਟਿੰਗ ਸੀਗੀ, ਮੀਟਿੰਗ ਗੱਲਾਂ ਚੱਲਦੀਆਂ, ਮੈਂ ਦੇਖਿਆ ਵੀ ਇਹ ਬੜੀ ਠੋਸ ਗੱਲ ਕਰਦੇ ਹੁੰਦੇ ਸੀ। ਉਹ ਯਾਰ ਗੱਲਾਂ ਛੱਡੋ, ਪਰ ਕੰਮ ਦੀ ਗੱਲ ਕਰੋ, ਆ ਦੱਸੋ ਜਿਹੜਾ ਕੰਮ ਮੈਂ ਕਰਨਾ ਮੈਥੋਂ ਹੁਣੇ ਕਰਵਾ ਲਓ। ਉਦੋਂ ਬਾਅਦ ਉਹਨਾਂ ਨੇ ਵਾਸ਼ਰੂਮ ਜਾਣਾ ਸੀ, ਪੰਜਾਬੀ ਭਵਨ ਜਾਣ ਵਾਲਿਆਂ ਨੂੰ ਪਤਾ, ਤੇ ਮੈਂ ਵੀ ਉਸ ਵੇਲੇ ਵਾਸ਼ਰੂਮ, ਕਿਉਂਕਿ ਖੁੱਲ੍ਹਾ ਵਾਸ਼ਰੂਮ ਸੀਗਾ, ਉਹ ਇਕੱਲੇ ਇਕੱਲੇ ਵਾਲਾ ਹੈ ਨਹੀਂ ਸੀਗਾ, ਉਹ ਮੈਂ ਵੀ ਇੱਕ ਪਾਸੇ ਖੜਾ, ਉਹ ਵੀ ਇੱਕ ਪਾਸੇ ਖੜੇ। ਤਾਂ ਉਹਨਾਂ ਨੇ ਸਿਰ ਉੱਪਰ ਦੀ ਸਿਰ ਤਾਂ ਦੇਖਦੇ ਹੁੰਦੇ ਆ, ਉਹ ਕਹਿੰਦੇ ਬੜਾ ਗੰਦਾ ਵਾਸ਼ਰੂਮ ਆ ਇਹ, ਕਹਿੰਦੇ ਤੂੰ ਐਂ ਕਰ ਜਾ ਕਿਸੇ ਨੂੰ ਸੱਦ ਕੇ ਲਿਆ, ਇਹਨੂੰ ਹੁਣੇ ਸਾਫ਼ ਕਰਵਾਈ। ਮੈਂ ਫਿਰ ਉਸ ਤੋਂ ਬਾਅਦ ਗਿਆ, ਖੜੇ ਖੜੇ ਉਹਨਾਂ ਨੇ ਉਹ ਵਾਸ਼ਰੂਮ ਜਿਹੜਾ ਸਾਫ਼ ਕਰਵਾਇਆ। ਯਾਰ ਕਿਹੋ ਜਿਹੇ ਬੰਦੇ ਸੀ ਕਮਾਲ ਦੇ, ਏਡਾ ਵੱਡਾ ਅਫਸਰ, ਔਰ ਨਿੱਕੇ ਨਿੱਕੇ ਕੰਮ ਵੀ ਕੋਲ ਖੜ ਕੇ ਕਰਵਾਉਂਦੇ ਸੀ। ਸੈਰ ਕਰਦੇ ਸੀ, ਸੈਰ ਕਰਦਿਆਂ ਦੇ ਸਟੈਨੋ ਨੂੰ ਲਿਖਾਈ ਜਾਣਾ, ਕੱਲ੍ਹ ਦੇ ਕੰਮ ਆਹ ਕਰਨ ਵਾਲੇ ਨੇ, ਸ਼ਾਮ ਦੇ ਕੰਮ ਆਹ ਕਰਨ ਵਾਲੇ ਨੇ। ਤੋ ਇਸ ਤਰ੍ਹਾਂ ਉਸ ਸੱਜਣ ਦੀਆਂ ਗੱਲਾਂ, ਉਸ ਮਹਾਨ ਵਿਅਕਤੀ ਦੀਆਂ ਗੱਲਾਂ ਤਾਂ ਕਦੇ ਮੁੱਕਣ ਵਾਲੀਆਂ ਨਹੀਂ। ਬਹੁਤ ਹੀ ਕਮਾਲ ਦਾ, ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ ਕਿ ਜੇਕਰ ਉਹ 80ਵਿਆਂ ਦੇ ਦੌਰ ਦੇ ਵਿੱਚ ਜਦੋਂ ਗਵਰਨਰੀ ਰਾਜ ਕਾਫੀ ਦੇਰ ਤੱਕ ਚੱਲਿਆ, ਕਾਸ਼ ਉਹਨਾਂ ਦਿਨਾਂ ਦੇ ਵਿੱਚ ਉਹ ਗਵਰਨਰ ਹੁੰਦੇ ਪੰਜਾਬ ਦੇ। 1986 ਦੇ ਵਿੱਚ ਉਹਨਾਂ ਦੀ ਮ੍ਰਿਤਯੂ ਹੋਈ ਹੈ। ਉਹ ਕਾਲਾ ਦੌਰ ਚੱਲ ਚੁੱਕਿਆ ਸੀ ਉਹਨਾਂ ਦਿਨਾਂ ਦੇ ਵਿੱਚ। ਜੇਕਰ ਸਿਆਸਤਦਾਨ, ਕਿਉਂਕਿ ਏਡੇ ਵੱਡੀਆਂ ਪੋਸਟਾਂ ਤੋਂ ਤਾਂ ਰਹੇ ਸੀਗੇ ਪਹਿਲਾਂ, ਕਿਤੇ ਉਹ ਗਵਰਨਰ ਬਣਾ ਦਿੱਤੇ ਜਾਂਦੇ 1980ਵਿਆਂ ਦੇ ਵਿੱਚ, ਤੇ ਫਿਰ ਆਹ ਕੁਛ ਨਹੀਂ ਸੀ ਹੋਣਾ ਜੋ ਕੁਛ ਬਾਅਦ ਦੇ ਵਿੱਚ ਹੋਇਆ। ਤੋ ਉਹਨਾਂ ਦਾ ਚਲੇ ਜਾਣਾ, ਮੈਂ ਸਮਝਦਾ ਨਿਸਬਤਨ ਘੱਟ ਉਮਰ ਦੇ ਵਿੱਚ, 77 ਸਾਲ ਦੀ ਉਮਰ ਦੇ ਵਿੱਚ। 77 ਸਾਲ ਦੀ ਉਮਰ ਕੋਈ ਬਹੁਤੀ ਉਮਰ ਨਹੀਂ ਹੁੰਦੀ। ਡਾਕਟਰ ਸਰਦਾਰਾ ਸਿੰਘ ਜੌਹਲ ਇਸ ਵੇਲੇ 93 ਸਾਲ ਦੀ ਉਮਰ ਦੇ ਵਿੱਚ ਵਿਚਰ ਰਹੇ ਨੇ। ਜਸਵੰਤ ਸਿੰਘ ਕਮਲ 100 ਸਾਲ ਤੋਂ ਉੱਪਰ ਹੋ ਕੇ ਗਏ ਨੇ। ਤੇ ਇਸ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਬੜੀਆਂ ਲੰਮੀਆਂ, ਕਰਤਾਰ ਸਿੰਘ ਦੁੱਗਲ 100 ਸਾਲ ਦੇ ਨੇੜੇ ਟੁੱਟ ਗਏ ਸੀ, ਖੁਸ਼ਵੰਤ ਸਿੰਘ ਵੀ 100 ਸਾਲ ਦੇ ਨੇੜੇ ਟੁੱਟ ਗਏ ਸੀ, ਭਾਈ ਜੋਤ ਸਿੰਘ ਵੀ। ਤੋ ਇੰਨੀ ਕਰਨੀ ਵਾਲੇ ਮਹਾਂਪੁਰਖ ਪੰਜਾਬ ਦੇ 6ਵੇਂ ਦਰਿਆ, ਉਹ ਸਾਨੂੰ ਛੇਤੀ ਵੀ ਗੋਚਾ ਦੇ ਗਏ। ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਹੈ, ਫਿਰ ਬਾਅਦ ਦੇ ਵਿੱਚ ਤਾਂ 100 ਸਾਲ ਦਾ ਜੀਵਨ ਭੋਗ ਕੇ ਉਹਨਾਂ ਦੀ ਪਤਨੀ ਇਕਬਾਲ ਕੌਰ ਜੀ ਵੀ ਚਲੇ ਗਏ। ਬੱਚੇ ਹੈਗੇ ਨੇ ਆਪੋ ਆਪਣੇ ਥਾਂ ਕਿ ਜੀ ਚੌਥੀ ਪੀੜ੍ਹੀ ਚੱਲ ਰਹੀ ਹੈ। ਤੋ ਇਹਨੀਆਂ ਗੱਲਾਂ ਦੇ ਨਾਲ ਆਪਾਂ ਆਪਣੇ ਅਕੀਦਤ ਦੇ ਫੁੱਲ ਭੇਟ ਕਰਦੇ ਹਾਂ। ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋਰਾਂ ਨੂੰ, ਜਿਹਨਾਂ ਨੂੰ ਪੰਜਾਬੀ ਕਲਚਰ ਦਾ ਸ਼ਾਹਜਹਾਨ ਕਿਹਾ, ਕੁਲਵੰਤ ਗਾਰਗੀ ਨੇ, ਸੇਖੋਂ ਨੇ ਦੁੱਲਾ ਬਾਦਸ਼ਾਹ ਕਿਹਾ, ਮੁਲਕ ਰਾਜ ਨੰਦ ਨੇ ਚਾਨਣ ਦਾ ਪੰਜਾਰਾ ਕਿਹਾ, ਗਿਆਨੀ ਗੁਰਜਤ ਸਿੰਘ ਮੇਰਾ ਪਿੰਡ ਵਾਲੇ, ਉਹਨਾਂ ਦੇ ਕਹਿਣ ਤੇ ਫਿਰ ਉਹ ਕਿਤਾਬ ਪੰਜਾਬ, ਬਹੁਤ ਹੀ ਕਮਾਲ ਦੀ ਕਿਤਾਬ ਹੈ ਪੰਜਾਬ, ਉਹ ਤਿਆਰ ਕਰਵਾਈ। ਗੁਲਜ਼ਾਰ ਸਿੰਘ ਸੰਧੂ ਨੂੰ ਆਪਣੇ ਨਾਂ ਰੱਖ ਕੇ ਬਹੁਤ ਕੰਮ ਕਰਵਾਏ, ਉਹ ਅਖਬਾਰਾਂ ਦੇ ਐਡੀਟਰ ਵੀ ਰਹੇ,
ਰੈੱਡ ਰੈੱਡ ਕਰਾਸ ਸੋਸਾਇਟੀ ਦੇ ਸੈਕਟਰੀ ਰਹੇ, ਹੋਰ ਵੀ ਬਹੁਤ ਕੁਛ ਰਹੇ। ਉਹਨਾਂ ਨੇ ਵੀ ਬੜੀਆਂ ਗੱਲਾਂ ਤੇ ਸੁਰਜੀਤ ਪਾਤਰ ਨੇ ਕਾਵਿ ਵਾਰਤਾ ਚ ਕਿਹਾ, ਉਸਦੇ ਸਿਰ ਤੇ ਸੱਤ ਰੰਗੀ ਸੂਰਜੀ ਦਸਤਾਰ ਸੀ, ਕਿਰਨਾਂ ਉਹਦੇ ਕੇਸ, ਉਸਦੀ ਆਵਾਜ਼ ਵਿੱਚ ਦਰਿਆਵਾਂ ਦੀਆਂ ਛੱਲਾਂ ਸਨ। ਉਹ ਬੋਦਲਾਂ ਦਾ ਸੋਹਣਾ ਮੁੰਡਾ, ਆਪਣੀ ਤਰ੍ਹਾਂ ਦਾ ਸ਼ਹਿਨਸ਼ਾਹ ਸੀ, ਸਾਹਿਤਕਾਰ, ਸੰਗੀਤਕਾਰ, ਚਿੱਤਰਕਾਰ, ਫੋਟੋਗ੍ਰਾਫਰ, ਪੁੱਤਕਾੜੇ, ਇੰਜੀਨੀਅਰ, ਇਮਾਰਤ ਸਾਜ, ਉਹਦੇ ਨੌ ਰਤਨ ਸਨ। ਤੋ ਜੱਸੋਵਾਲ ਜਿਹੜਾ ਸੀਗਾ, ਉਹਨੇ ਵੀ ਬੜੀ ਅਕੀਦਤ ਦੇ ਕਿ ਮਾਵਾਂ ਨਿੱਤ ਨਿੱਤ ਨਹੀਂ ਮਹਿੰਦਰ ਸਿੰਘ ਰੰਧਾਵੇ ਵਰਗੇ ਪੁੱਤ ਜਾਂਦੀਆਂ। ਤੋ ਗੁਰਭਜਨ ਗਿੱਲ ਨੇ ਲਿਖਿਆ, ਇਸ ਧਰਤੀ ਦੇ ਕਣ ਕਣ ਵਿੱਚ ਖੂਬਸੂਰਤੀ ਬੀਜਣ ਦਾ ਸੁਪਨ ਸਾਜ ਸੀ ਡਾਕਟਰ ਮਹਿੰਦਰ ਸਿੰਘ ਰੰਧਾਵਾ। ਜ਼ਿੰਦਗੀ ਵਿੱਚ ਉਸਨੇ ਇੱਕ ਪਲ ਵੀ ਅਜਾਈ ਨਾ ਜਾਣ ਦਿੱਤਾ, ਹਰ ਪਲ ਨਵੇਂ ਸੁਪਨੇ ਦੀ ਖੇਤੀ, ਆਖਰੀ ਸਵਾਸਾਂ ਤੱਕ ਨਿਰੰਤਰ ਕਰਮਸ਼ੀਲ ਯੋਧਾ, ਵਿਗਿਆਨ, ਸਾਹਿਤ ਤੇ ਕਲਾ ਦੀ ਤ੍ਰੈਮੂਰਤੀ। ਸੋ ਰੰਧਾਵਾ ਸਾਡੇ ਸਵਾਸਾਂ ਦੇ ਵਿੱਚ ਅੱਜ ਵੀ ਸਮਾਇਆ ਹੋਇਆ, ਉਹਦੀ ਮਿਠਾਸ ਅੱਜ ਵੀ ਅਸੀਂ ਮਾਣ ਸਕਦੇ ਹਾਂ। ਤੇ ਖੇਤੀ ਅਰਥਚਾਰੇ ਦਾ ਧਰੁਵ ਤਾਰਾ ਡਾਕਟਰ ਸਰਦਾਰਾ ਸਿੰਘ ਜੌਹਲ, ਉਹਨੇ ਡਾਕਟਰ ਰੰਧਾਵਾ ਬਾਰੇ ਕਿਹਾ, ਪੰਜਾਬ ਦਾ ਸਪੂਤ, ਸਾਰੀ ਉਮਰ ਪੰਜਾਬ ਦੀ ਮਿੱਟੀ ਤੇ ਪਾਣੀ ਦਾ ਦੇਣਾ ਦਿੰਦਾ ਰਿਹਾ। ਜਦ ਵੀ ਕਦੀ ਕੋਈ ਪੰਜਾਬ ਦੀ ਖੇਤੀ ਦੇ ਵਿਕਾਸ ਦੀ ਗੱਲ ਕਰੇਗਾ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗਾ, ਰੰਧਾਵਾ ਸਾਹਿਬ ਦਾ ਯੋਗਦਾਨ ਉੱਭਰ ਕੇ ਸਾਹਮਣੇ ਆਏਗਾ। ਉਸ ਪੰਜਾਬੀ ਸਪੂਤ ਨੂੰ, ਮਹਾਨ ਆਤਮਾ ਨੂੰ ਸਾਡਾ ਲੱਖ ਲੱਖ ਪ੍ਰਣਾਮ, ਲੱਖ ਲੱਖ ਪ੍ਰਣਾਮ। ਹਾਂਜੀ ਸਰ, ਬਿਲਕੁਲ, ਉਸ ਮਹਾਨ ਸ਼ਖਸੀਅਤ ਨੂੰ ਸਾਡੇ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਬੜਾ ਜਿਹੜਾ ਉਹਨਾਂ ਦਾ ਬੜਾ ਯੋਗਦਾਨ ਰਿਹਾ ਪੰਜਾਬ ਦੇ ਨੂੰ ਉਸਾਰਨ ਦੇ ਵਿੱਚ, ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ ਉਹਨਾਂ ਦੇ ਜਨਮ ਦਿਹਾੜੇ ਤੇ। ਤੇ ਬੜੀਆਂ ਹੀ ਉਹਨਾਂ ਦੇ ਜੀਵਨ ਨਾਲ ਉਹਨਾਂ ਦੇ ਪੰਜਾਬ ਨੂੰ ਜਿਹੜਾ ਉਹਨਾਂ ਦਾ ਦੇਣ ਆ, ਖਾਸ ਤੌਰ ਤੇ ਪੰਜਾਬ ਲਈ ਜਿਹੜਾ ਉਹਨਾਂ ਨੇ ਕੰਮ ਕੀਤਾ, ਭਾਵੇਂ ਅਸੀਂ ਦੇਖੀਏ ਵੰਡ ਤੋਂ ਪਹਿਲਾਂ, ਵੰਡ ਤੋਂ ਬਾਅਦ, ਵੰਡ ਦੇ ਸਮੇਂ ਪੰਜਾਬ ਨੂੰ ਉਸਾਰਨ ਦੇ ਵਿੱਚ ਉਹਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਸੀ, ਉਹ ਬੜੀ ਖੂਬਸੂਰਤ ਤਰੀਕੇ ਦੇ ਨਾਲ ਤੁਸੀਂ ਪੇਸ਼ ਕੀਤਾ ਉਹਨਾਂ ਦੇ ਜੀਵਨ ਦੇ ਨਾਲ, ਉਹਨਾਂ ਦੇ ਕੰਮਾਂ ਦੇ ਹਵਾਲੇ ਦੇ ਨਾਲ ਤੁਸੀਂ ਜਿਹੜੀ ਗੱਲ ਕੀਤੀ ਆ। ਅਸੀਂ ਉਹਨਾਂ ਦੇ ਇਸ ਜਨਮ ਦਿਹਾੜੇ 'ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਅਤੇ ਇਹ ਵੀ ਆਸ ਕਰ ਰਹੇ ਹਾਂ ਕਿ ਜਿਹੜਾ ਸੁਪਨਾ ਉਹਨਾਂ ਨੇ ਦੇਖਿਆ ਸੀ ਪੰਜਾਬ ਦੇ ਲਈ, ਉਹ ਸੁਪਨਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੀਏ ਕਿ ਪੂਰਾ ਹੋਈ ਆ। ਖਾਸ ਤੌਰ 'ਤੇ ਸਾਹਿਤ ਦੇ ਹਵਾਲੇ ਦੇ ਨਾਲ ਇੱਕ ਜਿਹੜਾ ਕਿਤਾਬੀ ਕਲਚਰ ਉਸਾਰਨ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਿਹਤੋਂ ਪੰਜਾਬ ਵਿਰਬਾ ਹੋ ਰਿਹਾ, ਜਿਹਤੋਂ ਪੰਜਾਬ ਦੂਰ ਜਾ ਰਿਹਾ, ਉਹਨਾਂ ਮਹਿੰਦਰ ਸਿੰਘ ਰੰਧਾਵਾ ਦੇ ਉਹਨਾਂ ਕੰਮਾਂ ਦੇ ਹਵਾਲੇ ਦੇ ਨਾਲ ਅਸੀਂ ਉਹਨਾਂ ਚੀਜ਼ਾਂ ਨੂੰ ਅਸੀਂ ਦੁਬਾਰੇ ਲੈ ਕੇ ਆਈਏ, ਦੁਬਾਰੇ ਰਿਵਾਈਵ ਕਰੀਏ। ਸਾਡੇ ਮਹਿੰਦਰ ਸਿੰਘ ਰੰਧਾਵਾ ਨੂੰ ਯਾਦ ਕਰਨ ਦਾ ਮਕਸਦ ਹੀ ਇਹ ਸੀ ਕਿ ਜਿਹੜੇ ਕਾਰਜ ਉਹ ਆਰੰਭ ਕੇ ਗਏ ਸੀ, ਕੀ ਅਸੀਂ ਉਹ ਪੰਜਾਬ ਦੇ ਵਿੱਚ ਪੂਰੇ ਚੜ੍ਹਾ ਲਏ ਨੇ, ਕੀ ਅਸੀਂ ਉਹਨਾਂ ਸਾਰੀਆਂ ਚੀਜ਼ਾਂ 'ਤੇ ਚੱਲ ਰਹੀ ਹਾਂ ਜਿਹੜੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਜਿਹੜੀਆਂ ਕਾਰਜ ਆਰੰਭੇ ਸੀ, ਜਿਹੜੇ ਕਾਰਜ ਉਹਨਾਂ ਨੇ ਕੀਤੇ ਸੀ, ਜਾਂ ਜਿਹੜੀ ਜਾਗ ਪੰਜਾਬ ਨੂੰ ਉਹਨਾਂ ਨੇ ਲਾਈ ਸੀ, ਕੀ ਉਹ ਪੰਜਾਬ ਉਹਨਾਂ ਲੀਹਾਂ 'ਤੇ ਉਹਨਾਂ 'ਤੇ ਚੱਲ ਰਿਹਾ। ਤਾਂ ਇਹਨਾਂ ਸ਼ਖਸੀਅਤਾਂ ਨੂੰ ਯਾਦ ਕਰਨ ਦਾ ਮਕਸਦ ਹੀ ਇਹ ਹੁੰਦਾ ਕਿ ਅਸੀਂ ਉਹਨਾਂ ਦੇ ਕੰਮਾਂ ਦੇ ਹਵਾਲੇ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਵਿਭਿੰਨ ਪੱਖਾਂ ਦੇ ਹਵਾਲੇ ਦੇ ਨਾਲ, ਸਮਾਜ ਦੇ ਵਿੱਚ ਉਸ ਤਰ੍ਹਾਂ ਦੀ ਸ਼ਖਸੀਅਤ ਦੀ ਜਿਹੜੀ ਦੇਣ ਆ, ਜਾਂ ਉਹਨਾਂ ਦੀ ਜਿਹੜੇ ਕਾਰਜ ਨੇ ਉਹਨਾਂ ਤੋਂ ਪ੍ਰੇਰਨਾ ਲੈ ਸਕੀਏ। ਤਾਂ ਤੁਸੀਂ ਬੜੇ ਖੂਬਸੂਰਤ ਤਰੀਕੇ ਦੇ ਨਾਲ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕੀਤੀ ਆ। ਸਵਾਲ ਸਾਡੇ ਸਰੋਤਿਆਂ ਦਾ ਜਿਹੜਾ ਕੋਈ ਉਹਨਾਂ ਦੇ ਤੁਹਾਡੇ ਲੈਕਚਰ ਬਾਰੇ ਨਹੀਂ ਹੈ, ਅਤੇ ਮੈਂ ਇਹ ਥੋੜ੍ਹੀ ਜਿਹੀ ਤੁਹਾਡੇ ਤੋਂ ਹੋਰ ਜਾਣਕਾਰੀ ਲੈਣ ਦੀ ਜਿਹੜੀ ਯਤਨ ਕਰਾਂਗਾ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਕਿਤਾਬ ਕਲਚਰ ਪੈਦਾ ਕਰਨ ਦੇ ਵਿੱਚ, ਜਿਵੇਂ ਤੁਸੀਂ ਯੂਪੀ ਦੇ ਹਵਾਲੇ ਦੇ ਨਾਲ ਗੱਲ ਕੀਤੀ ਆ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਉਹਨਾਂ ਦੇ ਬਾਰੇ ਸਾਨੂੰ ਜਿਹੜੀ ਚਾਨਣਾ ਜਿਹੜਾ ਜ਼ਰੂਰ ਪਾਓ, ਜਿਹਦੀ ਖਾਸ ਤੌਰ 'ਤੇ ਅੱਜ ਦੇ ਸਮੇਂ ਦੇ ਵਿੱਚ ਲੋੜ ਆ। ਮੇਰੇ ਤੋਂ ਪੁੱਛ ਰਹੇ ਹੋ ਲਖਵੀਰ ਸਿੰਘ ਜੀ? ਹਾਂਜੀ ਹਾਂਜੀ,
हाँ उन्होंने बहुत सारिया लाइब्रेरियां स्थापित कीतिया और उन्होंने नाम ही जोड़ा है उस लाइब्रेरी के नाम ही जुड़ा गया खेतीबाड़ी यूनिवर्सिटी की जी लाइब्रेरी है डॉक्टर महेंद्र सिंह रंधावा लाइब्रेरी। उन्होंने लेखकों उत्साहित किया, लेखकों किताबा छापने मदद दी, छपाने मदद दी, किताबा थान थाई पहुंचाने मदद की, खुद किताबा उन्होंने तो लिखवाइया भी आप भी लिखिया। सो किताबी कल्चर साडा जिहड़ा हैगा पंजाब का यह बदलाव कोशिशां करके ही असीं कुछ हद तक कुछ फीसदी लोग किताबां नाल जुड़ सके। नहीं तो पंजाबियों बारे अक्सर कहा जाता कि पंजाबी किताबां तो अखरां तो ज्ञान तो दूर रहिंदे ने। हालांकि गुरु नानक देव जी ने जो सिखी सानू सिखाई, जो सिख धर्म के बानी ने जिन्हां दे करके ना ही व्यक्तियों का सिख बन गया कि सिखण वाले, पर असीं सिखण वाले पासे उन्हें लगे ही। हुण भी हालत यह है कि किताबा जिड़ी वड्डी पद्धर ते पढ़िया जानिया चाहीदियां, विचारियां जानिया चाहीदियां, उड़ी वड्डी पद्धर ते पढ़िया विचारियां नहीं जा रही। कारण कई हो सकते ने, मैं थोनू दस दया कि भी किताबा लिखण के पक्षों मैं 40 किताबा के नेड़ पहुंच गया। हाले भी मैनू इधर विदेशों के बहुत सारे पंजाबी लेखक के तौर पर घट और कबड्डी के कमेंटेटर के तौर पर वध जाते हैं। पंजाबियों का पता नहीं किहो जिहा सुभाअ कि ये सामने खड़े बंदे नूं देखते हैं। जिन्हें गीत लिखिया उसनूं नहीं देखते, जिहड़ा मूहरे गा रहा उसनूं देखते। जिन्हें खेडां खिडारियों बारे लिखा उसनूं नहीं देखते, जिहड़ा माइक ते कमेंट्री करता मूहरे बोलता उसनूं देखते। ये ढाडियां नूं सुणदे आ, कविशरां नूं सुणदे आ, गायकां नूं सुणदे आ, इहनां दे कन्न चलदे आ, अखां घट चलदियां, ये स्रोते वध ने पाठक घट ने। तो इस करके गुरबाणी दे विच भी जो कुछ लिखा हुआ उसनूं ये घट जाणदे आ, उसे गुरबाणी के उत्ते जिहड़ा कोई बोल रहा उसनूं वध जाणदे, जो मर्जी बोली जाए, जो मर्जी कही जाए, जो मर्जी दसी जाए। तो ये बहुत वड्डी लोड़ आ, ये लोड़ नूं महसूस करदे सीगे डॉक्टर महेंद्र सिंह रंधावा। उन्होंने यथाजोग यतन भी किए। देखो एक लाइब्रेरी का उन्होंने दिल्ली के पासे एक पिंड आ उत्थे कहिंदे मैं बनाती सी नाल भी सैर कर लिया करूंगा, नाले उस पिंड के लोग पढ़ लाऊंगा। उहदा महात्मा गांधी जी तो उन्होंने उद्घाटन करवाया, उन्हां दे महात्मा गांधी जी दे दी हत्या तो थोड़े दिन पहला। वो कहिंदे मैं शुक्र कीता मनो मनी उदन जिदन उन्होंने तो करवाया दूजा उद्घाटन कि कितने उस दिन ही सी यह पाणा वरत गया, क्योंकि हालात यहो जे बनते जा रहे थे। और इसे करके महेंद्र सिंह रंधावा ने कहा कि इन्हों सिक्योरिटी चाहिए। तो भाई ये लोड़ हैगी है किताबों की। मैं तभी आप जो पढ़ लिखने के नाल संबंधित, चलो अपनी तो रोटी रोजी है, जो स्कूलों कॉलेजों के पढ़ाने वाले हाँ, गांह लिखने वाले हाँ, असं को किसी पर एहसान नहीं कर रहे, असं तो कर्जा उतार रहे हैं। पर आम लोगों हर घर के किताबा जरूर रखनिया चाहिए, भावें वह थोड़िया रखन भावें बहुतियां रखन, किताबा दे लौट लगन। तो ये डॉक्टर रंधावा जी होर का बहुत वाला योगदान रहा। उन्होंने बंदा सरदार कार्य भी किया, होर किए ने। हाँ जी, होर कोई पूछना? हाँ जी, सत्यपाल सहगल जी तो सवाल कर रहे हैं जी, रंधावा जी की सैकुलर विचारधारा बारे कुछ होर चानना पाओ प्लीज, उन्होंने कोई परसनल एक्सपीरियंस के हवाले के नाल।
ਸੈਕੂਲਰ ਮੈਂ ਤੁਹਾਡੀ ਮੇਰਾ ਸਵਾਲ ਪੂਰੀ ਤਰ੍ਹਾਂ ਸਮਝ ਨਹੀਂ ਸਕਾ, ਤੁਹਾਡੀ ਟੁੱਟ ਕੇ ਆਵਾਜ਼ ਆਉਂਦੀ ਆ, ਮੈਂ ਸਮਝਦਾ ਵੀ ਸ਼ਾਇਦ ਉਹਨਾਂ ਦੇ ਸੈਕੂਲਰ ਹੋਣ ਬਾਰੇ ਪੁੱਛਿਆ ਜਾ ਰਿਹਾ ਹੈ। ਹਾਂਜੀ ਹਾਂਜੀ, ਉਹਨਾਂ ਦੀ ਸੈਕੂਲਰ ਵਿਚਾਰਧਾਰਾ ਬਾਰੇ, ਉਹਨਾਂ ਦੇ ਕੋਈ ਜੀਵਨ ਐਕਸਪੀਰੀਅੰਸ ਦੇ ਹਵਾਲੇ ਦੇ ਨਾਲ ਕੋਈ ਚਾਹਨਾ ਹੋਵੇ। ਦੇਖੋ ਗੱਲ ਇਹ ਆ ਕਿ ਉਹ ਪਹਿਲਾਂ ਪੱਗ ਵੀ ਬੰਨਦੇ ਸੀ, ਦਾੜੀ ਵੀ ਰੱਖੀ ਹੋਈ ਸੀ 23-24 ਸਾਲ ਦੀ ਉਮਰ ਤੱਕ। ਪੰਜਾਬੀ ਨੂੰ ਬਹੁਤ ਪਿਆਰ ਕਰਦੇ, ਸਿੱਖ ਫਲਸਫੇ ਨੂੰ ਬਹੁਤ ਪਿਆਰ ਕਰਦੇ, ਪਰ ਉਹ ਕੱਟੜ ਕਿਸੇ ਗੱਲ ਦੇ ਵਿੱਚ ਵੀ ਨਹੀਂ ਸੀ। ਦੇਖੋ ਬਾਅਦ ਦੇ ਵਿੱਚ ਇਕਬਾਲ ਕੌਰ ਹੋਰਾਂ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਉਹ ਕਹਿਣ ਲੱਗੇ ਕਿ ਬਈ ਮੈਨੂੰ ਇੱਕ ਤਾਂ ਪੱਗ ਮੈਨੂੰ ਸੋਹਣੀ ਨਹੀਂ ਬਣਨੀ ਆਉਂਦੀ, ਇੱਕ ਮੇਰੀ ਦਾੜੀ ਵਿਰਲੀ ਹੈ ਇਹ ਵੀ ਨਹੀਂ ਸੋਹਣੀ ਲੱਗਦੀ, ਤੇ ਜੇ ਮੈਂ ਜਿਵੇਂ ਆਮ ਅੰਗਰੇਜ਼ ਨੇ ਹੋਰ ਨੇ ਉਸ ਤਰ੍ਹਾਂ ਉਹਨਾਂ ਵਰਗੇ ਹੋ ਜਾਊਂ, ਕਹਿੰਦੇ ਤੁਹਾਡੀ ਮਰਜ਼ੀ ਹੈ। ਫਿਰ ਉਹ ਇੰਗਲੈਂਡ ਦੇ ਵਿੱਚ ਪੜ੍ਹਨ ਵੀ ਗਏ ਤੇ ਉਹੋ ਜਿਹੇ ਹੋ ਵੀ ਗਏ। ਉਹ ਇਹ ਸਮਝਦੇ ਸੀ ਕਿ ਜਿਹੜੀ ਸਿੱਖੀ ਹੈ ਦਿਲ ਦੇ ਵਿੱਚ ਹੁੰਦੀ ਹੈ, ਇਹ ਦਿਖਾਵੇ 'ਚ ਨਹੀਂ ਹੁੰਦੀ। ਔਰ ਉਹਨਾਂ ਦਾ ਜਿਹੜਾ ਕੰਮਕਾਰ ਸੀ ਬਤੌਰ ICS ਅਫਸਰ, ਸਿਵਲ ਇੰਡੀਅਨ ਸਿਵਲ ਸਰਵਿਸ ਦੇ, ਹੁਣ IAS ਆ ਪਹਿਲਾਂ ICS ਸੀ, ਦੋ ਆਪਣੇ ਪੰਜਾਬੀ ਸਿੱਖਾਂ ਦੇ ਵਿੱਚੋਂ ਸਰਦਾਰ ਕਪੂਰ ਸਿੰਘ ਅਤੇ ਸਰਦਾਰ ਮਹਿੰਦਰ ਸਿੰਘ ਦਾ, ਇਹ ਜੰਮੇ ਵੀ ਉਸੇ ਹੀ ਸਾਲ ਲਗਭਗ ਕੁਝ ਮਹੀਨਿਆਂ ਦੀ ਵਿੱਥ ਨਾਲ, ਔਰ ਇਹਨਾਂ ਦਾ ਅਕਾਲ ਚਲਾਉਣਾ ਵੀ ਕੁਝ ਮਹੀਨਿਆਂ ਦੀ ਵਿੱਥ ਨਾਲ ਹੀ ਹੋਇਆ। ਉਹ ਉਹਨਾਂ ਦਾ ਜਿਹੜੀ ਪਹੁੰਚ ਸੀਗੀ ਸਿੱਖੀ ਪ੍ਰਤੀ ਉਹ ਹੋਰ ਤਰ੍ਹਾਂ ਦੀ ਸੀਗੀ, ਡਾਕਟਰ ਰਮਿੰਦਰ ਸਿੰਘ ਰੰਧਾਵਾ ਦੀ ਹੋਰ ਤਰ੍ਹਾਂ ਦੀ ਸੀ। ਤੋ ਇਹਨਾਂ ਦੀ ਸੈਕੂਲਰ ਸੀ, ਉਹਨਾਂ ਦੀ ਓਨੀ ਸੈਕੂਲਰ ਨਹੀਂ ਸੀਗੀ, ਉਹ ਸਿੱਖੀ ਜਿਹੜੀ ਸੀਗੀ ਉਹਨਾਂ ਦੀ, ਉਹਦੇ ਪ੍ਰਤੀ ਉਹ ਕੁਝ ਮਹਿਸੂਸ ਕਰਦੇ ਸੀ ਜਿਵੇਂ ਮੈਂ ਇਸ ਪ੍ਰਤੀ ਜ਼ਿਆਦਾ ਪ੍ਰਤੀਬੱਧ ਹਾਂ। ਤੋ ਇਹ ਫਰਕ ਸੀਗਾ, ਕੀਤੀ ਦੋਨਾਂ ਨੇ ਡਿਪਟੀ ਕਮਿਸ਼ਨਰੀ, ਪਰ ਇਹਨਾਂ ਨੇ ਲੰਮਾ ਸਮਾਂ ਕੀਤੀ, ਉਹ ਥੋੜ੍ਹਾ ਚਿਰ ਕਰਕੇ ਉਹਨਾਂ ਨੂੰ ਉਹਨਾਂ ਨੇ ਡਿਪਟੀ ਕਮਿਸ਼ਨਰੀ ਤੋਂ ਹਟਾ ਦਿੱਤਾ ਸੀਗਾ, ਫਿਰ ਉਹ ਸਿਆਸਤ ਚਲੇ ਗਏ ਸੀਗੇ। ਉਹਨਾਂ ਦਾ ਵੱਖਰਾ ਖੇਤਰ ਆ, ਉਹ ਗੱਲ ਨਹੀਂ ਕਰਦੇ, ਇਹਨਾਂ ਦਾ ਵੱਖਰਾ ਖੇਤਰ ਆ। ਅਤੇ ਮੈਂ ਜਿੱਥੋਂ ਤੱਕ ਮੈਂ ਸਮਝਦਾ ਕਿ ਸਰਦਾਰ ਮਹਿੰਦਰ ਸਿੰਘ ਰੰਧਾਵਾ ਹੋਰਾਂ ਦਾ ਜਿਹੜੀ ਪਹੁੰਚ ਹੈ, ਇਹ ਇਨਸਾਨੀ ਪਹੁੰਚ ਹੈ। ਆਪੋ ਆਪਣੇ ਧਰਮ ਨੂੰ ਪਿਆਰ ਕਰੋ, ਕੋਈ ਮਾੜੀ ਗੱਲ, ਬਹੁਤ ਚੰਗੀ ਗੱਲ ਆ, ਪਰ ਕਿਸੇ ਹੋਰ ਧਰਮ ਨੂੰ ਨਫ਼ਰਤ ਨਾ ਕਰੋ। ਧਰਮਾਂ 'ਚ ਵੰਡੀਆਂ ਪਾਉਣੀਆਂ ਮਾੜੀ ਗੱਲ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਤਾਂ ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ ਹੈ, ਸਭੇ ਸਾਂਝੀ ਵਾਇਰਸ ਦਾ ਉਹਨਾਂ ਨੇ ਲਿਖਿਆ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਹੋ ਗੁਰੂ ਗੋਬਿੰਦ ਸਿੰਘ ਜੀ ਨੇ ਜੀ। ਤੋ ਇਹ ਜਦੋਂ ਤੱਕ ਅਸੀਂ ਸਰਬੱਤ ਦਾ ਭਲਾ ਦੀਆਂ ਗੱਲਾਂ ਹੀ ਕਰਾਂਗੇ ਤੇ ਉਹਦੇ ਤੇ ਕਰਮ ਨਹੀਂ ਕਰਾਂਗੇ, ਜਦੋਂ ਤੱਕ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਉਹ ਨਹੀਂ ਮੰਨਾਂਗੇ, ਜਦ ਤੱਕ ਅਸੀਂ ਹਰ ਧਰਮ ਨੂੰ ਇੱਜ਼ਤ ਮਾਣ ਨਹੀਂ ਦੇਵਾਂਗੇ, ਉਦੋਂ ਤੱਕ ਬਾਕੀ ਧਰਮ ਵੀ ਸਾਡੇ ਧਰਮ ਨੂੰ ਇੱਜ਼ਤ ਮਾਣ ਨਹੀਂ ਦੇਣਗੇ। ਹੁਣ ਦੇ ਕਿਸਾਨੀ ਅੰਦੋਲਨ 'ਚ ਲੈ ਲਓ, ਮੈਂ ਜੇ ਕਈ ਵਾਰੀ ਕਹਿ ਚੁੱਕਿਆ ਕਿ ਜਦੋਂ ਅਸੀਂ ਇਸ ਨੂੰ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਬਣਾ ਕੇ ਜਾਂ ਇਕੱਲੇ ਸਿੱਖ ਕਿਸਾਨਾਂ ਦਾ ਅੰਦੋਲਨ ਬਣਾ ਕੇ ਚੱਲਾਂਗੇ ਤਾਂ ਇਸ ਅੰਦੋਲਨ ਨੂੰ ਕੁਚਲਣਾ ਬਹੁਤ ਸੌਖਾ। ਹੁਣ ਦੇ ਲੋਕ ਰਾਜ ਦੇ ਹੱਥ ਇੱਕ ਐਸਾ ਹਥਿਆਰ ਆਇਆ ਕਿ ਘੱਟ ਗਿਣਤੀ ਨੂੰ ਚੜਾਓ, ਘੱਟ ਗਿਣਤੀ ਨੂੰ ਭੜਕਾਓ, ਘੱਟ ਗਿਣਤੀ ਜੇ ਥੋੜ੍ਹੀ ਜਿਹੀ ਭੜਕ ਜਾਏ ਤਾਂ ਉਸਨੂੰ ਕੁਚਲ ਦਿਓ ਅਤੇ ਉਹਦੇ ਨਾਂ 'ਤੇ ਵੋਟਾਂ ਲੈ। 1984 ਦੇ ਵਿੱਚ ਘੱਟ ਗਿਣਤੀ 'ਤੇ ਧੱਕਾ ਕਰਕੇ ਬਹੁ ਗਿਣਤੀ ਦੀਆਂ ਵੋਟਾਂ ਲੈ ਲਈਆਂ ਗਈਆਂ। ਸ਼੍ਰੀਮਤੀ ਇੰਦਰਾ ਗਾਂਧੀ ਜੀ ਵੀ ਜਿੱਤ ਕੇ, ਉਹ ਤੋਂ ਬਾਅਦ ਰਾਜੀਵ ਗਾਂਧੀ ਜੀ, ਆਨੰਦਪੁਰ ਦਾ ਮਤਾ, ਉਹ ਹੈਗਾ ਤਾਂ ਫੈਡਰਲਿਜ਼ਮ ਦੇ ਵਾਸਤੇ ਸੀ, ਸੂਬਿਆਂ ਨੂੰ ਵੱਧ ਅਧਿਕਾਰਾਂ ਦਾ ਮਤਾ, ਪਰ ਪ੍ਰਚਾਰ ਤਾਂ ਜੀ ਇਹ ਵੱਖ ਵੱਧ ਮਤਾ। ਆਹ ਹੁਣ ਦੇਖ ਲਓ, ਬਹੁਤੀ ਪਿੱਛੇ ਨਾ ਜਾਓ, ਹੁਣ ਦੇਖ ਲਓ, ਕੋਈ ਉਹ ਪੱਧਰ ਨਹੀਂ ਹੋਇਆ ਬਹੁਤਾ ਵੱਡਾ, ਪਰ ਕਿਉਂਕਿ ਸਾਰੀ ਖੇਡ ਨੂੰ ਸਿਰਫ ਸਿੱਖਾਂ ਦੇ ਗਲ ਪਾਉਣਾ, ਪੰਜਾਬ ਦੇ ਗਲ ਪਾਉਣਾ, ਪਰ ਉਹਦੇ ਨਾਲ ਅੰਦੋਲਨ ਫੇਲ ਕਰਨਾ, ਇਹ ਤਾਂ ਅਕਾਲ ਪੁਰਖ ਦੀ ਕਿਰਪਾ ਸਮਝ ਲਓ ਜਾਂ ਕੁਝ ਵੀ ਕਹਿ ਲਓ ਕਿ ਵੀ ਸ਼ਿਕਾਇਤ ਨੇ ਜੋ ਹਮਲਾ ਮਾਰਿਆ, ਜੋ ਉਹਦੇ ਅਥਰੂ ਸੀਗੇ, ਉਹਨਾਂ ਨੇ ਮੁੜ ਕੇ ਕਿਸਾਨ ਅੰਦੋਲਨ ਜਾਨ ਪਾ ਦਿੱਤੀ। ਤੇ ਜਿਹੋ ਜਿਹੀ ਗਲਤੀ ਸਾਡੇ ਕੁਛ ਉਤਸ਼ਾਹੀ ਨੌਜਵਾਨਾਂ ਕੋਲੋਂ ਹੋ ਚੁੱਕੀ ਹੈ, ਉਹੋ ਜਿਹੀ ਗਲਤੀ ਅਜੋਕੀ ਸਰਕਾਰ ਵੀ ਕਰ ਚੁੱਕੀ ਹੈ,
ਕਿ ਜਦੋਂ ਉਹ ਗਾਜ਼ੀਪੁਰ ਦਾ ਬਾਰਡਰ ਆਪਦੇ MLA ਭੇਜ ਕੇ ਆਪਦੇ ਵੈਲੀ ਬੰਦੇ ਭੇਜ ਕੇ ਖਾਲੀ ਕਰਵਾਉਣ ਲੱਗੀ ਸੀਗੀ ਤਾਂ ਉਹਦੇ ਹੰਝੂ ਵਹਿ ਤੁਰੇ ਕਿ ਸਰਕਾਰ ਸਾਨੂੰ ਕੁੱਟ ਲੈਂਦੀ ਸਰਕਾਰ ਕੁਛ ਕਰ ਲੈਂਦੀ ਪਰ ਆਹ ਸਾਡੇ ਸ਼ਰੀਕ ਸਾਡੇ ਦੇ ਚਾੜੇ ਨੇ ਉਹਦੇ ਨਾਲ ਸਾਰਾ ਜਿਹੜਾ ਯੂਪੀ ਦਾ ਵੈਸਟਰਨ ਯੂਪੀ ਦਾ ਇਲਾਕਾ ਸਾਰੇ ਕਿਸਾਨ ਆ ਰਹੇ ਹਨ ਉਹ ਖੜੇ ਔਰ ਜਦੋਂ ਪੱਥਰਬਾਜ਼ੀ ਕੀਤੀ ਇੱਥੇ ਆ ਕੇ ਸੰਘੂ ਮੋਰਚੇ ਦੇ ਉੱਤੇ ਉਹ ਜਿਹੜੇ ਪਹਾੜੇ ਦੇ ਟੱਟੂ ਲਿਆ ਕੇ ਉਹਨਾਂ ਨੇ ਫਿਰ ਪੰਜਾਬ ਉਠਾ ਕੇ ਫਿਰ ਉੱਥੇ ਭੇਜ ਦਿੱਤਾ ਤੋ ਪਹਿਲੀ ਗਲਤੀ ਜਿਹੜੀ ਸਾਡੇ ਨੌਜਵਾਨਾਂ ਤੋਂ ਹੋਈ ਉਹਦੇ ਨਾਲ ਅੰਦੋਲਨ ਨੂੰ ਬਹੁਤ ਵੱਡੀ ਢਾਲ ਲੱਗੀ ਉਸ ਨੂੰ ਉਹਨਾਂ ਨੇ ਗਲਤ ਢੰਗ ਦੇ ਨਾਲ ਵਰਤਿਆ ਔਰ ਜਿਹੜੀ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਗਲਤੀ ਕੀਤੀ ਤੇ ਗਲਤੀ ਕਰੀ ਜਾ ਰਹੇ ਉਹਦੇ ਨਾਲ ਹੁਣ ਉਹ ਢਹਿਣ ਗਏ ਕਿਸਾਨ ਅੰਦੋਲਨ ਇਸ ਹਿਸਾਬ ਦੇ ਨਾਲ ਇੱਕ ਦਿਨ ਸਫਲ ਹੋਊਗਾ ਸੋ ਪੰਜਾਬੀਆਂ ਲਈ ਸਿੱਖਾਂ ਲਈ ਸਾਰਿਆਂ ਲਈ ਮੈਂ ਤਾਂ ਕਹਾਂਗਾ ਕਿ ਸੈਕੂਲਰ ਦ੍ਰਿਸ਼ਟੀਕੋਣ ਸਿਰਫ ਕਹਿਣ ਨਾਲ ਨਹੀਂ ਬਲਕਿ ਕਰਨ ਦੇ ਨਾਲ ਅਮਲੀ ਰੂਪ ਦੇ ਵਿੱਚ ਇਹ ਧਾਰਨ ਕਰਨਾ ਬੇਹੱਦ ਜ਼ਰੂਰੀ ਹੈ ਜਿਹਦੀਆਂ ਪੈੜਾਂ ਡਾਕਟਰ ਮਹਿੰਦਰ ਸਿੰਘ ਦਾਬਾ ਹੋਈ ਪਾ ਕੇ ਗਏ ਨੇ ਔਰ ਸਾਨੂੰ ਉਹਨਾਂ ਦੇ ਪਾਏ ਪਦਚਿੰਨ੍ਹਾਂ ਦੇ ਉੱਤੇ ਚੱਲਣਾ ਚਾਹੀਦਾ ਬਿਲਕੁਲ ਸਰ ਸਮੇਂ ਦੀ ਲੋੜ ਆ ਖਾਸ ਤੌਰ 'ਤੇ ਅੱਜ ਦੇ ਦੌਰ ਦੇ ਵਿੱਚ ਤਾਂ ਜਿਹੜੀ ਸੈਕੂਲਰ ਹੋਣਾ ਬੜਾ ਜ਼ਰੂਰੀ ਆ ਖਾਸ ਤੌਰ 'ਤੇ ਭਾਰਤ ਦੇ ਪ੍ਰਸੰਗ ਦੇ ਵਿੱਚ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਦੀਆਂ ਤਾਕਤਾਂ ਜਿਹੜੀਆਂ ਹੈਗੀਆਂ ਨੇ ਉਹ ਫਾਸੀਵਾਦੀ ਤਾਕਤਾਂ ਨੇ ਜਿਹੜੀਆਂ ਲੋਕਾਂ ਨੂੰ ਵੰਡਣ ਦੇ ਵਿੱਚ ਜਿਹੜੀਆਂ ਮਸ਼ਰੂਫ ਨੇ ਤਾਂ ਉਸ ਦੌਰ ਦੇ ਵਿੱਚ ਮਹਿੰਦਰ ਸਿੰਘ ਰੰਧਾਵਾ ਜਾਂ ਸਾਡੇ ਗੁਰੂਆਂ ਦੀ ਜਿਹੜੀ ਫਿਲੋਸਫੀ ਹੈ ਖਾਸ ਤੌਰ 'ਤੇ ਸਿੱਖ ਫਿਲੋਸਫੀ ਹੈ ਜਿਹੜੀ ਸਾਨੂੰ ਸੈਕੂਲਰ ਹੋਣ ਬਾਰੇ ਗੱਲ ਕਰਦੀ ਹੈ ਉਹਨੂੰ ਅਪਣਾਉਣਾ ਬੜਾ ਜ਼ਰੂਰੀ ਹੈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਖਾਸ ਤੌਰ 'ਤੇ ਅੱਜ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਜੀਵਨ ਬਾਰੇ ਉਹਨਾਂ ਦੇ ਕੰਮਾਂ ਬਾਰੇ ਪੰਜਾਬ ਨੂੰ ਦਿੱਤੇ ਉਹਨਾਂ ਦੇ ਯੋਗਦਾਨ ਬਾਰੇ ਬੜੀਆਂ ਖੂਬਸੂਰਤ ਅਤੇ ਬੜੀਆਂ ਡਿਟੇਲ ਦੇ ਵਿੱਚ ਜਿਹੜੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਅਤੇ ਅਸੀਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਮੁਕਤਸਰ ਦੇ ਵਿੱਚ ਜਿਹੜਾ ਉਹ ਰਹੇ ਨੇ ਉਹਨੂੰ ਇੱਕ ਯਾਦ ਕਰਨ ਦੀ ਜਿਹੜੀ ਕੋਸ਼ਿਸ਼ ਅਸੀਂ ਕੀਤੀ ਆ ਉਹਨੂੰ ਤੁਸੀਂ ਬੜੀ ਬਾਖੂਬੀ ਤਰੀਕੇ ਦੇ ਨਾਲ ਸਾਡੇ ਸਾਹਮਣੇ ਜਿਹੜੇ ਦ੍ਰਿਸ਼ ਸਿਰਜ ਕੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਸਾਡੀਆਂ ਸਮ੍ਰਿਤੀਆਂ ਦੇ ਵਿੱਚ ਦੁਬਾਰੇ ਉਜਾਗਰ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਮੂਹ ਮੈਨੇਜਮੈਂਟ ਦੀ ਤਰਫ ਤੋਂ ਡਾਕਟਰ ਗੁਰਜਿੰਦਰ ਸਿੰਘ ਬਰਾੜ ਸਾਡੇ ਪ੍ਰਿੰਸੀਪਲ ਸਾਹਿਬ ਉਹਨਾਂ ਦੀ ਤਰਫੋਂ ਸਮੂਹ ਸਟਾਫ ਵਿਦਿਆਰਥੀਆਂ ਅਤੇ ਖਾਸ ਤੌਰ 'ਤੇ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਅਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਬਾਰੇ ਇੰਨੀਆਂ ਖੂਬਸੂਰਤ ਅਤੇ ਇੰਨੀਆਂ ਗੈਰ ਗੰਭੀਰ ਅਤੇ ਸਾਡੇ ਕਈ ਸਰੋਤਿਆਂ ਨੂੰ ਖਾਸ ਤੌਰ 'ਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਉਹਨਾਂ ਜੀਵਨ ਪੱਖਾਂ ਬਾਰੇ ਜਿਹੜਾ ਨਹੀਂ ਪਤਾ ਸੀ ਜਿਹਨਾਂ ਬਾਰੇ ਤੁਸੀਂ ਜਾਣਕਾਰੀ ਦਿੱਤੀ ਜਿਵੇਂ ਮੈਂ ਗੱਲ ਕਰਾਂ ਖਾਲਸਾ ਸਕੂਲ ਦੀ ਸਾਡੀ ਬਿਲਡਿੰਗ ਦੇ ਹਵਾਲੇ ਦੇ ਨਾਲ ਜਿਹੜੀ ਤੁਸੀਂ ਗੱਲ ਸਾਂਝੀ ਕੀਤੀ ਜਾਂ ਉਹਨਾਂ ਦਾ ਮੈਗਜ਼ੀਨ ਜਿਹੜਾ ਉਹਨਾਂ ਨੇ ਕੱਢਿਆ ਉਸ ਹਵਾਲੇ ਦੇ ਨਾਲ ਜਿਹੜੀਆਂ ਬੜੀਆਂ ਕੀਮਤੀ ਅਤੇ ਬੜੀਆਂ ਗਿਆਨ ਭਰਪੂਰ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਬਾਕੀ ਸਾਰੇ ਸਰੋਤਿਆਂ ਦਾ ਵੀ ਜਿਹੜੇ ਸਾਡੇ ਨਾਲ ਲਗਭਗ 1.5 ਘੰਟਾ ਹੋ ਗਿਆ ਜੁੜੇ ਹੋਏ ਰਹੇ ਨੇ ਅਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਜੀਵਨ ਬਾਰੇ ਉਹਨਾਂ ਨੇ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਤੋਂ ਜਿਹੜੀਆਂ ਗੱਲਾਂ ਸੁਣੀਆਂ ਸੰਵਾਦ ਦੇ ਵਿੱਚ ਹਿੱਸਾ ਲਿਆ ਉਹਨਾਂ ਸਾਰੇ ਸਰੋਤਿਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਸਾਡੇ ਸਰੋਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਅਤੇ ਅਗਲੇ ਐਤਵਾਰ ਅਸੀਂ ਇਸੇ ਤਰ੍ਹਾਂ ਦੇ ਕਿਸੇ ਮਹੱਤਵਪੂਰਨ ਟੌਪਿਕ ਨੂੰ ਲੈ ਕੇ ਕਿਸੇ ਮਹੱਤਵਪੂਰਨ ਸਕਾਲਰ ਨੂੰ ਲੈ ਕੇ ਤੁਹਾਡੇ ਸਨਮੁੱਖ ਹੋਵਾਂਗੇ ਪ੍ਰਿੰਸੀਪਲ ਸਰਵਨ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਹਾਂਜੀ ਪ੍ਰੋਫੈਸਰ ਲਖਵੀਰ ਸਿੰਘ ਜੀ ਤੁਹਾਡਾ ਕਾਲਜਾਂ ਦੀ ਜਿਹੜੀ ਸਿੱਖ ਕੌਂਸਲ ਆ ਪ੍ਰਬੰਧਕਾਂ ਦਾ ਪ੍ਰਿੰਸੀਪਲ ਸਾਹਿਬ ਦਾ ਵਿਦਿਆਰਥੀਆਂ ਦਾ ਆਸੇ ਪਾਸੇ ਤੋਂ ਜੁੜੇ ਸੱਜਣਾਂ ਮਿੱਤਰਾਂ ਦਾ ਮੁਕਤਸਰੀਆਂ ਦਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸਰ ਵਾਹਿਗੁਰੂ ਜੀ ਕੀ ਫਤਿਹ ਸਰ ਆਸ ਕਰਦੇ ਹਾਂ ਕਿ ਤੁਸੀਂ ਮੁਕਤਸਰ ਦੇ ਇਸ ਧਰਤੀ ਤੇ ਸਾਡੇ ਕੋਲ ਆਉਂਗੇ ਤੇ ਉਸ ਜਿੱਥੋਂ ਤੁਸੀਂ ਪੜ੍ਹ ਕੇ ਗਏ ਹੋ ਖਾਸ ਤੌਰ ਤੇ ਜਿੱਥੋਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ ਪੜ੍ਹ ਕੇ ਗਏ ਨੇ ਉਸ ਧਰਤੀ ਨੂੰ ਤੁਸੀਂ ਦੁਬਾਰੇ ਆ ਕੇ ਸਾਡੇ ਬੱਚਿਆਂ ਦੇ ਸਾਡੇ ਵਿਦਿਆਰਥੀਆਂ ਦੇ ਮੁਖਾਤਬ ਹੋਵੋਗੇ ਮੈਂ ਮੁਕਤਸਰ ਨੂੰ ਕਿਵੇਂ ਭੁੱਲ ਸਕਦਾ ਮੁਕਤਸਰ ਦਾ ਮੇਲਾ ਜਿਹਦੇ ਤੇ ਮੈਂ ਸਭ ਤੋਂ ਪਹਿਲੀ ਲਿਖਤ 1964-65 ਦੇ ਵਿੱਚ ਲਿਖੀ ਸੀ ਤੇ ਮੁਕਤਸਰ ਫਾਜ਼ਿਲਕਾ ਉਹ ਇਲਾਕਾ ਉੱਥੋਂ ਦੇ ਪਿੰਡ ਸਾਰੇ ਮੇਰੇ ਰੋਮ ਰੋਮ ਦੇ ਵਿੱਚ ਵਸੇ ਹੋਏ ਨੇ ਮੈਂ ਫਸਿਆ ਹੋਇਆ ਕਰੋਨਾ ਕਰਕੇ ਇੱਥੇ ਨਹੀਂ ਤੇ ਮੈਂ ਸਿਆਲ ਹਮੇਸ਼ਾ ਪੰਜਾਬ ਦੇ ਵਿੱਚ ਕੱਟਦਾ ਔਰ ਥਾਂ ਪਰ ਥਾਂ ਜਾਣਾ ਵੀ ਹੈ ਪਿਛਲੇ ਸਿਆਲ ਦੇ ਵਿੱਚ ਮੈਂ ਘੱਟੋ ਘੱਟ 20-25 ਥਾਵਾਂ ਤੇ ਗਿਆ ਤੇ ਮੁਕਤਸਰ ਦੇ ਵਿੱਚ ਵੀ ਗਿਆ ਤੂੰ ਭਾਈ ਅਗਲੀ ਵਾਰੀ ਜਦੋਂ ਆਊਂਗਾ ਅਗਲੇ ਸਿਆਲ ਤਾਂ ਤੁਹਾਡੇ ਸਾਰਿਆਂ ਦੇ ਦਰਸ਼ਨ ਮੇਲੇ ਕਰਾਂਗੇ ਰੱਬ ਸੁੱਖ ਰੱਖੇ ਇੱਕ ਵਾਰੀ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭੇਸ਼ਾ ਬਿਲਕੁਲ ਸਰ ਬਹੁਤ ਬਹੁਤ ਧੰਨਵਾਦ ਸਰ ਸ਼ੁਕਰੀਆ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਤੇ ਤੇ ਅਗਲੇ ਐਤਵਾਰ ਆਪਾਂ ਫਿਰ ਕਿਸੇ
ਮਹਾਰ ਸਕਾਲਰ ਨੂੰ ਕਿਸੇ ਮਹਾਰ ਲੇਖਕ ਨੂੰ ਤੁਹਾਡੇ ਸਨਮੁਖ ਕਰਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰੱਖਾ।